साहिब श्री गुरु ग्रंथ साहिब जी महाराज के पवित्र चरणों में महान पुरुषों की चरण छोह प्राप्त करके पवित्र हुई धरती से एकत्र हुई साध संगत जी सोने सवेर तो लैके गुरबाणी का पाठ आप समूह संगत ने सरवण किया है। उपरंत गुरमुख प्यारिया ने गुरु की बाणी का कीर्तन करके आप संगत को गुरबाणी के नाल जोड़न का यतन किया है। बहुत सारे प्रमाण गुरबाणी के आप समूह संगतों नू सरवण कराए ने, जीवन के सवासा सफल करन दा कोर कलयुग के अंदर यह सब तो सौखा तरीका है। गुरबाणी पढ़नी, गुरबाणी सुननी, जां गुरबाणी पढ़न वाले गुरमुखां दा संग करना, यह कलयुग के अंदर बहुत सौखे ढंग दा गुरु नानक पातशाह जी ने मिशन चलाया है। भावें पिछलियां युगों के अंदर वेद शास्त्र, सिमरतियां प्राण, गीता रामायण वर्गे बड़े बड़े धार्मिक ग्रंथ सन, जिहड़े ग्रंथ संसार के लोगों नूं सेध देण वास्ते 84 लख जोनी के चक्कर विचों निकलण वास्ते, मुक्त अवस्था प्राप्त करने वास्ते महापुरशां ने जीवां दे भले वास्ते रचे सन। उपरांत कलयुग दे विच जीवां दी बुद्धि घट होण कारण ज्ञान अज्ञानता दे अंदर जीवां नूं इस गल दी समझ औखी लगण कारण गुरू अर्जन देव महाराज ने बड़ी कृपा कीती है। गुरबाणी भावें पंजाबी विच लिखी है पर इस दे अर्थ या इस बाणी नूं समझना आम मनुख दे वस दी गल नहीं। जिन्हां ते गुरु दी कृपा हुंदी है, जिनको नदर कर्म होवे हिरदे तिन्हां समाणी, जिन्हां दे वड्डे भाग हुंदे ने ਉਹ ਪੁਰਸ਼ ਗੁਰਬਾਣੀ ਨਾਲ ਜੁੜਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜਦੋਂ ਉਹਨਾਂ ਨੇ ਪਵਿੱਤਰ ਬਾਣੀ ਨੂੰ ਰਚਨਾ ਕੀਤਾ, ਬਹੁਤ ਸਾਰੇ ਭਗਤਾਂ ਦੀ ਬਾਣੀ, ਗੁਰੂਆਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਜਿਹੜੇ ਰੱਬੀ ਪਿਆਰ ਵਿੱਚ ਰੰਗੀਆਂ ਹੋਈਆਂ ਰੂਹਾਂ ਸਨ, ਉਹਨਾਂ ਦੇ ਹਿਰਦੇ ਤੋਂ ਉੱਠੇ ਹੋਏ ਬੋਲ ਗੁਰਬਾਣੀ ਵਿੱਚ ਦਰਜ ਕੀਤੇ, ਤਾਂ ਦੂਸਰੀਆਂ ਸਟੇਟਾਂ ਦੇ ਕੁਛ ਬ੍ਰਾਹਮਣ ਲੋਕਾਂ ਨੇ ਆ ਕੇ, ਜਿਹੜੇ ਵਿਦਵਾਨ ਲੋਕ ਸਨ, ਦੁਨੀਆਂ ਦੇ ਲੋਕਾਂ ਨੂੰ ਸੇਧ ਦੇਣ ਵਾਲੇ ਸਨ, ਉਹਨਾਂ ਨੇ ਇੱਕ ਸੰਸਾ ਲਿਆ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਸਾਹਮਣੇ ਆਪਣੇ ਮਨ ਦਾ ਸੰਸਾ ਰੱਖਿਆ ਕਿ ਮਹਾਰਾਜ ਸੰਸਾਰ ਵਿੱਚ ਪਹਿਲਾਂ ਹੀ ਬੜੇ ਗ੍ਰੰਥ ਸਨ, ਵੇਦ ਸਨ, ਸ਼ਾਸਤਰ ਸਨ, ਰਮਾਇਣ ਗੀਤਾ ਵਰਗੇ ਧਾਰਮਿਕ ਗ੍ਰੰਥ ਗੁਰੂਆਂ ਪੀਰਾਂ ਅਵਤਾਰਾਂ ਨੇ ਦੁਨੀਆਂ ਦੇ ਭਲੇ ਵਾਸਤੇ ਰਚੇ ਸਨ, ਕਿ ਜਿਹੜੇ ਉਹ ਗ੍ਰੰਥ ਉਹਨਾਂ ਵਿੱਚ ਪਾਵਰ ਨਹੀਂ ਸੀ ਕਿ ਤੁਸੀਂ ਨਵਾਂ ਗ੍ਰੰਥ ਬਣਾਉਣ ਵਾਸਤੇ ਤਿਆਰ ਕਰਨ ਵਾਸਤੇ ਲੱਗੇ ਹੋ, ਅਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਪਵਿੱਤਰ ਬਚਨ ਉਹਨਾਂ ਵਿਦਵਾਨ ਲੋਕਾਂ ਨੂੰ ਕੀਤਾ, ਕਹਿਣ ਲੱਗੇ ਭਾਈ ਦੁਨੀਆਂ ਦੇ ਅੰਦਰ ਕਿਤਨੇ ਸਾਧਨ ਹਨ ਖੇਤੀ ਨੂੰ ਪਾਣੀ ਦੇਣ ਵਾਸਤੇ, ਖੂਹ ਸਨ ਉਸ ਵੇਲੇ, ਟਿੰਗਲੀਆਂ ਸਨ, ਚਰਸ ਸਨ, ਬਹੇ ਕਈ ਤਰ੍ਹਾਂ ਦੇ ਹਲਟ ਵਗੈਰਾ ਉਸ ਵੇਲੇ ਲੱਗੇ ਹੋਏ ਸਨ, ਜਿਹੜੇ ਸੰਸਾਰੀ ਲੋਕ ਆਪਣੀ ਆਪਣੀ ਉਪਜੀਵਿਕਾ ਵਾਸਤੇ ਧਰਤੀ ਵਿੱਚੋਂ ਅੰਨ ਪੈਦਾ ਕਰਨ ਵਾਸਤੇ ਪਾਣੀ ਦੀ ਵਰਤੋਂ ਕਰਦੇ ਸਨ। ਸਤਿਗੁਰੂ ਜੀ ਕਹਿਣ ਲੱਗੇ ਭਾਈ ਧਰਤੀ ਕੀ ਸਾਰੀ ਪ੍ਰਫੁੱਲਤ ਹੋ ਗਈ ਹੈ, ਸਾਰੀ ਧਰਤੀ ਹਰਿਆਵਲ ਵਿੱਚ ਆ ਗਈ ਹੈ,
इतने साधन होने के बावजूद भी सारी धरती हाले तक हरियावल विच नहीं, बहुत सारी धरती खुशक धरती है। तो कहन लगे महाराज नहीं, साहब गुरु अर्जन देव महाराज कहन लगे भाई जिस तरह होर साधन ने धरती नूं पाणी दे के हरियां भरियां जिहड़े बूटियां नूं बनस्पति नूं हरियां भरियां करदी है, इस तरह साडा एक धार्मिक ग्रंथ भी संसार दे लोक जिहड़े इस दे नाल जुड़नगे जिहड़े इस बाणी नूं पढ़नगे प्रेम वालियां रूहां दे हिरदियां तों उठी हुई बाणी है, जिहड़े पुरश इस नूं हिरदे ते लियाउणगे वह पुरश भी उन्हां दे अंदर भी हिरदे दे अंदर रब्बी प्यार दी जोत जगनी शुरू हो जाएगी। जिन्हां पुरशां दे अंदर रब्बी प्यार पैदा हो जाता है उन्हां दीआं निशानियां सतगुरु जी ने बाणी विच दसियां हन, उन्हां नूं धन दी प्रभुता दी इस तरह की भुख किसी तरह की भुख संसार विच नहीं रहिंदी, ये भुख संसार दी उतना चिरे रहिंदी है जितना चिर मनुख दा प्यार रब दे नाल नहीं जुड़दा, उतना चिर संसारी पदार्थां दे नाल मनुख दा प्रेम बनिया रहिंदा। ते सतगुरु गुरु रामदास महाराज ने एक पवित्र बचन गुरबाणी विच लिखिया, गुरसिखा मन हर प्रीत है हर नाम हर तेरी राम राजे कर सेवे पूरा सतगुरु भुख लै जाए मेरी, गुरसिखा की भुख सब गई तिन पिछे होर खाए कनेरी। जिहड़े गुरु दे सिख गुरु की शिक्षा प्राप्त करते हैं गुरु के ज्ञान नूं ग्रहण करते हैं, शिक्षा प्राप्त करन वाले गुरमुख नूं सिख दा नाम दिता है, जिहड़ा शिक्षा प्राप्त नहीं करता विद्यार्थी स्कूल विच बहुत सारे हुंदे ने ਉਹ ਜੇ ਸਿੱਖਿਆ ਪ੍ਰਾਪਤ ਨਹੀਂ ਕਰਦੇ ਅਤੇ ਕਿਸੇ ਅਹੁਦੇ ਜਾਂ ਮਰਾਤਵੇ 'ਤੇ ਨਹੀਂ ਪਹੁੰਚਦੇ, ਜਿਹੜੇ ਅਧਿਆਪਕ ਦੀ ਸਿੱਖਿਆ ਲੈ ਕੇ ਤੁਰਦੇ ਨੇ ਵੱਡੀਆਂ ਵੱਡੀਆਂ ਅਹੁਦਿਆਂ 'ਤੇ ਜਾ ਕੇ ਬਿਰਾਜਮਾਨ ਹੁੰਦੇ ਨੇ। ਇਸੇ ਤਰ੍ਹਾਂ ਸਮਾਜਿਕ ਦੁਨੀਆ ਦੇ ਅੰਦਰ ਜਦੋਂ ਲੋਕ ਸਮਾਜਿਕ ਵਿੱਦਿਆ ਨੂੰ ਪੜ੍ਹ ਕੇ ਉੱਚੇ ਅਹੁਦਿਆਂ ਤੱਕ ਸੰਸਾਰੀ ਸੁੱਖਾਂ ਦੀ ਪ੍ਰਾਪਤੀ ਤੱਕ ਪਹੁੰਚਦੇ ਨੇ, ਇਸੇ ਤਰ੍ਹਾਂ ਧਾਰਮਿਕ ਜਿਹੜੀ ਸਿੱਖਿਆ ਹੈ ਮਹਾਤਮਾ ਪੁਰਸ਼ਾਂ ਦੇ ਕੋਲੋਂ ਧਾਰਮਿਕ ਸਿੱਖਿਆ ਨੂੰ ਗ੍ਰਹਿਣ ਕਰਕੇ ਜਿਹੜਾ ਮਨੁੱਖ ਉਹ ਸਿੱਖਿਆ ਨੂੰ ਗ੍ਰਹਿਣ ਕਰਦਾ ਹੈ ਉਸ ਨੂੰ ਸਿੱਖ ਦਾ ਦਰਜਾ ਦਿੱਤਾ ਹੈ। ਸਿੱਖ ਧਰਮ ਚੱਲੇ ਨੂੰ ਭਾਵੇਂ ਬਹੁਤ ਸਮਾਂ ਲੰਮਾ ਨਹੀਂ ਹੋਇਆ, 500 ਸਾਲ ਤੋਂ ਥੋੜ੍ਹਾ ਸਮਾਂ ਉੱਪਰ ਹੋਇਆ ਹੈ, ਪਰ ਭਾਈ ਗੁਰਦਾਸ ਜੀ ਨੇ ਆਪਣੀ ਪਵਿੱਤਰ ਬਾਣੀ ਵਿੱਚ ਜ਼ਿਕਰ ਕਰਦਿਆਂ ਲਿਖਿਆ ਹੈ, ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ, ਜਿਸਨੇ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕੀਤਾ ਉਸਨੂੰ ਸਿੱਖ ਦਾ ਦਰਜਾ ਦਿੱਤਾ ਹੈ। ਸੋ ਗੁਰਬਾਣੀ ਗੁਰੂ ਅਰਜਨ ਦੇਵ ਮਹਾਰਾਜ ਨੇ ਸੰਸਾਰ ਦੇ ਜੀਵਾਂ ਦੇ ਭਲੇ ਵਾਸਤੇ ਰਚੀ ਹੈ, ਜਿਹੜੇ ਗੁਰਮੁਖ ਪਿਆਰੇ ਇਸ ਬਾਣੀ ਦੇ ਨਾਲ ਜੁੜਦੇ ਨੇ ਉਹਨਾਂ ਨੂੰ ਕੀ ਮਰਤਬਾ ਪ੍ਰਾਪਤ ਹੁੰਦਾ ਹੈ। ਗੁਰਬਾਣੀ ਪਵਿੱਤਰ ਹੈ, ਰਸਨਾ ਨਾਲ ਬਾਣੀ ਪੜ੍ਹੋਗੇ ਰਸਨਾ ਪਵਿੱਤਰ ਹੁੰਦੀ ਹੈ, ਜਿਹੜਾ ਸਰੀਰ ਗੁਰਬਾਣੀ ਪੜ੍ਹਦਾ ਹੈ ਮਨ ਕਰਕੇ ਸੁਣਦਾ ਹੈ ਉਹ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਉਹ ਸਰੀਰ ਦੀ ਪੂਜਾ ਵੀ ਜਿਸ ਤਰ੍ਹਾਂ ਗੁਰਬਾਣੀ ਦੀ ਪੂਜਾ ਹੁੰਦੀ ਹੈ, ਜਿਸ ਸਰੀਰ ਦੇ ਅੰਦਰ ਗੁਰਬਾਣੀ ਹੈ ਉਸ ਦੀ ਵੀ ਦੁਨੀਆ ਪੂਜਾ ਕਰਨ ਲੱਗ ਜਾਂਦੀ ਹੈ। ਬਾਣੀ ਦੀ ਪੂਜਾ ਸੰਸਾਰ ਵਿੱਚ ਹੈ, ਬਾਣੀ ਦੇ ਨਾਲ ਜੁੜੇ ਹੋਏ ਪੁਰਖਾਂ ਦੀ ਵੀ ਪੂਜਾ ਸੰਸਾਰ ਦੇ ਅੰਦਰ ਹੈ, ਕਿਉਂਕਿ ਜਿਨ੍ਹਾਂ ਪੁਰਖਾਂ ਦੇ ਅੰਦਰੋਂ ਬਾਣੀ ਉਤਰੀ ਹੈ ਉਹਨਾਂ ਦੀ ਪੂਜਾ ਸੰਸਾਰ ਵਿੱਚ ਹੈ, ਉਹੀ ਬਾਣੀ ਜਿਨ੍ਹਾਂ ਪੁਰਖਾਂ ਦੇ ਹਿਰਦੇ ਦੇ ਅੰਦਰ ਆਉਂਦੀ ਹੈ ਉਹਨਾਂ ਦੀ ਪੂਜਾ ਵੀ ਸੰਸਾਰ ਦੇ ਅੰਦਰ ਹੁੰਦੀ ਹੈ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂ ਆਣੇ ਵਾਲੇ ਇੱਕ ਬਚਨ ਕਰਿਆ ਕਰਦੇ ਸਨ, ਉਹਨਾਂ ਨੇ ਇੱਕ ਵਾਰੀ ਇੱਕ ਕੱਟੜਵਾਦ ਨੂੰ ਸਮਝਾਉਣ ਵਾਸਤੇ ਇੱਕ ਬਚਨ ਦੱਸਿਆ, ਕਹਿਣ ਲੱਗੇ ਗੁਰਮੁਖਾ ਇੱਕ ਸਧਾਰਨ ਕਾਗਜ਼ ਬਾਜ਼ਾਰ ਵਿੱਚੋਂ ਲਿਆ ਕੇ ਉਸ 'ਤੇ ਬਾਣੀ ਲਿਖ ਦੇਈਏ, ਉਸ ਨੂੰ ਤੁਸੀਂ ਗੁਰੂ ਰੂਪ ਮੰਨਦੇ ਹੋ। ਅਗਰ ਉਸੇ ਕਾਗਜ਼ 'ਤੇ ਕੋਈ ਸੰਸਾਰੀ ਚਿੱਠੀ ਲਿਖ ਦਿੱਤੀ ਜਾਵੇ ਜਾਂ ਸੰਸਾਰੀ ਹੋਰ ਗੱਲਾਂ ਲਿਖ ਦਿੱਤੀਆਂ ਜਾਣ, ਉਹ ਚਿੱਠੀ ਜਾਂ ਤਾਂ ਫਿਰ ਜਿੰਦਿਆਂ ਵਿੱਚ ਕੈਦ ਹੋ ਜਾਂਦੀ ਹੈ ਜਾਂ ਫਿਰ ਚਿੱਠੀ ਉਹ ਨਾਲੀਆਂ ਵਿੱਚ ਰੁੜਦੀ ਫਿਰਦੀ ਹੈ। ਜਿਸ ਕਾਗਜ਼ 'ਤੇ ਗੁਰਬਾਣੀ ਲਿਖਦੀ ਹੈ ਉਹ ਕਾਗਜ਼ ਸਦਾ ਵਾਸਤੇ ਆਜ਼ਾਦ ਹੋ ਜਾਂਦਾ, ਉਸ ਕਾਗਜ਼ ਨੂੰ ਦੁਨੀਆ ਮੱਥਾ ਟੇਕਣ ਲੱਗ ਜਾਂਦੀ ਹੈ। ਇੱਕ ਕਾਗਜ਼ ਹੈ, ਕਾਗਜ਼ 'ਤੇ ਬਾਣੀ ਲਿਖੀ ਹੈ, ਉਹਦਾ ਸਤਿਕਾਰ ਦੁਨੀਆ ਕਰਦੀ ਹੈ। ਇੱਕ ਮਨੁੱਖ ਸਰੀਰ ਹੈ,
अगर मनुख शरीर बाणी पढ़ता है किसी मनुख के अंदर शरीर के अंदर बाणी वासा कर गई है वो बाणी वो शरीर का भी सत्कार बाणी करके संसार के लोग करते हैं। अगर उही शरीर बकार करन लग जावे जां होर संसार के अंदर दुनिया के अंदर कई ऐसे कर्म ने जिन्हां कर्मां करके दुनिया मनुख नूं माड़ा गिणदी है अगर मनुख ऐसे कर्म करन लग जावे उस नूं दुनिया माड़ा गिणन लग जांदी है। गुरबाणी का प्रताप है, गुरु अर्जन देव महाराज का पवित्र वचन है, परमेश्वर दिता बन्ना दुख रोग का डेरा भन्ना। बन्ना हुंदा जिस तरह तुरे जांदे हड़े रुड़े जांदे पानी दे विच कई मनुख बन ला देंदे है, वो पानी नूं रोक के फिर अगे खेतां नूं लाया जांदा, वो फिर छोटियां छोटियां नालियां दे राहीं छोटियां छोटियां आड़ां दे राहीं छोटे छोटे क्यारियां नूं सिंज के धरती पर फुलत हुंदी है। भावें दरिया नूं बन तां नहीं लगदा पर गुरु अर्जन देव महाराज ने कलयुग दे अंदर रुड़े जांदे जीवां नूं ਜਿਹੜੇ ਸਨਮਾਇਆ ਦੀ ਅੱਗ ਦੇ ਅੰਦਰ ਉੜਦੇ ਪਾਪਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ ਅੱਗ ਦਾ ਸਮੁੰਦਰ ਹੈ, ਇਹਦੇ ਵਿੱਚ ਜਿਹੜਾ ਮਨੁੱਖ ਰੁੜਿਆ ਜਾਂਦਾ ਹੈ ਉਸ ਨੂੰ ਇੱਕ ਆਸਰਾ ਸਤਿਗੁਰੂ ਜੀ ਨੇ ਬਖਸ਼ਿਆ ਹੈ, ਗੁਰੂ ਅਰਜਨ ਦੇਵ ਮਹਾਰਾਜ ਨੇ ਆਸਰਾ ਬਖਸ਼ਿਆ ਹੈ, ਪਰਮੇਸ਼ੁਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ। ਗੁਰੂ ਅਮਰਦਾਸ ਮਹਾਰਾਜ ਦੀ ਪਵਿੱਤਰ ਬਾਣੀ ਹੈ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਪੂਰਨ ਮਹਾਤਮਾ ਲੋਕ ਜਿਹੜੇ ਰੱਬ ਦੀ ਬੰਦਗੀ ਕਰਕੇ ਉਹ ਸੰਪੂਰਨਤਾਈ ਪ੍ਰਾਪਤ ਕਰ ਗਏ, ਜਿੰਨੇ ਵੀ ਸੰਤ ਮਹਾਤਮਾ ਦੁਨੀਆ ਦੇ ਅੰਦਰ ਹੋਏ ਨੇ ਇਹ ਸਾਰੇ ਬਾਣੀ ਤੋਂ ਹੀ ਸਰੇ ਨੇ ਅਤੇ ਉਹਨਾਂ ਨੇ ਪੂਰੇ ਗੁਰੂ ਦੀ ਸਮਰੱਥ ਗੁਰੂ ਦੀ ਸੰਗਤ ਕੀਤੀ, ਉਹਨਾਂ ਦੀ ਸੰਗਤ ਕਰਨ ਕਰਕੇ ਇਸ ਬਾਣੀ ਦੀ ਸਮਝ ਲੱਗੀ। ਜਿਨ੍ਹਾਂ ਨੂੰ ਬਾਣੀ ਦੀ ਸਮਝ ਨਹੀਂ ਲੱਗੀ, ਜਿਨ੍ਹਾਂ ਨੂੰ ਪੁਰਖਾਂ ਨੂੰ ਇਸ ਦਾ ਗਿਆਨ ਨਹੀਂ ਪਤਾ ਲੱਗਾ, ਉਹ ਆਪਣੀ ਮਤ ਮਰਜ਼ਾਦਾ ਲੈ ਕੇ ਸੰਸਾਰ ਦੇ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਕਈ ਵਾਰੀ ਔਜੜੇ ਪਾ ਦਿੰਦੇ ਆ। ਇੱਕ ਵਾਰੀ ਇੱਕ ਮਹਾਤਮਾ ਇੱਕ ਸਮਾਗਮ ਵਿੱਚ ਬੈਠੇ ਸੀ ਅਤੇ ਬੈਠਿਆਂ ਬੈਠਿਆਂ ਉੱਥੇ ਇੱਕ ਕੱਟੜਵਾਦ ਨੇ ਲੈਕਚਰ ਸ਼ੁਰੂ ਕਰ ਦਿੱਤਾ ਔਰ ਇਹ ਪੰਗਤੀ ਆਨੰਦ ਸਾਹਿਬ ਜੀ ਦੀ ਪੜ੍ਹ ਕੇ ਉਸਨੇ ਜ਼ਿਕਰ ਕੀਤਾ, ਕਹਿਣ ਲੱਗੇ ਭਾਈ ਜਿੰਨੇ ਤੁਸੀਂ ਸੰਗਤ ਬੈਠੀ ਹੋ ਦਵਾਣੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੁੱਖ ਰੋਗ ਸੰਤਾਪ ਇਹ ਦੂਰ ਕਰਦੀ ਹੈ ਜੇ ਕੋਈ ਮਨ ਕਰਕੇ ਸੁਣ ਲਵੇ। ਕਿਸੇ ਸਰੀਰ ਨੂੰ ਨਹੀਂ ਮੰਨਣਾ ਚਾਹੀਦਾ, ਕੇਵਲ ਅਤੇ ਕੇਵਲ ਗੁਰਬਾਣੀ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ। ਜਿਹੜੇ ਲੋਕ ਇਹਦੇ ਨਾਲ ਜੁੜਦੇ ਉਹਨਾਂ ਦੇ ਦੁੱਖ ਅਤੇ ਰੋਗ ਤਨ ਦੇ ਰੋਗ ਵੀ ਮਨ ਦੇ ਰੋਗ ਵੀ ਜਾਂ ਪਿਛਲਿਆਂ ਜਨਮਾਂ ਦੇ ਪਾਪ ਕਰਮ ਜਿਹੜੇ ਸੰਤਾਪ ਲੱਗੇ ਨੇ ਉਹ ਵੀ ਖਤਮ ਹੋ ਜਾਂਦੇ। ਇਸ ਤਰ੍ਹਾਂ ਪ੍ਰਚਾਰ ਕਰਦਿਆਂ ਕਰਦਿਆਂ ਉੱਥੇ ਇੱਕ ਮਹਾਤਮਾ ਬੈਠੇ ਸੀ, ਭਗਵੇਂ ਵਸਤਰ ਉਹਨਾਂ ਨੇ ਪਾਏ ਹੋਏ ਸੀ। ਉਹ ਮਹਾਤਮਾ ਚੁੱਪ ਕਰਕੇ ਸੁਣਦੇ ਰਹੇ ਅਤੇ ਸੁਣਦੇ ਅਤੇ ਵਾਪਸ ਸਮਾਗਮ ਸਮਾਪਤ ਹੋ ਗਿਆ। ਉਹ ਮਹਾਤਮਾ ਫਿਰ ਆਪਣੇ ਅਸਥਾਨ 'ਤੇ ਚਲੇ ਗਏ। ਉਹ ਜਿਹੜਾ ਪ੍ਰਚਾਰ ਕਰਦਾ ਸੀ ਭਾਈ ਕਿਸੇ ਸਰੀਰ ਨੂੰ ਕਿਸੇ ਸੰਤ ਨੂੰ ਨਹੀਂ ਮਿਲਣਾ, ਉਹਨੂੰ ਕੋਈ ਐਸਾ ਰੋਗ ਲੱਗ ਗਿਆ ਜਿਹੜੇ ਰੋਗ ਦਾ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਇਹ ਲਾ ਇਲਾਜ ਬਿਮਾਰੀ ਆ, ਇਸ ਦਾ ਇਲਾਜ ਨਹੀਂ ਹੋ ਸਕਦਾ, ਇਹਦਾ ਇਲਾਜ ਤਾਂ ਕੇਵਲ ਅਤੇ ਕੇਵਲ ਇੱਕ ਮੌਤ ਹੀ ਹੈ। ਉਹਨੂੰ ਇਸ ਗੱਲ ਦਾ ਡਰ ਲੱਗਿਆ ਅਤੇ ਉਹਨੂੰ ਕਿਸੇ ਨੇ ਦੱਸਿਆ ਕਿ ਫਲਾਣੇ ਮਹਾਤਮਾ ਦਵਾਈ ਬੂਟੀ ਕਰਦੇ ਆ, ਉੱਥੋਂ ਤੇਰੀ ਬਿਮਾਰੀ ਦਾ ਇਲਾਜ ਉਹ ਸੰਤ ਕਰ ਸਕਦੇ ਆ। ਉਹ ਪੁੱਛਦਾ ਪੁੱਛਦਾ ਉਹਨਾਂ ਸੰਤਾਂ ਦੇ ਚਲੇ ਗਿਆ। ਉਹਨਾਂ ਸੰਤਾਂ ਦੇ ਜਦੋਂ ਗਿਆ ਅਤੇ ਉਹੀ ਸੰਤ ਸਨ ਜਿਹੜੇ ਸਟੇਜ 'ਤੇ ਬੈਠੇ ਬਚਨ ਸੁਣਦੇ ਸਨ। ਉਹਨਾਂ ਸੰਤਾਂ ਨੇ ਉਹਨੂੰ ਪਛਾਣ ਲਿਆ ਕਿ ਉਹੀ ਬੰਦਾ ਹੈ ਅਤੇ ਆ ਕੇ ਉਹਨੇ ਕਿਹਾ ਜੀ ਮਹਾਰਾਜ ਮੈਨੂੰ ਬਿਮਾਰੀ ਲੱਗੀ ਆ, ਮੈਨੂੰ ਦੱਸਿਆ ਤੁਹਾਡੇ ਕੋਲ ਬਿਮਾਰੀ ਦਾ ਇਲਾਜ ਹੈਗਾ। ਕਹਿਣ ਲੱਗੇ ਭਾਈ ਹੈਗਾ ਇਲਾਜ ਤਾਂ? ਕਹਿਣ ਲੱਗੇ ਮਹਾਰਾਜ ਮੈਨੂੰ ਦਵਾਈ ਦੇ ਦਿਓ। ਕਹਿਣ ਉਹ ਸੰਤ ਦਵਾਈ ਘੁੱਟਦੇ ਸੀ ਅਤੇ ਕਹਿਣ ਲੱਗੇ ਭਾਈ ਬਹਿ ਜਾ, ਥੋੜ੍ਹਾ ਜਿਹਾ ਸਮਾਂ ਲੱਗ ਜੂਗਾ, ਅਸੀਂ ਦਵਾਈ ਘੁੱਟ ਕੇ ਫਿਰ ਤੈਨੂੰ ਦਵਾਈ ਦੇ ਦਿੰਦੇ ਹਾਂ। ਥੋੜ੍ਹਾ ਜਿਹਾ ਸਮਾਂ ਸੰਤ ਦਵਾਈ ਘੁੱਟਦੇ ਰਹੇ। ਘੁੱਟਦਿਆਂ ਘੁੱਟਦਿਆਂ ਸੰਤ ਕਹਿਣ ਲੱਗੇ ਭਾਈ ਗੁਰਮੁਖਾ ਸਾਨੂੰ ਤਾਂ ਦੇਰ ਲੱਗ ਜਾਣੀ, ਥੋੜ੍ਹਾ ਦਵਾਈ ਘੁੱਟਦਿਆਂ ਨੂੰ ਬਣਾਉਂਦਿਆਂ ਨੂੰ। ਉਹ ਸਾਹਮਣੇ ਗ੍ਰੰਥ ਪਏ ਆ, ਉਹਨਾਂ ਗ੍ਰੰਥਾਂ ਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ, ਮੈਂ ਉਹਦੇ ਵਿੱਚੋਂ ਦਵਾਈ ਪੜ੍ਹ ਕੇ ਤੈਨੂੰ ਦੱਸਣੀ ਆ ਅਤੇ ਮੇਰਾ ਟਾਈਮ ਨਹੀਂ ਹੈਗਾ, ਤੂੰ ਉਹ ਗ੍ਰੰਥ ਚੱਕ ਲਾ ਅਤੇ ਉਹਦੇ ਵਿੱਚ ਦਵਾਈ ਲਿਖੀ ਹੋਈ ਹੈ, ਕੱਢ ਕੇ ਦਵਾਈ ਬਣਾ ਲਾ।
ਉਹ ਕਹਿਣ ਲੱਗਾ ਮਹਾਰਾਜ ਮੈਨੂੰ ਸਮਝ ਨਹੀਂ ਲੱਗਣੀ। ਕਹਿੰਦੇ ਮੈਂ ਇਹਦੇ ਵਿੱਚੋਂ ਹੀ ਪੜ੍ਹਨੀ ਆ, ਸਮਝ ਤਾਂ ਉਹਦੇ ਵਿੱਚੋਂ ਪੜ੍ਹ ਕੇ ਹੀ ਦੱਸਣੀ ਆ, ਦਵਾਈ ਉਹਦੇ ਵਿੱਚ ਲਿਖੀ ਹੋਈ ਆ, ਲੱਭ ਕੇ ਤੂੰ ਦਵਾਈ ਬਣਾ ਲਾ, ਤੈਨੂੰ ਇਲਾਜ ਤੇਰਾ ਹੋ ਜੂਗਾ। ਕਹਿਣ ਲੱਗਾ ਮਹਾਰਾਜ ਮੈਨੂੰ ਸਮਝ ਨਹੀਂ ਲੱਗਣੀ। ਕਹਿੰਦੇ ਤੂੰ ਉਦਣ ਕਹਿੰਦਾ ਸੀ ਕਿਸੇ ਬੰਦੇ ਨੂੰ ਸੰਤ ਨੂੰ ਮਿਲਣਾ ਨਹੀਂ ਆ, ਅਤੇ ਜੇ ਤੈਨੂੰ ਸਮਝ ਲੱਗਦੀ ਹੈ ਤਾਂ ਦਵਾਈ ਕੱਢ ਲਾ। ਗੁਰੂ ਗ੍ਰੰਥ ਸਾਹਿਬ ਜੀ ਦੀ ਸੋਝੀ ਪੂਰਨ ਮਹਾਤਮਾ ਤੋਂ ਬਿਨਾਂ ਸੋਝੀ ਪੈਂਦੀ ਨਹੀਂ। ਤਾਂ ਸਤਿਗੁਰੂ ਜੀ ਨੇ ਬਾਣੀ, ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਬਾਣੀ ਵਿੱਚ ਬੜਾ ਸੁੰਦਰ ਵਚਨ ਲਿਖਿਆ ਹੈ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਬਖਾਣੀ, ਹਰ ਹਰ ਕਰੇ ਨਿਤ ਰਸਨਾ, ਕਹਿਆ ਕਿਸੂ ਨਾ ਜਾਣੀ, ਚਿਤ ਜਿਨਕਾ ਹਿਰਲਿਆ ਮਾਇਆ, ਬੋਲਣ ਪੈ ਰਮਾਣੀ, ਕਹਿ ਨਾਨਕ ਸਤਿਗੁਰੂ ਵਾਜੋਂ ਹੋਰ ਕੱਚੀ ਬਾਣੀ। ਸਤਿਗੁਰੂ ਉਹ ਹੈ ਜਿਹਦੀ ਬਾਣੀ ਪੱਕੀ ਹੈ। ਬਾਕੀ ਸੰਸਾਰ ਦੇ ਲੋਕ ਅਸੀਂ ਸੁਣਨ ਵਾਲੇ ਵੀ ਕੱਚੇ ਹਾਂ ਅਤੇ ਸੁਣਾਉਣ ਵਾਲੇ ਵੀ ਕੱਚੇ ਹਾਂ, ਕਿਉਂਕਿ ਜਪਜੀ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚ ਵਚਨ ਲਿਖਿਆ ਹੈ, ਲੱਖ ਆਗਾਸਾਂ ਆਗਾਸ, ਲੱਖ ਪਤਾੜਾਂ ਪਤਾੜ। ਮੈਂ ਵਚਨ ਬੋਲ ਦਿੱਤਾ ਅਤੇ ਦੇਖੇ ਮੈਂ ਵੀ ਆਗਾਸ ਪਤਾੜ ਨਹੀਂ, ਅਤੇ ਤੁਸੀਂ ਸੁਣ ਲਿਆ ਅਤੇ ਤੁਸੀਂ ਵੀ ਦੇਖੇ ਨਹੀਂ ਆ, ਕੇਵਲ ਸੁਣ ਲਿਆ ਅਤੇ ਸੁਣਾ ਦਿੱਤਾ। ਇਹ ਬਾਣੀ ਕੱਚੀ ਹੈ ਕਿਉਂਕਿ ਦੇਖੀ ਹੋਈ ਨਹੀਂ ਹੈ, ਲਿਖੀ ਹੋਈ ਪੜ੍ਹ ਦਿੱਤੀ ਆ। ਜਿਹੜਾ ਮਹਾਂਪੁਰਖ ਹੈ ਜਿਹਨੇ ਸਾਰੇ ਆਗਾਸ ਪਤਾਲ ਦੇਖੇ ਨੇ, ਉਹ ਜਦੋਂ ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਦਸਤਗੀਰ ਪੀਰ ਦੇ ਚੇਲੇ ਨੇ ਇਹ ਸਵਾਲ ਆਪਣੇ ਪੀਰ ਦੇ ਕੋਲ ਕੀਤਾ, ਕਹਿਣ ਲੱਗਿਆ ਕਿ ਹਿੰਦੂ ਪੀਰ ਆਇਆ ਉਹ ਬੜਾ ਕੁਫਰ ਤੋਲਦਾ, ਦੱਸਦਾ ਲੱਖ ਆਗਾਸਾਂ ਆਗਾਸ ਅਤੇ ਲੱਖ ਪਤਾਲਾਂ ਪਤਾਲ। ਜਿਹੜਾ ਪੀਰ ਸੀ ਉਹ ਸਿਆਣਾ ਸੀ, ਕਹਿਣ ਲੱਗਾ ਕਾਕਾ ਇਹ ਕੁਫਰ ਨਹੀਂ ਆ, ਜਿਹੜੇ ਲੱਖਾਂ ਦੀ ਗੱਲ ਕੀਤੀ ਆ ਉਹਦੇ ਦਰਸ਼ਨ ਕਰਨੇ ਚਾਹੀਦੇ ਆ। ਸਾਡੇ ਪੀਰ ਦੀ ਜਿਹੜੀ ਨਿਗਾਹ ਸੀ 14 ਤੱਕ ਖੁੱਲ੍ਹੀ ਹੈ, ਉਹਦੀ ਲੱਖਾਂ ਤੱਕ ਨਿਗਾਹ ਖੁੱਲ੍ਹੀ ਹੈ। ਹੋ ਸਕਦਾ ਇਸ ਤੋਂ ਅੱਗੇ ਵੀ ਗੱਲ ਹੋਵੇ, ਪਰ ਜਿਹਨੇ ਲੱਖਾਂ ਦੀ ਗੱਲ ਕੀਤੀ ਆ ਉਹਦੇ ਦਰਸ਼ਨ ਕਰਨੇ ਚਾਹੀਦੇ ਆ। ਫਿਰ ਉਹ ਦਸਤਕੀਰ ਜਿਹੜਾ ਪੀਰ ਸੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਆਇਆ, ਅਤੇ ਉਸਦੇ ਮੁੰਡੇ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਾਰੇ ਆਗਾਸ ਪਤਾਲ ਦਿਖਾਲੇ, ਅਤੇ ਉੱਥੋਂ ਇੱਕ ਕੜਾ ਜਕੌਲੀ ਸੀ ਕੜਾ ਪ੍ਰਸ਼ਾਦ ਦੀ ਲੈ ਕੇ ਆਪਣੇ ਪੀਰ ਨੂੰ ਦਿਖਾਲੀ। ਜਗ੍ਹਾ ਜਗ੍ਹਾ 'ਤੇ ਕਿਤੇ ਸੰਗਤ ਜੁੜੀ ਹੈ, ਕਿਤੇ ਕਿਸੇ ਤਰ੍ਹਾਂ ਗੁਰੂ ਦਾ ਨਾਮ ਜਸ ਦੁਨੀਆ ਕਰਦੀ ਹੈ, ਕਿਤੇ ਕਿਸੇ ਤਰ੍ਹਾਂ ਕਰਦੀ ਹੈ। ਜਿਹੜੇ ਪੂਰਨ ਸਮਰੱਥ ਲੋਕ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਬਾਣੀ ਵਾਸਾ ਕਰ ਜਾਂਦੀ ਹੈ, ਉਹ ਪੁਰਖ ਸਾਰੇ ਉਹਨਾਂ ਦੀ ਬਾਣੀ ਪੱਕੀ ਹੈ, ਕਿਉਂਕਿ ਉਹਨਾਂ ਨੇ ਸਾਰੇ ਆਗਾਸ ਪਤਾਲ ਦੇਖੇ ਨੇ। ਇਸ ਤਰ੍ਹਾਂ ਪੂਰਨ ਸਤਿਗੁਰ ਤੋਂ ਬਿਨਾਂ ਪੂਰੇ ਗੁਰ 'ਤੇ ਜਾਣੀ, ਜਿਹੜੇ ਪੂਰਨ ਸਮਰੱਥ ਸੰਪੂਰਨਤਾਈ ਵਿੱਚ ਚਲੇ ਗਏ ਉਹ ਬਾਣੀ ਦੇ ਅਰਥ ਕਰਦੇ ਆ, ਅਸਲ ਕਰਦੇ ਆ। ਬਾਕੀ ਆਪਣੀ ਆਪਣੀ ਅਵਸਥਾ ਅਨੁਸਾਰ ਦੁਨੀਆ ਅਰਥ ਕਰਦੀ ਹੈ। ਸੰਤ ਮਹਾਰਾਜ ਜੀ, ਬਾਬਾ ਜਵਾਲਾ ਸਿੰਘ ਜੀ, ਹਰਖੋਵਾਲੀਏ, ਜਿਨ੍ਹਾਂ ਦੇ ਪਵਿੱਤਰ ਅਸਥਾਨ 'ਤੇ ਤੁਸੀਂ ਬੈਠੇ ਹੋ, ਉਹਨਾਂ ਨੂੰ ਇੱਕ ਵਾਰੀ ਕਿਸੇ ਨੇ ਪ੍ਰਸ਼ਨ ਕੀਤਾ ਸੀ, ਕਹਿਣ ਲੱਗੇ ਮਹਾਰਾਜ ਇੱਕ ਗੁਰਬਾਣੀ ਵਿੱਚ ਪੰਗਤੀ ਆਉਂਦੀ ਹੈ, ਨੱਕ ਨੱਥ ਖਸਮ ਹੱਥ, ਕਿਰਤ ਤੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਇਹ ਮਹਾਰਾਜ ਸੱਚੀ ਗੱਲ ਹੈ ਜੀ? ਮਹਾਂਪੁਰਖ ਕਹਿਣ ਲੱਗੇ ਨਹੀਂ, ਸੱਚੀ ਨਹੀਂ ਹੈ। ਉਹ ਕਹਿਣ ਲੱਗਾ ਮਹਾਰਾਜ ਗੁਰਬਾਣੀ ਤਾਂ ਸੱਚੀ ਆ, ਗੁਰਬਾਣੀ ਤਾਂ ਝੂਠੀ ਨਹੀਂ, ਗਾਵੋ ਸੱਚੀ ਬਾਣੀ, ਇਹ ਤੁਸੀਂ ਝੂਠੀ ਕਹਿ ਦਿੱਤੀ ਆ। ਕਹਿਣ ਲੱਗੇ ਗੁਰਮੁਖਾ ਇਹ ਮਨਮੁੱਖਾਂ ਵਾਸਤੇ ਸੱਚੀ ਹੈ, ਗੁਰਮੁਖਾਂ ਵਾਸਤੇ ਗੱਲ ਸੱਚੀ ਨਹੀਂ ਆ। ਕਹਿਣ ਲੱਗਾ ਮਹਾਰਾਜ ਬਾਣੀ ਤਾਂ ਸਾਰਿਆਂ ਵਾਸਤੇ ਇੱਕੋ ਜਿਹੀ ਹੈ। ਨਹੀਂ, ਕਹਿਣ ਲੱਗੇ ਗੁਰਮੁਖਾ, ਗੁਰਮੁਖ ਜਿਹੜਾ ਹੈ, ਜਿਹੜਾ ਮਨਮੁੱਖ ਹੈ, ਉਹ ਮਨਮੁੱਖ ਪਰਾ ਲਬਧ ਦੇ ਪਿੱਛੇ ਜਾਂਦਾ ਹੈ, ਜਿੱਥੇ ਉਹਦੀ ਪਰਾ ਲਬਧ ਪਈ ਹੈ ਮਨਮੁੱਖ ਉੱਥੋਂ ਚੱਕਣ ਜਾਂਦਾ ਹੈ। ਜਿਹੜਾ ਗੁਰਮੁਖ ਹੈ ਉਹਦੀ ਪਰਾ ਲਬਧ ਜਿੱਥੇ ਮਰਜ਼ੀ ਬੈਠ ਜਾਵੇ, ਚੱਲ ਕੇ ਉਹਦੇ ਚਰਨਾਂ ਵਿੱਚ ਪਹੁੰਚ ਜਾਂਦੀ ਹੈ। ਇਸ ਕਰਕੇ ਜਿਹੜੀ ਪਰਾ ਲਬਧ ਹੈ ਗੁਰਮੁਖਾਂ ਦੇ ਪਿੱਛੇ ਪਿੱਛੇ ਤੁਰੀ ਫਿਰਦੀ ਹੈ। ਸੰਸਾਰ ਦੇ ਜਿਹੜੇ ਮਨਮੁੱਖ ਲੋਕ ਨੇ ਉਹ ਪਰਾ ਲਬਧ ਦੇ ਪਿੱਛੇ ਨੱਠੇ ਫਿਰਦੇ ਨੇ। ਤਾਂ ਗੁਰੂ ਅਮਰਦਾਸ ਮਹਾਰਾਜ ਦਾ ਪਵਿੱਤਰ ਵਚਨ ਹੈ, ਬ੍ਰਹਮ ਬਿੰਦੈ ਤਿਸਦਾ ਬ੍ਰਹਮਤ ਰਹੇ। ਜਿਨ੍ਹਾਂ ਨੇ ਬ੍ਰਹਮ ਨੂੰ ਬਿੰਦਣਾ ਕੀਤਾ, ਜਿਨ੍ਹਾਂ ਨੇ ਬ੍ਰਹਮ ਦੀ ਬੰਦਗੀ ਕੀਤੀ ਹੈ, ਉਹਨਾਂ ਪੁਰਸ਼ਾਂ ਦਾ ਮਤ ਰਹਿੰਦੀ ਦੁਨੀਆ ਤੱਕ ਚੱਲਿਆ। ਰਿੱਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਜਿਹੜੇ ਪਰਮੇਸ਼ੁਰ ਦੇ ਨਾਮ ਨੂੰ ਹਿਰਦੇ ਵਿੱਚ ਵਸਾ ਲੈਂਦੇ ਆ, ਰਿੱਧੀਆਂ ਸਿੱਧੀਆਂ ਉਹਨਾਂ ਦੇ ਪਿੱਛੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੱਠੀਆਂ ਫਿਰਦੀਆਂ।
ਉਹ ਰਿੱਧੀਆਂ ਸਿੱਧੀਆਂ ਦੀ ਭਾਵੇਂ ਪ੍ਰਵਾਹ ਨਹੀਂ ਕਰਦੇ ਪਰ ਇਹ ਦੌੜ ਨਿਰਜੀਆਂ ਸਿੱਧੀਆਂ ਉਹਨਾਂ ਪੁਰਸ਼ਾਂ ਦੀਆਂ ਦਾਸੀਆਂ ਨੇ ਰਿੱਧ ਸਿੱਧ ਨਾਵੇਂ ਦੀ ਦਾਸੀ ਉਹਨਾਂ ਪੁਰਖਾਂ ਦੇ ਅੱਗੇ ਚਾਰ ਚੁਫੇਰੇ ਪਦਾਰਥ ਦੌੜੇ ਫਿਰਦੇ ਆ ਬਾਕੀ ਸੰਸਾਰ ਜਿਹੜਾ ਪਦਾਰਥਾਂ ਪਿੱਛੇ ਦੌੜਾ ਫਿਰਦਾ ਸੂਰਜ ਵੱਲ ਨੂੰ ਮੂੰਹ ਕਰ ਲਈਏ ਸੂਰਜ ਵੱਲ ਨੂੰ ਮੂੰਹ ਕਰੀਏ ਕਰਕੇ ਤੁਰ ਪਈਏ ਪਰਛਾਵਾਂ ਮਨੁੱਖ ਦੇ ਪਿੱਛੇ ਪਿੱਛੇ ਤੁਰਿਆ ਆਉਂਦਾ ਅਗਰ ਸੂਰਜ ਵੱਲ ਨੂੰ ਪਿੱਠ ਕਰਕੇ ਤੁਰ ਪਈਏ ਪਰਛਾਵਾਂ ਮਨੁੱਖ ਦੇ ਪਿੱਛੇ ਪਿੱਛੇ ਤੁਰਿਆ ਆਉਂਦਾ ਹੈ ਇਹ ਮਾਇਕ ਪਦਾਰਥ ਦੁਨੀਆਂ ਦੀ ਧਨ ਦੌਲਤ ਜਿਹੜੀ ਆ ਇਹ ਨਾਮ ਜਪਣ ਵਾਲਿਆਂ ਦੇ ਪਿੱਛੇ ਪਿੱਛੇ ਆਉਂਦੀ ਹੈ ਉਹਨਾਂ ਪੁਰਸ਼ਾਂ ਦੇ ਪਿੱਛੇ ਪਿੱਛੇ ਰਿੱਧੀਆਂ ਸਿੱਧੀਆਂ ਤੁਰੀਆਂ ਫਿਰਦੀਆਂ ਨੇ ਬੰਦਗੀ ਦਾ ਪ੍ਰਤਾਪ ਕਾਰਨ ਹੀ ਉਹਨਾਂ ਮਨੁੱਖਾਂ ਦੇ ਸਰੀਰ ਪਵਿੱਤਰ ਹੋ ਜਾਂਦੇ ਆ ਜਿਸ ਤਰ੍ਹਾਂ ਗੁਰਬਾਣੀ ਦੇ ਅਗਰ ਕੋਈ ਕਾਗਜ਼ ਬਹੁਤ ਸਾਰੇ ਲੋਕ ਬੇਸਤਕਾਰੀ ਕਰਦੇ ਆ ਅਤੇ ਦੁਨੀਆਂ ਦੇ ਲੋਕ ਉਹਨਾਂ ਕਾਗਜ਼ਾਂ ਦਾ ਬਹੁਤ ਸਾਰੇ ਲੋਕ ਸਤਿਕਾਰ ਵੀ ਕਰਦੇ ਆ ਕਿਉਂਕਿ ਬਾਣੀ ਲਿਖੀ ਹੈ ਬਾਣੀ ਦਾ ਸਤਿਕਾਰ ਹੈ ਜਿਸ ਜਿਨ੍ਹਾਂ ਕਾਗਜ਼ਾਂ 'ਤੇ ਬਾਣੀ ਲਿਖੀ ਹੈ ਉਹਨਾਂ ਕਾਗਜ਼ਾਂ ਨੂੰ ਦੁਨੀਆਂ ਸਤਿਕਾਰ ਦਿੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬਾਣੀ ਜਿਨ੍ਹਾਂ ਕਾਗਜ਼ਾਂ 'ਤੇ ਲਿਖੀ ਹੈ ਇਹਨਾਂ ਦੇ ਨਾਲ ਇਹ ਅਗਰ ਕੱਪੜੇ ਕਿਤੇ ਉੱਧਰ ਕਿਸੇ ਦੇ ਹੁੰਦੇ ਤਾਂ ਉਹਨਾਂ ਨੇ ਉੱਪਰ ਬਹਿ ਜਾਣਾ ਸੀ ਇਹਨਾਂ ਕੱਪੜਿਆਂ ਦੇ ਅਗਰ ਮੰਜੀ ਸਾਹਿਬ ਇਹ ਕਿਤੇ ਉੱਧਰ ਹੁੰਦਾ ਤਾਂ ਉੱਪਰ ਬੈਠਣ ਵਾਲੇ ਬੜੇ ਹੋਰ ਹੋਣੇ ਸੀ ਇੱਕ ਕੱਪੜਾ ਜਿਸ ਬਾਣੀ ਦੇ ਨਾਲ ਲੱਗਿਆ ਉਹ ਕੱਪੜੇ ਦਾ ਸਤਿਕਾਰ ਹੈ ਦੁਨੀਆ ਉਸ ਕੱਪੜੇ ਨੂੰ ਬੜਾ ਚੰਗਾ ਸਤਿਕਾਰ ਦਿੰਦੀ ਹੈ ਸਤਿਕਾਰ ਦੀ ਜਗ੍ਹਾ 'ਤੇ ਰੱਖਦੀ ਹੈ ਇੱਕ ਲੱਕੜੀ ਹੈ ਸਧਾਰਨ ਲੱਕੜੀ ਦਾ ਮੰਜੀ ਸਾਹਿਬ ਬਣਾ ਦਈਏ ਉਹ ਸਧਾਰਨ ਲੱਕੜੀ ਦੀ ਵੀ ਪੂਜਾ ਹੈ ਉਸ ਮੰਜੀ ਸਾਹਿਬ ਨੂੰ ਵੀ ਦੁਨੀਆ ਮੱਥਾ ਟੇਕਦੀ ਹੈ ਜਿਹੜੇ ਰੁਮਾਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਲੱਗਦੇ ਉਹਨਾਂ ਰੁਮਾਲਿਆਂ ਨੂੰ ਵੀ ਦੁਨੀਆ ਮੱਥਾ ਟੇਕਦੀ ਹੈ ਇਸੇ ਤਰ੍ਹਾਂ ਜਿਨ੍ਹਾਂ ਸਰੀਰਾਂ ਦੇ ਅੰਦਰ ਬਾਣੀ ਵਾਸਾ ਕਰਦੀ ਹੈ ਉਹਨਾਂ ਪੁਰਖਾਂ ਦੇ ਸਰੀਰਾਂ ਦੀ ਵੀ ਪੂਜਾ ਸਰੀਰਾਂ ਦਾ ਵੀ ਸਤਿਕਾਰ ਹੁੰਦਾ ਹੈ ਉਹ ਸਰੀਰ ਜਿੱਥੇ ਵੀ ਬਹਿ ਜਾਣ ਉੱਥੇ ਤੀਰਥ ਬਣ ਜਾਂਦਾ ਹੈ ਤੀਰਥ ਹੁੰਦਾ ਪੂਜਾ ਦਾ ਸਥਾਨ ਜਿੱਥੇ ਕੋਈ ਜਾ ਕੇ ਧਰਤੀ ਪਵਿੱਤਰ ਹੁੰਦੀ ਹੈ ਦੁਨੀਆ ਉੱਥੇ ਮੱਥਾ ਟੇਕਦੀ ਹੈ ਉਹਨੂੰ ਉੱਥੋਂ ਸ਼ਾਂਤੀ ਪ੍ਰਾਪਤ ਹੁੰਦੀ ਹੈ ਜਿਤਨੇ ਮੰਦਰ ਦੇਵੀ ਥਾਪੇ ਤਿਤਨੇ ਲੋਚੇ ਧੂੜ ਸਾਧੂ ਕੀ ਤਾਈ ਸ਼ਿਵਜੀ ਮਹਾਰਾਜ ਨੂੰ ਪਾਰਵਤੀ ਪੁੱਛਣ ਲੱਗੀ ਮਹਾਰਾਜ ਜੀਵ ਕਿਤਨੇ ਕੁ ਤੀਰਥਾਂ 'ਤੇ ਇਸ਼ਨਾਨ ਕਰ ਲਵੇ ਤਾਂ ਇਹਦਾ ਭਲਾ ਹੋ ਸਕਦਾ ਸ਼ਿਵਜੀ ਮਹਾਰਾਜ ਕਹਿਣ ਲੱਗੇ ਪਾਰਵਤੀ 3.5 ਕਰੋੜ ਤੀਰਥ ਨੇ ਇਹਨਾਂ ਤੀਰਥਾਂ 'ਤੇ ਮਨੁੱਖ ਕਿਤੇ ਸ਼ਰਧਾ ਨਾਲ ਇਸ਼ਨਾਨ ਕਰ ਲਵੇ ਤਾਂ ਉਹ ਮਨੁੱਖ ਭਵ ਸਾਗਰ ਨੂੰ ਤਰ ਸਕਦਾ ਉਹਦੇ ਪੁੰਨ ਵੱਡੇ ਹੋ ਸਕਦੇ ਆ ਉਹ ਪਾਰਵਤੀ ਕਹਿਣ ਲੱਗੀ ਮਹਾਰਾਜ 3.5 ਕਰੋੜ ਤਾਂ ਬਹੁਤ ਹੈ ਇਹ ਅਗਰ ਕਲਯੁੱਗ ਦੇ ਅੰਦਰ ਤਾਂ ਇੰਨੀ ਉਮਰ ਵੀ ਨਹੀਂ ਹੋਣੀ ਕਿ ਇੱਕ ਦਿਨ ਦਾ ਇੱਕ ਤੀਰਥ ਕੀਤਾ ਜਾਵੇ ਅਤੇ ਮਨੁੱਖ ਕਿਤੇ ਆਪਣੀ ਗਤੀ ਨੂੰ ਪ੍ਰਾਪਤ ਕਰ ਜਾਵੇ ਕਹਿਣ ਲੱਗੇ ਪਾਰਵਤੀ ਤੂੰ ਇੱਦਾਂ ਕਰ ਤੂੰ ਚੰਗੇ ਚੰਗੇ ਤੀਰਥਾਂ ਨੂੰ ਜਿਹੜੇ ਚੰਗੇ ਪਵਿੱਤਰ ਤੀਰਥ ਹੈ ਜਿਨ੍ਹਾਂ ਦੀ ਮਾਨਤਾ ਦੁਨੀਆਂ ਦੇ ਵਿੱਚ ਹੈ ਉਹਨਾਂ ਦੀ ਗਿਣਤੀ ਕਰਕੇ ਸਾਨੂੰ ਦੱਸ ਦੇ ਅਸੀਂ ਉਹਨਾਂ ਤੀਰਥਾਂ ਨੂੰ ਮਾਨਤਾ ਦੇ ਦਿੰਦੇ ਉਸ ਵੇਲੇ ਪਾਰਵਤੀ ਨੇ 68 ਤੀਰਥ ਗਿਣੇ ਜਿਨ੍ਹਾਂ ਦੇ ਵਿੱਚ ਅੱਜ ਵੀ ਕੁੰਭਾਂ ਦੇ ਮੇਲੇ ਲੱਗਦੇ ਆ ਹਰਿਦੁਆਰ ਇਲਾਹਾਬਾਦ ਨਾਸਕ ਵਗੈਰਾ ਇਹ ਪਵਿੱਤਰ ਤੀਰਥ 68 ਤੀਰਥ ਗਿਣੇ ਗਏ ਇਹਨਾਂ 68 ਤੀਰਥਾਂ 'ਤੇ ਜਾਣ ਦਾ ਸਮਾਂ ਵੀ ਲੱਗਦਾ ਔਰ 68 ਤੀਰਥਾਂ 'ਤੇ ਪੈਸੇ ਵੀ ਖਰਚ ਹੁੰਦੇ ਆ ਫਿਰ ਵੀ ਅਗਰ ਕੋਈ ਉਹਨਾਂ ਤੀਰਥਾਂ 'ਤੇ ਗਲਤੀ ਨਾ ਹੋ ਜਾਵੇ ਫਿਰ ਜਾ ਕੇ ਉਹਨਾਂ ਤੀਰਥਾਂ ਦਾ ਫਲ ਪ੍ਰਾਪਤ ਹੁੰਦਾ ਅਗਰ ਉਹਨਾਂ ਤੀਰਥਾਂ ਦਾ ਫਲ ਇੱਕੋ ਜਗ੍ਹਾ ਤੋਂ ਲੈਣਾ ਹੋਵੇ ਸੰਤ ਮਹਾਰਾਜ ਜੀ ਹਰਖੋ ਵਾਲੀਏ ਜਦੋਂ ਤੁਸੀਂ ਕਦੀ ਹਜ਼ੂਰ ਸਾਹਿਬ ਨੂੰ ਜਾਂਦੇ ਜਾਂਦੇ ਧੌਲਪੁਰ ਰਸਤੇ ਵਿੱਚ ਸ਼ਹਿਰ ਪੈਂਦਾ ਧੌਲਪੁਰ ਦੇ ਲਹਿੰਦੇ ਪਾਸੇ ਜਦੋਂ ਜਾਈਏ ਇੱਧਰੋਂ ਜਾਈਏ ਤਾਂ ਸੱਜੇ ਪਾਸੇ 2 ਕਿਲੋਮੀਟਰ 'ਤੇ ਇੱਕ ਬੜੀ ਪਵਿੱਤਰ ਜਗ੍ਹਾ ਹੈ ਮੱਚਕੁੰਡ ਰੇਖੀ ਦੀ ਜਗ੍ਹਾ ਹੈ ਉੱਥੇ 68 ਤੀਰਥ ਆਏ ਸਨ 68 ਵਿੱਚੋਂ 66 ਆਏ ਸਨ ਸੰਤ ਮਹਾਰਾਜ ਜੀ ਹਰਖੋ ਵਾਲੀਏ ਉੱਥੇ ਜਾ ਕੇ ਬੈਠਿਆ ਕਰਦੇ ਸਨ ਔਰ ਇਹ ਵਚਨ ਵੀ ਕਰਦੇ ਹੁੰਦੇ ਸਨ ਭਾਈ ਇਸ ਇਲਾਕੇ ਦਾ ਜਿਹੜਾ ਕੋਈ ਬੰਦਾ ਹਰਿਮੰਦਰ ਸਾਹਿਬ ਨਾ ਜਾ ਸਕੇ ਇਸ ਪਵਿੱਤਰ ਅਸਥਾਨ 'ਤੇ ਇਸ਼ਨਾਨ ਕਰ ਲਵੇ ਬਰਾਬਰ ਹੈ ਕਿਉਂਕਿ ਉੱਥੇ ਮੱਚਕੁੰਡ ਜਿਹੜਾ ਉੱਥੇ ਸੁੱਤਾ ਪਿਆ ਸੀ ਕਾਲ ਜਮਨ ਨੇ ਉਸਨੂੰ ਮੱਚਕੁੰਡ ਨੇ ਉਸਨੂੰ ਭਸਮ ਕਰ ਦਿੱਤਾ ਸੀ ਉਸ ਕਾਲ ਜਮਨ ਦੇ ਉਸ ਮੱਚਕੁੰਡ ਦੇ ਕਹਿਣ 'ਤੇ ਭਗਵਾਨ ਕ੍ਰਿਸ਼ਨ ਨੇ ਉੱਥੇ 68 ਤੀਰਥਾਂ ਨੂੰ ਸੱਦਿਆ ਸੀ 68 ਵਿੱਚੋਂ 2 ਤੀਰਥ ਨਹੀਂ ਸੀ ਆਏ 66 ਆ ਗਏ ਸੀ ਅੱਜ ਵੀ ਉੱਥੇ ਤੁਸੀਂ ਕਦੀ ਜਾਓ
ਉਹਨਾਂ ਦੀਆਂ 68 ਜਗ੍ਹਾ ਬਣੀਆਂ ਨੇ, ਛੋਟੇ ਛੋਟੇ ਸਥਾਨ ਬਣਾਏ ਨੇ, ਬੜਾ ਵੱਡਾ ਸਰੋਵਰ ਹੈ। ਜਿਹੜਾ ਵੀ ਤੀਰਥ ਆਇਆ ਅਤੇ ਉਹਦੇ ਆਉਣ ਦੇ ਨਾਲ ਹੀ ਉੱਥੇ ਪਾਣੀ ਦਾ ਟੋਆ ਭਰ ਗਿਆ। ਉੱਧਰ ਧੌਲਪੁਰ ਵਿੱਚ ਰਾਜਸਥਾਨ ਵਿੱਚ ਪਾਣੀ ਕਿਤੇ ਨਹੀਂ ਲੱਭਦਾ, ਪਰ ਉੱਥੇ ਪਾਣੀ ਬਹੁਤ ਹੈ। ਉੱਥੇ 68 ਤੀਰਥ ਆਏ ਅਤੇ ਇਤਨੀ ਪਵਿੱਤਰ ਜਗ੍ਹਾ ਸੰਤ ਮਹਾਰਾਜ ਜੀ ਹਰਖੋਵਾਲ ਜੀ ਜਾਂਦੇ ਜਾਂਦੇ ਉਸ ਪਵਿੱਤਰ ਸਥਾਨ 'ਤੇ ਕਈ ਵਾਰੀ ਬਹਿੰਦੇ ਹੁੰਦੇ ਸਨ। ਸੋ 68 ਤੀਰਥਾਂ ਦਾ ਪੁੰਨ ਕਿਸੇ ਨੇ ਲੈਣਾ ਹੋਵੇ ਤਾਂ ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦੱਸਦੀ ਹੈ, ਜਿਹੜੇ ਬੰਦਗੀ ਕਰਨ ਵਾਲੇ ਪੁਰਖ ਹੈ, ਨਾਮ ਜਪਣ ਵਾਲੇ ਪੁਰਖ ਹੈ, ਉਹਨਾਂ ਦੇ ਪਵਿੱਤਰ ਸਥਾਨਾਂ 'ਤੇ ਜਾਣ ਦਾ 68 ਤੀਰਥਾਂ ਦਾ ਪੁੰਨ ਇੱਕੋ ਹੀ ਜਗ੍ਹਾ ਤੋਂ ਮਿਲ ਜਾਂਦਾ। 68 ਤੀਰਥ ਜਾਂ ਸਾਧ ਪਗ ਧਰੈ ਤੈ ਬਕੁੰਠ ਜੈ ਨਾਮ ਉਚਰੈ, ਪ੍ਰਭ ਕੈ ਸਿਮਰਨ ਤੀਰਥ ਸਨਾਨੀ, ਪ੍ਰਭ ਕੈ ਸਿਮਰਨ ਦਰਗੈ ਮਾਨੀ। ਪਰਮੇਸ਼ੁਰ ਦੇ ਸਿਮਰਨ ਦੇ ਨਾਲ ਤੀਰਥ ਘਰਾਂ ਵਿੱਚ ਹੀ ਮਨੁੱਖ ਨੂੰ ਇਸ਼ਨਾਨ ਕਰਾਉਣ ਵਾਸਤੇ ਆ ਜਾਂਦੇ ਆ। ਸਾਰੇ ਤੀਰਥ ਉਹਨਾਂ ਦੇ ਕੋਲ ਹੀ ਹੁੰਦੇ ਆ। ਬਾਬਾ ਰਵਿਦਾਸ ਜੀ ਨੇ ਉਹੀ ਕੰਗਣ ਕੋਲੋਂ ਹੀ ਕੱਢ ਦਿੱਤਾ ਸੀ, ਗੰਗਾ ਦੇ ਵਿੱਚ ਜਿਹੜਾ ਡਿੱਗਿਆ, ਗੰਗਾ ਨੇ ਦਿੱਤਾ ਸੀ ਉਹਦੇ ਨਾਲ ਦਾ ਕੰਗਣ ਕੋਲੋਂ ਹੀ ਆਪਣੀ ਜਿਹੜੀ ਪਾਣੀ ਦੀ ਡੋ ਸੀਗੀ ਉਹਦੇ ਵਿੱਚੋਂ ਹੀ ਕੱਢ ਦਿੱਤਾ। ਕਹਿੰਦੇ ਭਾਈ ਗੰਗਾ ਇੱਥੇ ਫੜਾ ਗਈ ਆ, ਉੱਥੇ ਗੰਗਾ ਦੇ ਲੈਣ ਕਾਹਨੂੰ ਜਾਣਾ। ਗੁਰੂ ਅਰਜਨ ਦੇਵ ਮਹਾਰਾਜ ਨੇ ਗੰਗਸਾਰ ਪਵਿੱਤਰ ਸਥਾਨ ਹੈ ਕਰਤਾਰਪੁਰ, ਉੱਥੇ ਗੜਵੀ ਸਿੱਖ ਦੀ ਡਿੱਗ ਗਈ ਸੀ, ਉਹ ਲੈਣ ਗਿਆ ਸੀ, ਕਹਿਣ ਲੱਗੇ ਪਾਣੀ ਲੈ ਆਈ, ਅਤੇ ਉੱਥੇ ਉਹਦਾ ਗੜਵਾ ਡਿੱਗ ਗਿਆ ਅਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਆ ਕੇ ਕਹਿਣ ਲੱਗਿਆ, ਮਹਾਰਾਜ ਉਹ ਗੜਵੀ ਮੇਰੀ ਉੱਥੇ ਗੰਗਾ ਦੇ ਵਿੱਚ ਡਿੱਗ ਪਈ। ਉੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਉੱਥੇ ਪਵਿੱਤਰ ਸਥਾਨ ਹੈ ਗੰਗਸਰ, ਉੱਥੋਂ ਹੀ ਗੜਵਾ ਕੱਢ ਦਿੱਤਾ। ਕਹਿਣ ਲੱਗੇ ਭਾਈ ਗੰਗਾ ਸਾਨੂੰ ਇੱਥੇ ਹੀ ਫੜਾ ਗਈ ਸੀ। ਜਿਹੜੇ ਤੀਰਥ ਨੇ ਉਹ ਮਹਾਤਮਾ ਪੁਰਸ਼ਾਂ ਦੀ ਬੰਦਗੀ ਕਰਨ ਵਾਲੇ ਪੁਰਸ਼ਾਂ ਦੇ ਚਰਨਾਂ ਵਿੱਚ ਹੀ ਰਹਿੰਦੇ ਆ ਤੀਰਥ। ਇਹ ਤੀਰਥ ਜਿੱਥੇ ਸਾਧੂ ਪੈਰ ਰੱਖਦਾ ਉੱਥੇ ਤੀਰਥ ਬਣ ਜਾਂਦਾ, ਜਿੱਥੇ ਮਹਾਤਮਾ ਬੈਠਦੇ ਉਹ ਤੀਰਥ ਬਣ ਜਾਂਦਾ। ਤੀਰਥ ਨੇ ਸਾਧੂ ਨਹੀਂ ਪੈਦਾ ਕੀਤੇ, ਸਾਧੂਆਂ ਨੇ ਤੀਰਥ ਬਣਾ ਦਿੱਤੇ। ਤਾਂ ਸਤਿਗੁਰੂ ਜੀ ਬਾਣੀ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਵਿੱਤਰ ਹੁਕਮਨਾਮਾ ਹੈ, ਆਪ ਸੰਗਤ ਨੇ ਸਰਵਣ ਕੀਤਾ, ਧਨਾਸਰੀ ਮਹੱਲਾ ਪਹਿਲਾ ਸ਼ੰਤ। ਸੰਤਾਂ ਦੇ ਅੰਦਰ ਬਾਣੀ ਹੈ, ਹੁਕਮਨਾਮਾ ਥੋੜ੍ਹਾ ਲੰਬਾ, ਭਾਵੇਂ ਥੋੜ੍ਹੀ ਵਿਚਾਰ ਕਰਾਂਗੇ ਸਾਧ ਸੰਗਤ ਜੀ। ਸਤਿਗੁਰੂ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਵਿੱਤਰ ਵਚਨ ਹੈ, ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਗੁਰੂ ਅਮਰਦਾਸ ਮਹਾਰਾਜ 21 ਵਾਰ ਗੰਗਾ 'ਤੇ ਇਸ਼ਨਾਨ ਕਰਨ ਵਾਸਤੇ ਗਏ। ਅੱਜ ਵੀ ਤੁਸੀਂ ਹਰਿਦੁਆਰ ਜਾਓ, ਉੱਥੇ ਗੁਰੂ ਅਮਰਦਾਸ ਮਹਾਰਾਜ ਦਾ ਪਵਿੱਤਰ ਸਥਾਨ ਬਣਿਆ ਹੋਇਆ। ਉੱਥੇ ਸਤੀਆਂ ਦੇ ਘਾਟ ਨੇ, ਜਿੱਥੇ ਬੀਬੀਆਂ ਆਪਣੇ ਪਤੀ ਦੇ ਨਾਲ ਸਤੀ ਹੋ ਜਾਂਦੀਆਂ ਸੀ, ਜਿਉਂਦਿਆਂ ਨੂੰ ਅੱਗ ਲਾ ਕੇ ਸਾੜ ਦੇਣਾ, ਉੱਥੇ ਗੁਰੂ ਅਮਰਦਾਸ ਮਹਾਰਾਜ ਨੇ ਜਾ ਕੇ ਉਹਨਾਂ ਨੂੰ ਰੋਕਿਆ ਸੀ। ਅਤੇ ਗੁਰੂ ਅਮਰਦਾਸ ਮਹਾਰਾਜ 21 ਵਾਰ ਗੰਗਾ ਦੇ ਇਸ਼ਨਾਨ ਵਾਸਤੇ ਗਏ ਔਰ 22ਵੀਂ ਵਾਰ ਫਿਰ ਗੁਰੂ ਬਣ ਕੇ ਗੰਗਾ 'ਤੇ ਪਹੁੰਚੇ ਸਨ। ਤੀਰਥਾਂ 'ਤੇ ਜਾਣ ਦਾ ਲਾਭ ਹੈ, ਤੀਰਥਾਂ 'ਤੇ ਜਾਣ ਦਾ ਫਲ ਹੈ। ਤੀਰਥ ਰੱਖਣ ਦਾ ਜਾਣ ਦਾ ਫਲ ਹੈ, ਵਰਤ ਰੱਖਣ ਦਾ ਫਲ ਹੈ, ਨਿਤਨੇਮ ਕਰਨ ਦਾ ਫਲ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਬਾਣੀ ਪੜ੍ਹੋ। ਜਿਹੜੇ ਕਹਿੰਦੇ ਵੀ ਤੀਰਥਾਂ 'ਤੇ ਜਾਣ ਦਾ ਲਾਭ ਨਹੀਂ ਹੈ, ਬਹੁਤ ਸਾਰੇ ਕੱਟੜਵਾਦ ਮੂਰਖ ਲੋਕ ਜਿਹੜੇ ਕਹਿੰਦੇ ਤੀਰਥਾਂ 'ਤੇ ਜਾਣ ਦਾ ਲਾਭ ਨਹੀਂ ਹੈ, ਕੋਈ ਕਹਿੰਦਾ ਵਰਤ ਰੱਖਣ ਦਾ ਲਾਭ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬਾਣੀ ਪੜ੍ਹੋ, ਕਹਿੰਦੇ ਤੀਰਥ ਵਰਤ ਅਰ ਦਾਨ ਕਰ। ਤੀਰਥਾਂ 'ਤੇ ਚਲੇ ਜਾਵੇ, ਵਰਤ ਰੱਖ ਲਵੇ, ਦਾਨ ਕਰ ਲਵੇ। ਮਨ ਮੈਂ ਧਰੇ ਘੁਮਾਨ, ਨਾਨਕ ਨੇਹ ਫਲ ਜਾਤ 'ਤੇ ਜਿਉਂ ਪੁੰਚਰ ਇਸ਼ਨਾਨ। ਐਵੇਂ ਜਿੱਦਾਂ ਹਾਥੀ ਨਹਾ ਕੇ ਫਿਰ ਮਿੱਟੀ ਸਰੀਰ 'ਤੇ ਪਾ ਲੈਂਦਾ, ਕੋਈ ਫਾਇਦਾ ਨਹੀਂ ਹੈ। ਅਗਰ ਮਨ ਦੇ ਅੰਦਰ ਘੁਮਾਨ ਕਰ ਲਿਆ ਤੀਰਥਾਂ 'ਤੇ ਜਾ ਕੇ, ਮੈਂ ਇੰਨੀ ਵਾਰ ਹੇਮਕੁੰਡ ਸਾਹਿਬ ਜਾਇਆ, ਮੈਂ ਇੰਨੀ ਵਾਰ ਹਜ਼ੂਰ ਸਾਹਿਬ ਦੀ ਯਾਤਰਾ ਕਰਿਆ ਆ, ਮਨ ਦੇ ਅੰਦਰ ਇੱਕ ਘੁਮਾਨ ਹੈ, ਕਹਿੰਦੇ ਕੋਈ ਫਲ ਪ੍ਰਾਪਤ ਨਹੀਂ ਹੋਵੇਗਾ। ਤਾਂ ਸਤਿਗੁਰੂ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਬਾਣੀ ਵੀ ਦੱਸਦੀ ਹੈ, ਭਗਤਾਂ ਦੀ ਬਾਣੀ ਵੀ ਦੱਸਦੀ ਹੈ। ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਅਰ ਨੇਮ ਕੀਏ, ਸਭੈ ਰਸਾ ਤਲ ਜਾਏ। ਜਿੱਦਾਂ ਰਸ ਧਰਤੀ 'ਤੇ ਡੁੱਲ ਜਾਵੇ, ਕੁਛ ਹੱਥ ਨਹੀਂ ਆਉਂਦਾ। ਕਹਿੰਦੇ ਜਿਹੜੇ ਮਨੁੱਖ ਇਹ ਚੀਜ਼ਾਂ ਖਾਂਦੇ ਆ, ਭਾਂਗ ਮਾਛਲੀ ਸੁਰਾ ਪਾਨ, ਭਾਂਗ ਦਾ ਮਤਲਬ ਹੈ ਨਸ਼ੇ ਖਾਣੇ ਸਾਰੇ। ਭਾਂਗ ਮਾਛੇ ਤਾਂ ਉੱਧਰ ਬਨਾਰਸ ਨਗਰੀ ਦੇ ਅੰਦਰ ਭਾਂਗ ਕੁੱਕੜ ਨੂੰ ਵੀ ਕਹਿੰਦੇ ਆ, ਉੱਥੇ ਮੁਰਗੇ ਨੂੰ ਵੀ ਭਾਂਗ ਇੱਕ ਬੋਲੀ ਵਿੱਚ ਦੱਸਿਆ ਮਹਾਤਮਾ ਲੋਕਾਂ ਨੇ। ਪਰ ਜਿਹੜੇ ਬੰਦਗੀ ਵਾਲੇ ਪੁਰਸ਼ ਆਪਣੇ ਆਪਣੇ ਅਵਸਥਾ ਦੇ ਅਨੁਸਾਰ ਅਰਥ ਕਰਦੇ ਆ, ਉਹਨਾਂ ਨੇ ਕਿਹਾ ਵੀ ਕੋਈ ਵੀ ਨਸ਼ਾ, ਭਾਂਗ ਮਾਛਲੀ ਸੁਰਾ ਪਾਨ, ਸੁਰਾ ਪਾਨ ਸ਼ਰਾਬ ਨੂੰ ਕਹਿੰਦੇ ਆ।
ਅਤੇ ਭੰਗ ਵੀ ਇੱਕ ਨਸ਼ਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਗੁਰਸਿੱਖਾਂ ਨੂੰ ਉਸ ਵੇਲੇ ਦਿੱਤਾ ਸੀ ਭਾਈ, ਜਦੋਂ ਸਿੱਖ ਫੱਟੜ ਹੋ ਜਾਂਦੇ ਸਨ ਉਸ ਵੇਲੇ ਟੀਕੇ ਟੂਕੇ ਤਾਂ ਹੁੰਦੇ ਨਾ ਸੀ, ਹਲਦੀ ਅਤੇ ਤੇਲ ਪਾ ਕੇ ਜ਼ਖਮ ਨੂੰ ਬੰਨ੍ਹ ਦਿੰਦੇ ਸੀ। ਜਦੋਂ ਉਹਦੇ ਦਰਦ ਜ਼ਿਆਦਾ ਹੁੰਦੀ ਸੀ ਤਾਂ ਫਿਰ ਉਹਨਾਂ ਨੇ ਕਿਹਾ ਸੀ ਇਹ ਬੂਟੀ ਘੋਟ ਕੇ ਇਹਨੂੰ ਦੇ ਦਿਓ ਅਤੇ ਇਹਦੀ ਦਰਦ ਮੱਠੀ ਪੈ ਜੂਗੀ। ਉਹਦੇ ਨਾਲ ਫਿਰ ਉਹਨੂੰ ਦਰਦ ਭੁੱਲ ਜਾਂਦੀ ਸੀ, ਉਦੋਂ ਟੀਕੇ ਨਾ ਸੀ ਹੁੰਦੇ। ਇਸ ਕਰਕੇ ਇਹ ਜਿਹੜਾ ਉਸ ਵੇਲੇ ਸਤਿਗੁਰੂ ਜੀ ਨੇ ਜੰਗਾਂ ਯੁੱਧਾਂ ਦੇ ਅੰਦਰ ਇਹ ਸਿੱਖਾਂ ਨੂੰ ਕਿਹਾ ਸੀ ਵੀ ਇਹ ਜਦੋਂ ਫੱਟੜ ਬੰਦਾ ਉਹਨੂੰ ਤਕਲੀਫ ਜ਼ਿਆਦਾ ਹੋਵੇ ਤਾਂ ਫਿਰ ਇਹ ਬੂਟੀ ਰਗੜ ਕੇ ਦੇ ਦੇਣੀ, ਉਹਦੀ ਫਿਰ ਤਕਲੀਫ ਫਟ ਜਾਂਦੀ ਹੈ। ਜਿੱਦਾਂ ਡਾਕਟਰ ਗੋਲੀ ਦਿੰਦੇ ਆ ਦਰਦ ਦੀ, ਤਾਂ ਬਹੁਤ ਸਾਰੇ ਡਾਕਟਰ ਟੀਕਾ ਲਾ ਦਿੰਦੇ ਆ। ਤਾਂ ਕਬੀਰ ਸਾਹਿਬ ਦੀ ਭਗਤਾਂ ਦੀ ਬਾਣੀ ਵਿੱਚ ਉਹਨਾਂ ਨੇ ਕਿਹਾ ਵੀ ਇਹ ਚੀਜ਼ਾਂ ਜੇ ਕੋਈ ਮਨੁੱਖ ਖਾਵੇਗਾ, ਤੀਰਥਾਂ 'ਤੇ ਜਾਣ ਦਾ, ਵਰਤ ਰੱਖਣ ਦਾ, ਨਿਯਮ ਰੱਖਣ ਦਾ ਫਲ, ਜਿੱਦਾਂ ਧਰਤੀ 'ਤੇ ਰਸ ਇਕੱਠਾ ਕੀਤਾ ਧਰਤੀ 'ਤੇ ਡੁੱਲ੍ਹ ਗਿਆ, ਸ਼ਾਇਦ ਧਰਤੀ 'ਤੇ ਡੁੱਲ੍ਹ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈ। ਇਸੇ ਤਰ੍ਹਾਂ ਕਹਿੰਦੇ ਉਹਦਾ ਫਾਇਦਾ ਕੋਈ ਨਹੀਂ ਆ, ਮਨੁੱਖ ਨੂੰ ਕੋਈ ਪ੍ਰਾਪਤ ਨਹੀਂ ਹੋਵੇਗਾ। ਤਾਂ ਸਤਿਗੁਰੂ ਜੀ ਨੇ ਕਿਹਾ ਤੀਰਥਾਂ 'ਤੇ ਨਹਾਉਣ ਜਾਣ ਦਾ। ਸੰਤ ਮਹਾਰਾਜ ਜੀ ਹਰਖੋਵਾਲ ਜੀ ਕਈ ਵਾਰੀ ਮਹਾਤਮਾ ਪੁਰਸ਼ਾਂ ਦੀ ਸੰਗਤ ਕਰਨ ਦੇ ਨਾਲ ਕਈ ਵਾਰੀ ਸਹਿਜੇ ਫਲ ਬਹੁਤਾ ਪ੍ਰਾਪਤ ਹੋ ਜਾਂਦਾ। ਆਪ ਜਾਣ ਦੇ ਨਾਲ ਇੱਕ ਗੁਣਾ ਫਲ ਹੈ, ਮਹਾਂਪੁਰਸ਼ ਦੇ ਨਾਲ ਜਾਣ ਦਾ 10 ਗੁਣਾ ਲਾਭ ਹੈ। ਜਦੋਂ ਬੌਲੀ ਸਾਹਿਬ ਗੋਂਦਵਾਲ ਸਾਹਿਬ ਸੰਤ ਮਹਾਰਾਜ ਜੀ ਹਰਖੋਵਾਲ ਜੀ ਕਈ ਵਾਰੀ ਜਪਜੀ ਸਾਹਿਬ ਦੇ ਪਾਠ ਕਰਾਉਂਦੇ ਹੁੰਦੇ ਸਨ ਸੰਗਤ ਨੂੰ ਨਾਲ ਲੈ ਜਾ ਕੇ, ਇੱਕ ਵਾਰੀ ਆਪ ਬੌਲੀ ਵਿੱਚ ਬੜੇ ਅਤੇ ਕਹਿਣ ਲੱਗੇ ਇੱਕ ਇੱਕ ਵਾਰ ਮੂਲ ਮੰਤਰ ਕਰਕੇ ਇੱਕ ਇੱਕ ਵਾਰ ਪੌੜੀ 'ਤੇ ਚੜ੍ਹ ਕੇ ਆ ਜਾਓ। 84 ਮੂਲ ਮੰਤਰ ਕਰਕੇ ਹੀ 84 ਕੱਢ ਦਿੱਤੀ। ਅਫਸਰ ਲੋਕ ਭਾਵੇਂ ਜਿਸ ਤਰ੍ਹਾਂ ਮਰਜ਼ੀ ਕਿਸੇ ਦੀ ਸਾਧ ਸੰਗਤ ਜੀ ਬਖਸ਼ਿਸ਼ ਕਰ ਦੇਣ, ਮਹਾਂਪੁਰਸ਼ ਤੀਰਥਾਂ 'ਤੇ ਜਾ ਕੇ ਜੋ ਮਰਜ਼ੀ ਕਰਵਾ ਦੇਣ, ਤੀਰਥ ਜਿਹੜੇ ਆ ਮਹਾਂਪੁਰਸ਼ਾਂ ਦੀ ਬਖਸ਼ਿਸ਼ ਦੁਆਰਾ ਬਣੇ ਆ। ਤੀਰਥ ਆਪਣੇ ਆਪ ਪ੍ਰਗਟ ਨਹੀਂ ਹੁੰਦੇ, ਮਹਾਂਪੁਰਖਾਂ ਨੇ ਤੀਰਥ ਪ੍ਰਗਟ ਕੀਤੇ ਆ। ਤਾਂ ਸੰਤ ਮਹਾਰਾਜ ਜੀ ਹਰਖੋਵਾਲੀਏ ਵਚਨ ਕਰਦੇ ਹੁੰਦੇ ਸੀ ਤੀਰਥਾਂ 'ਤੇ ਜਾਣ ਦਾ ਲਾਭ ਤਾਂ ਹੈ, ਉੱਥੇ ਜਾ ਕੇ ਕੋਈ ਨਾ ਕੋਈ ਆਪਣਾ ਇੱਕ ਵਿਕਾਰ ਛੱਡ ਦੇਵੇ, ਇੱਕ ਔਗਣ ਛੱਡ ਦੇਵੇ। ਜੇ ਔਗਣ ਛੱਡਣਾ ਨਹੀਂ ਆ, ਉੱਥੇ ਦੇ ਪ੍ਰਸ਼ਾਦੇ ਛੱਕ ਕੇ ਲੋਕਾਂ ਨੇ ਚਾੜ੍ਹੇ ਸਨ, ਉਲਟਾ ਭਾਰ ਚੱਕ ਕੇ ਘਰ ਨੂੰ ਆ ਜਾਵੇ, ਫਿਰ ਕਹਿੰਦੇ ਤੀਰਥਾਂ 'ਤੇ ਜਾਣ ਨਾਲੋਂ ਘਰੇ ਹੀ ਬੈਠਾ ਰਹੇ। ਜਿਹੜਾ ਝੂਠ ਬੋਲਦਾ ਝੂਠ ਛੱਡ ਦੇਵੇ, ਸ਼ਰਾਬ ਪੀਂਦਾ ਸ਼ਰਾਬ ਛੱਡ ਦੇਵੇ, ਹੋਰ ਕੋਈ ਨਸ਼ਾ ਜਾਂ ਵਿਕਾਰ ਕਰਦਾ ਉਹ ਛੱਡ ਦੇਵੇ, ਫਿਰ ਤਾਂ ਤੀਰਥ 'ਤੇ ਜਾਣ ਦਾ ਲਾਭ ਹੈ। ਜੇ ਤੀਰਥ 'ਤੇ ਜਾ ਕੇ ਇਸ਼ਨਾਨ ਕਰਕੇ ਆਇਆ ਅਤੇ ਸਾਧ ਸੰਗਤ ਜੀ ਉਹਨੂੰ ਕੋਈ ਫਲ ਪ੍ਰਾਪਤ ਨਹੀਂ ਹੈ, ਠੀਕ ਹੈ ਤਨ ਦਾ ਸਰੀਰ ਹੈ, ਸਰੀਰ ਜਲ ਪਵਿੱਤਰ ਹੈ, ਉਹ ਜਲ ਪਵਿੱਤਰ ਨਾਲ ਸਰੀਰ ਨੂੰ ਪਵਿੱਤਰਤਾ ਹੀ ਤਾਂ ਮਿਲਦੀ ਹੈ, ਪਰ ਮਨ ਦੀ ਪਵਿੱਤਰਤਾ ਹੀ ਜਿਹੜੀ ਹੈ ਉਹ ਸਾਧ ਸੰਗਤ ਮਹਾਂਪੁਰਸ਼ਾਂ ਦੇ ਵਚਨ ਮੰਨਣ ਦੇ ਨਾਲ ਹੁੰਦੀ ਹੈ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਇੱਕ ਵਾਰੀ ਸੰਤ ਬਾਬਾ ਜੱਗਾ ਸਿੰਘ ਜੀ ਜਿਹੜੇ ਉਸ ਵੇਲੇ ਡੇਰੇ ਸਾਡੇ ਸ੍ਰੀਮਾਨ ਸਨ, ਸਾਡੇ ਸ੍ਰੀਮਾਨ ਉਹਨੂੰ ਕਹਿੰਦੇ ਜਿਹੜਾ ਪ੍ਰਬੰਧਕ ਹੋਵੇ ਡੇਰੇ, ਉੱਥੇ ਬੈਠਾ ਸਾਰਾ ਪ੍ਰਬੰਧ ਕਰੇ। ਉਸ ਵੇਲੇ ਬਾਬਾ ਜੱਗਾ ਸਿੰਘ ਜੀ ਉਸ ਵੇਲੇ ਪ੍ਰਬੰਧਕ ਸਨ, ਕਾਫੀ ਸਮੇਂ ਤੱਕ ਦਾਸ ਨੇ ਉਹਨਾਂ ਦੇ ਦਰਸ਼ਨ ਕੀਤੇ ਹੈ। ਉਹਨਾਂ ਨੇ ਸੰਨ 88 ਵਿੱਚ ਸਰੀਰ ਛੱਡਿਆ ਸੀ। ਉਹ ਇੱਕ ਵਾਰੀ ਮਹਾਰਾਜ ਜੀ ਹਰਖੋਵਾਲੀਆਂ ਨੂੰ ਕਹਿਣ ਲੱਗੇ, ਮਹਾਰਾਜ ਮੈਂ ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਜਾਣਾ। ਕਹਿੰਦੇ ਜੱਗਾ ਸਿੰਘ ਕੀ ਕਰਨ ਜਾਣਾ ਉੱਥੇ, ਆਪਣਾ ਸੇਵਾ ਕਰੋ ਇੱਥੇ। ਕਹਿਣ ਲੱਗੇ ਮਹਾਰਾਜ ਮੈਂ 10ਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਜਾਣਾ। ਮਹਾਂਪੁਰਸ਼ ਮੰਜੇ 'ਤੇ ਬੈਠੇ ਸੀ, ਕਹਿੰਦੇ ਥੱਲੇ ਬਹਿ ਜਾ। ਬਹਿ ਕੇ ਜੱਗਾ ਸਿੰਘ ਨੂੰ ਕਹਿਣ ਲੱਗੇ, ਜੱਗਾ ਸਿੰਘ ਅੱਖਾਂ ਮੀਟੀਆਂ ਅਤੇ ਸੰਤ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਰੂਪ ਬਣ ਕੇ ਬੈਠ ਗਏ। ਜਦੋਂ ਅੱਖਾਂ ਖੋਲੀਆਂ, ਕਹਿਣ ਲੱਗੇ ਜਾਂ ਇੱਟਾਂ ਦੇਖਣੀਆਂ ਤਾਂ ਸ਼ਹਿਰ ਦੇਖਿਆ। ਕਹਿੰਦੇ ਪੁੱਤ ਇੱਟਾਂ ਇੱਦਾਂ ਦੀਆਂ ਹੀਆਂ ਤੀਰਥਾਂ 'ਤੇ, ਜਿੱਦਾਂ ਦੀਆਂ ਇੱਟਾਂ ਇੱਥੇ ਇੱਦਾਂ ਦੀਆਂ ਤੀਰਥਾਂ 'ਤੇ ਵੀ ਇੱਦਾਂ ਦੀਆਂ ਹੀਆਂ। ਤੀਰਥ ਬਣਾਉਣ ਵਾਲੇ ਦੀ ਮਹਾਨਤਾ ਦੇਖੋ, ਤੀਰਥ ਬਣਿਆ ਕਿਸ ਤਰ੍ਹਾਂ, ਉਸ ਤੀਰਥ ਦੀ ਮਹਾਨਤਾ ਕਿਉਂ ਹੋਈ ਹੈ। ਕਹਿੰਦੇ ਜਿਹਨਾਂ ਮਹਾਂਪੁਰਖਾਂ ਨੇ ਨਾਮ ਜਪਿਆ, ਉਹਨਾਂ ਦੇ ਨਾਮ ਜਪਣ ਦੇ ਨਾਲ ਧਰਤੀ ਪਵਿੱਤਰ ਹੋਈ ਹੈ। ਉਹ ਧਰਤੀ ਸ਼ਾਂਤ ਹੋਣ ਨਾਲ ਜਿਹੜੇ ਲੋਕ ਜਗਿਆਸੂ ਜਾਂਦੇ ਹੈ ਉਹਨਾਂ ਨੂੰ ਉੱਥੋਂ ਸ਼ਾਂਤੀ ਪ੍ਰਾਪਤ ਹੁੰਦੀ ਹੈ। ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਹੀ ਸਭ ਤੋਂ ਵੱਡਾ ਤੀਰਥ ਹੈ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਜਿਹੜਾ ਹੈ ਸ਼ਬਦ ਦੀ ਵਿਚਾਰ ਕਰਨੀ, ਉਹਦੀ ਵਿਚਾਰ ਕਰਨ ਦੇ ਨਾਲ ਅੰਤਰ ਜਿਹੜਾ ਮਨੁੱਖ ਦੇ ਮਨ ਦੇ ਅੰਦਰ ਗਿਆਨ ਪੈਦਾ ਹੁੰਦਾ, ਕਿਉਂਕਿ ਮਨ ਦੇ ਗਿਆਨ ਦੇ ਨਾਲ ਹੀ ਮਨੁੱਖ ਮੁਕਤੀ ਪ੍ਰਾਪਤ ਕਰ ਸਕਦਾ, ਮਨ ਦੀ ਅਗਿਆਨਤਾ ਦੇ ਨਾਲ ਹੀ ਮਨੁੱਖ ਨਰਕਾਂ ਦੇ ਚੱਕਰਾਂ ਵਿੱਚ ਘੁੰਮ ਸਕਦਾ।
ਮਨ ਨੂੰ ਗਿਆਨ ਦੇਣ ਵਾਸਤੇ ਹੀ ਸਾਰੇ ਗ੍ਰੰਥ, ਸਾਰੇ ਕੁਰਾਨ ਸ਼ਰੀਫ ਵਗੈਰਾ, ਧਾਰਮਿਕ ਰਮਾਇਣ ਵਗੈਰਾ, ਗੀਤਾ, ਹੋਰ ਬੜੇ ਬੜੇ ਧਾਰਮਿਕ ਗ੍ਰੰਥ, ਸਤਿਕਾਰਤ ਗ੍ਰੰਥ ਨੇ ਜਿਹੜੇ, ਉਹ ਕੇਵਲ ਅਤੇ ਕੇਵਲ ਮਨ ਨੂੰ ਸਮਝਾਉਣ ਵਾਸਤੇ ਹੀ ਮਹਾਂਪੁਰਸ਼ਾਂ ਨੇ ਰਚੇ ਆ। ਜਿਹੜਾ ਮਨੁੱਖ ਇਹਨਾਂ ਤੋਂ ਗਿਆਨ ਲੈ ਕੇ ਅੱਗੇ ਪਾਈ ਆਪਣੇ ਜੀਵਨ ਦੇ ਵਿੱਚ ਉਹ ਆਪਣੇ ਜੀਵਨ ਨੂੰ ਤੋਰਨਾ ਕਰਦਾ, ਉਹ ਮਨੁੱਖ ਸੰਸਾਰ ਦੇ ਵਿੱਚ ਅੱਗੇ ਦੂਸਰਿਆਂ ਮਨੁੱਖਾਂ ਨਾਲੋਂ ਮੋਹਰੇ ਲੰਘ ਜਾਂਦਾ। ਸੰਤ ਬਾਬਾ ਆਨੰਦ ਸਿੰਘ ਜੀ ਨਾਨਕ ਸਰਬਾੜੇ ਮਹਾਂਪੁਰਸ਼ ਬਹੁਤ ਸਾਰੇ ਜਗਿਆਸੀਆਂ ਨੂੰ ਕਿਹਾ ਕਰਦੇ ਸੀ, ਭਾਈ ਇੱਕ ਸਹਿਜ ਪਾਠ ਹਰੇਕ ਮਨੁੱਖ ਦਾ ਹੋ ਜਾਣਾ ਚਾਹੀਦਾ ਇੱਕ ਮਹੀਨੇ ਦੇ ਅੰਦਰ। ਅਗਰ ਇੱਕ ਮਹੀਨੇ ਦੇ ਅੰਦਰ ਕੋਈ ਸਹਿਜ ਪਾਠ ਕਰ ਲੈਂਦਾ ਤਾਂ ਉਹਦੀ ਫਿਰ ਗੁਰੂ ਅਰਦਾਸ ਬੇਨਤੀ ਸੁਣ ਲੈਂਦਾ। 10,24,000 ਅੱਖਰ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ। ਅਗਰ 2,400 ਪਾਠ ਜਪਜੀ ਸਾਹਿਬ ਦਾ ਕਰੀਏ, 10 ਪਾਠ ਰੋਜ਼ ਕਰੀਏ ਜਪਜੀ ਸਾਹਿਬ ਦੇ, ਤਾਂ ਇੱਕ ਮਹੀਨੇ ਵਿੱਚ ਮਨੁੱਖ ਦਾ ਸਹਿਜ ਪਾਠ ਹੋ ਜਾਊਗਾ। ਕਿਉਂਕਿ 250 ਪਾਠ ਹੋਣ ਜਪਜੀ ਸਾਹਿਬ ਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸਹਿਜ ਪਾਠ ਪੂਰਾ ਹੋ ਜਾਂਦਾ, 10,24,000 ਅੱਖਰ ਪੂਰੇ ਹੋ ਜਾਂਦੇ ਆ। ਅਗਰ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਜਪਜੀ ਸਾਹਿਬ ਨਹੀਂ ਪੜ੍ਹ ਸਕਦਾ, ਕੋਈ ਅਨਪੜ੍ਹ ਹੈ ਜਪਜੀ ਸਾਹਿਬ ਨਹੀਂ ਪੜ੍ਹ ਸਕਦਾ, ਉਹ ਮਨੁੱਖ ਮੂਲ ਮੰਤਰ ਦੀਆਂ ਇੱਕ ਓਂਕਾਰ ਤੋਂ ਲੈ ਕੇ ਨਾਨਕ ਹੋਸੀ ਪੀ ਸੱਚ ਤੱਕ 6 ਮਾਲਾ ਮੂਲ ਮੰਤਰ ਦੀਆਂ ਰੋਜ਼ ਫੇਰ ਦੇਵੇ, 180 ਮਾਲਾ ਮਹੀਨੇ ਵਿੱਚ ਪੂਰੀਆਂ ਹੋ ਜਾਣ ਤਾਂ ਉਹਦਾ ਸਹਿਜ ਪਾਠ ਪੂਰਾ ਹੋ ਜਾਂਦਾ। ਅਗਰ ਕੋਈ ਮੂਲ ਮੰਤਰ ਵੀ ਕਿਸੇ ਨੂੰ ਨਹੀਂ ਆਉਂਦਾ ਤਾਂ ਉਹ 80 ਮਾਲਾ ਵਾਹਿਗੁਰੂ ਮੰਤਰ ਦੀਆਂ ਫੇਰ ਦੇਵੇ ਤਾਂ ਉਹ ਮਨੁੱਖ ਦਾ ਸਹਿਜ ਪਾਠ ਪੂਰਾ ਹੋ ਜਾਂਦਾ। ਅਗਰ ਮਨੁੱਖ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ 51 ਪਾਠ ਇੱਕ ਮਹੀਨੇ ਵਿੱਚ ਕਰ ਦੇਵੇ ਤਾਂ ਸਹਿਜ ਪਾਠ ਪੂਰਾ ਹੋ ਜਾਂਦਾ। ਇੱਕ ਸਹਿਜ ਪਾਠ ਮਨੁੱਖ ਨੂੰ ਹਰੇਕ ਮਹੀਨੇ ਵਿੱਚ ਕਰਨਾ ਚਾਹੀਦਾ, ਇਹ ਤੋਂ ਘੱਟ ਹੋਵੇ ਤਾਂ ਸਾਧ ਸੰਗਤ ਉਹ ਵੀ ਠੀਕ ਹੈ, ਪਰ ਘੱਟ ਵਾਲੇ ਦੇ ਮਹਾਂਪੁਰਸ਼ ਕਹਿੰਦੇ ਅਰਦਾਸ ਬੇਨਤੀ ਛੇਤੀ ਗੁਰੂ ਸੁਣਦਾ ਨਹੀਂ ਹੈ। ਜਿਹਦਾ ਇੱਕ ਸਹਿਜ ਪਾਠ ਹੋ ਜਾਵੇ ਉਹਦੀ ਅਰਦਾਸ ਬੇਨਤੀ ਪਰਮੇਸ਼ਰ ਸੁਣ ਲੈਂਦਾ। ਤਾਂ ਸਤਿਗੁਰੂ ਜੀ ਨੇ ਕਿਹਾ ਤੀਰਥ ਸ਼ਬਦ ਵਿਚਾਰ, ਤੀਰਥ ਸ਼ਬਦ ਦੀ ਵਿਚਾਰ, ਜਿਨ੍ਹਾਂ ਗੁਰਮੁਖਾਂ ਦੇ ਸ਼ਬਦ ਦੀ ਵਿਚਾਰ ਠੀਕ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਬਹੁਤ ਸਾਰੇ ਮਹਾਂਪੁਰਖ ਆਪਣੀ ਆਪਣੀ ਅਵਸਥਾ ਅਨੁਸਾਰ ਕਰਦੇ। ਇੱਕ ਵਾਰੀ ਇੱਕ ਵਿਦਵਾਨ ਕਥਾ ਕਰਦਾ ਸੀ, ਅਨਾਜ ਮੰਗੂ ਸਤ ਸੀਕਾ, ਤੰਨਾ ਜੀ ਦੀ ਪਵਿੱਤਰ ਬਾਣੀ ਆ, ਉਹਨੇ ਅਰਥ ਕੀਤਾ ਕਿ ਤੰਨੇ ਨੇ ਸੱਤ ਵਾਰ ਖੇਤ ਵਾਹਿਆ ਹੋਵੇ ਤਾਂ ਕਹਿੰਦੇ ਉਹਦਾ ਅਨਾਜ ਕਹਿੰਦੇ ਚੰਗਾ ਹੁੰਦਾ, ਤੰਨੇ ਨੇ ਉਹ ਮੰਗਿਆ ਸੀ ਤਨ ਸੱਤ ਸੀਆਂ ਪਾਈਆਂ ਹੋਣ ਖੇਤ ਨੂੰ। ਉਸ ਵੇਲੇ ਮਸਤ ਬਾਬਾ ਭਗਤ ਸਿੰਘ ਜੀ ਜਿਹੜੇ ਜੈਤੇ ਵਾਲੀ ਵਾਲੇ ਸੰਤ ਮਹਾਰਾਜ ਜੀ ਹਰਖੋ ਵਾਲੀਆਂ ਦੇ ਚਰਨਾਂ 'ਚੋਂ ਬਰੋਸਾਈ ਸ਼ਖਸੀਅਤ ਸਨ, ਸੰਤ ਮਹਾਰਾਜ ਜੀ ਦੱਸਦੇ ਸੀ ਚੌਥੇ ਪਾਵੇ ਦੁਨੀਆਂ ਦੇ ਹਨ, ਉਹ ਪਰੇ ਬੈਠੇ ਸੁਣਦੇ ਸਨ। ਉਹਨਾਂ ਨੇ ਫਿਰ ਇੱਕ ਬਚਨ ਕੀਤਾ, ਕਹਿੰਦੇ ਤੰਨੇ ਨੇ 7 ਪੰਤਾਂ ਦਾ ਅੰਨ ਮੰਗਿਆ ਸੀ, ਕਦੀ ਅੱਜ ਮੱਕੀ ਦੀ ਰੋਟੀ ਹੈ, ਕੱਲ੍ਹ ਨੂੰ ਕਣਕ ਦੀ ਹੈ, ਪਰਸੋਂ ਨੂੰ ਬਾਜਰੇ ਦੀ ਹੈ, ਇੱਕ ਦਿਨ ਝਰੀ ਦੀ ਹੈ, ਇੱਕ ਦਿਨ ਰਲਾ ਕੇ ਹੈ, 7 ਪੰਤਾਂ ਦਾ ਅਨਾਜ ਮੰਗਿਆ। ਉਹਨਾਂ ਨੇ ਅਰਥ ਉਹਦਾ ਇਸ ਤਰ੍ਹਾਂ ਕੀਤਾ, ਅਰਥ ਆਪਣੀ ਆਪਣੀ ਅਵਸਥਾ ਦੇ ਅਨੁਸਾਰ ਮਹਾਂਪੁਰਖ ਜਿਹੜੇ ਸ਼ਬਦ ਦੀ ਵਿਚਾਰ ਕਰਦੇ ਆ, ਗੁਰੂਆਂ ਪੀਰਾਂ ਦੀ ਰਸਨਾ ਤੋਂ ਨਿਕਲੇ ਹੋਏ ਬਚਨ ਹੈ, ਉਹਨਾਂ ਬਚਨਾਂ ਦੀ ਵਿਚਾਰ ਕਰਕੇ ਮਨੁੱਖ ਸੰਸਾਰ ਨੂੰ ਤਰ ਸਕਦਾ। ਤੀਰਥ ਸ਼ਬਦ ਵਿਚਾਰ, ਤੀਰਥਾਂ 'ਤੇ ਜਾਣ ਵਾਲੇ ਪੁਰਖ ਕਹਿੰਦੇ ਸ਼ਬਦ ਜਿਹੜੇ ਗੁਰੂ ਨੇ ਬਖਸ਼ਿਸ਼ ਕੀਤੇ ਨੇ ਉਹਨਾਂ ਦੀ ਵਿਚਾਰ ਤੋਂ ਬਿਨਾਂ ਅੰਤਰ ਗਿਆਨ ਹੈ, ਸ਼ਬਦ ਦੀ ਵਿਚਾਰ ਕਰੇ ਅੰਦਰ ਮਨੁੱਖ ਨੂੰ ਮਨ ਦੇ ਅੰਦਰ ਗਿਆਨ ਪੈਦਾ ਹੋ ਜਾਂਦਾ। ਮਨ ਨੂੰ ਜਗਾਉਣ ਵਾਸਤੇ ਕਿਸੇ ਸੂਰਮੇ ਮਹਾਂਪੁਰਖ ਦੀ ਸੰਗਤ ਮਿਲ ਜਾਵੇ ਤਾਂ ਮਹਾਂਪੁਰਖ ਦੀ ਬਖਸ਼ਿਸ਼ ਹੋ ਜਾਵੇ। ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਾ ਪਰਾ ਕਰੇਜੇ ਸ਼ੇਖ। ਬੜੇ ਬੜੇ ਕੱਟੜਵਾਦ ਲੋਕ ਜਿਹੜੇ ਕਹਿੰਦੇ ਸਨ ਅਸੀਂ ਮਹਾਂਪੁਰਖਾਂ ਨੂੰ ਕਿਸੇ ਸੰਤ ਨੂੰ ਮੱਥਾ ਨਹੀਂ ਟੇਕਦੇ, ਉਹ ਸੰਤ ਮਹਾਰਾਜ ਜੀ ਹਰਖੋ ਵਾਲੀਆਂ ਦੇ ਚਰਨਾਂ ਵਿੱਚ ਐਸੇ ਆਏ, ਸਦਾ ਵਾਸਤੇ ਉਹਨਾਂ ਦੇ ਹੋ ਕੇ ਰਹਿ ਗਏ। ਐਸਾ ਤੀਰ ਮਾਰਿਆ ਉਹ ਕਿਸੇ ਪਾਸੇ ਜਾਣ ਜੋਗੇ ਹੀ ਨਹੀਂ ਰਹੇ। ਗੁੰਗਾ ਹੂਆ ਬਾਬਰਾ, ਬਹਿਰਾ ਹੂਆ ਕਾਨ, ਪਾਵੋ ਅਤੇ ਪਿੰਗਲ ਪਿਆ ਮਾਰਿਆ ਸਤਿਗੁਰ ਬਾਣ। ਸੂਰਮੇ ਸਤਿਗੁਰ ਦੀ ਨਿਸ਼ਾਨੀ ਹੈ ਕਿ ਜਗਿਆਸੂ ਦੇ ਤੀਰ ਮਾਰਨਾ ਕੋਈ ਜਾਣ ਜੋਗਾ ਕਿਸੇ ਪਾਸੇ ਰਹਿੰਦਾ ਹੀ ਨਹੀਂ, ਇਹ ਮਹਾਂਪੁਰਸ਼ ਦੀ ਨਿਸ਼ਾਨੀ ਹੈ। ਜਿਹੜੇ ਮਹਾਂਪੁਰਸ਼ ਬੰਦਗੀ ਵਿੱਚ ਰੱਬ ਦੀ ਬੰਦਗੀ ਕਰਦੇ ਹੈ ਉਹ ਚੱਲਦੇ ਫਿਰਦੇ ਤੀਰਥ ਗਿਣੇ ਗਏ ਆ। ਤੀਰਥ ਚੱਲਦਾ ਫਿਰਦਾ ਤੀਰਥ ਹੈ, ਜਿੱਥੇ ਜਾ ਕੇ ਪੈਰ ਰੱਖਿਆ ਤੀਰਥ ਬਣ ਗਿਆ। ਇਹ ਹੋਰ ਵੀ ਧਰਤੀ ਆਲੇ ਦੁਆਲੇ ਹੈ, ਉੱਥੇ ਧਰਤੀ ਨੂੰ ਕੋਈ ਮੱਥਾ ਨਹੀਂ ਟੇਕਦਾ,
ਇੱਥੇ ਜਦੋਂ ਤੁਸੀਂ ਅੰਦਰ ਵੜਦੇ ਹੋ, ਅੰਦਰ ਗੇਟ ਤੋਂ ਹੀ ਸਾਰੀ ਸੰਗਤ ਮੱਥਾ ਟੇਕਦੀ। ਧਰਤੀ ਦਾ ਭਾਗ ਹੈ, ਧਰਤੀ ਤੀਰਥ ਹੈ, ਜਿਹੜੀ ਧਰਤੀ ਨੂੰ ਦੁਨੀਆ ਮੱਥਾ ਟੇਕਦੀ ਉਹ ਧਰਤੀ ਤੀਰਥ ਹੈ। ਤਾਂ ਸਤਿਗੁਰੂ ਜੀ ਕਹਿੰਦੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਰ। ਗੁਰੂਆਂ ਪੀਰਾਂ ਨੇ ਸੱਚ ਦਾ ਗਿਆਨ ਸੰਸਾਰ ਦੇ ਲੋਕਾਂ ਨੂੰ ਦਿੱਤਾ। ਜਿਹੜੇ ਮਨੁੱਖ ਸੱਚ ਦੇ ਨਾਲ ਜੁੜ ਗਏ, ਸੱਚ ਦੇ ਨਾਲ ਜੁੜ ਗਏ, ਸੱਚ ਗੁਰਗਿਆਨ ਸਾਚਾ ਥਾਨ ਤੀਰਥ, ਜਿਹੜਾ ਸਰੀਰ ਸੱਚ ਹੀ ਬੋਲਣ ਲੱਗ ਗਿਆ, ਸੱਚ ਦੇ ਨਾਲ ਹੀ ਜੁੜ ਗਿਆ, ਉਹ ਤੀਰਥ ਬਣ ਗਿਆ। ਜਿਹੜੇ ਮਨੁੱਖ ਦੇ ਅੰਦਰ ਕਮੀ ਰਹਿ ਜਾਂਦੀ ਹੈ, ਜਿਹੜੇ ਮਨੁੱਖ ਦੇ ਅੰਦਰ ਝੂਠ ਦੀ ਅੰਸ਼ ਆ ਜਾਂਦੀ ਹੈ, ਉਹ ਤੀਰਥ ਨਹੀਂ ਹੈ। ਸਤਿਗੁਰੂ ਬਾਣੀ ਵਿੱਚ ਲਿਖਿਆ, ਮਿੱਥਿਆ ਨਾਹੀਂ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਤਿੰਨ ਚੀਜ਼ਾਂ ਸਤਿਗੁਰੂ ਜੀ ਨੇ ਦੱਸੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸਭ ਤੋਂ ਉੱਤਮ ਪਰਮੇਸ਼ੁਰ ਦਾ ਨਾਮ ਹੈ। ਜਿਨ੍ਹਾਂ ਪੁਰਖਾਂ ਨੇ ਪਰਮੇਸ਼ੁਰ ਦੇ ਨਾਮ ਨੂੰ ਜਪਿਆ, ਨਾਮ ਤੋਂ ਬਾਕੀ ਸਾਰੀਆਂ ਗੱਲਾਂ ਦੱਸੀਆਂ, ਸਾਰੀਆਂ ਥੱਲੇ ਦੱਸੀਆਂ ਨੇ ਸਤਿਗੁਰੂ ਜੀ ਨੇ। ਜਾਪ ਤਾਪ ਗਿਆਨ ਸਭ ਧਿਆਨ, ਖੱਟ ਸ਼ਾਸਤਰ ਸਿਮਰਤ ਵਿਖਿਆਨ, ਯੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਮਨ ਮੱਧੇ ਫਿਰਿਆ, ਅਨੇਕ ਪ੍ਰਕਾਰ ਕੀਏ ਬਹੁ ਯਤਨਾ, ਪੁੰਨ ਦਾਨ ਹੋਮੇ ਬਹੁ ਰਤਨਾ, ਸਰੀਰ ਕਟਾਏ ਹੋਮੇ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਇੱਕ ਵਾਰ ਦਾ ਮਤਲਬ ਹੈ ਇੱਕ ਜਨਮ ਪਰਮੇਸ਼ੁਰ ਦੇ ਨਾਮ ਦੇ ਨਾਲ ਜੁੜ ਜਾਵੇ। ਬਹੁਤ ਜਨਮ ਵਿਛਰੇ ਥੇ ਮਾਧੋਏ ਜਨਮ ਤੁਮਾਰੇ ਲੇਖੇ। ਕਲਯੁੱਗ ਦੇ ਅੰਦਰ ਤਾਂ ਪਰਮੇਸ਼ੁਰ ਪਾਉਣਾ ਸੌਖਾ ਹੈ ਸਾਧ ਸੰਗਤ, ਇਹਦੇ ਵਿੱਚ ਦੁਨੀਆ ਘੱਟ ਤੁਰਦੀ ਹੈ, ਘੋਰ ਕਲਯੁੱਗ ਹੈ। ਪਿਛਲਿਆਂ ਯੁੱਗਾਂ ਦੇ ਲੋਕ ਇਹ ਬੇਨਤੀਆਂ ਕਰਦੇ ਸੀ, ਸਾਨੂੰ ਮਹਾਰਾਜ ਕਲਯੁੱਗ ਦੇ ਅੰਦਰ ਜਨਮ ਮਿਲ ਜਾਵੇ। ਸਤਯੁੱਗ ਦੇ ਅੰਦਰ 10,000 ਵਰਸ ਕੋਈ ਬੰਦਗੀ ਕਰਦਾ ਸੀ ਤਾਂ ਰੱਬ ਦੇ ਨਾਲ ਉਹਦਾ ਮੇਲ ਹੁੰਦਾ ਸੀ, ਰੱਬ ਦੇ ਦਰਸ਼ਨ ਹੁੰਦੇ ਸਨ। ਉਹਦੇ ਤੋਂ ਬਾਅਦ ਤ੍ਰੇਤੇ ਯੁੱਗ ਦੇ ਅੰਦਰ 1,000 ਵਰਸ ਕੋਈ ਬੰਦਗੀ ਕਰਦਾ ਸੀ ਤਾਂ ਪਰਮੇਸ਼ੁਰ ਦੇ ਦਰਸ਼ਨ ਹੁੰਦੇ ਸਨ। ਉਹਦੇ ਤੋਂ ਬਾਅਦ ਦੁਆਪਰ ਯੁੱਗ ਵਿੱਚ 100 ਵਰਸ ਕੋਈ ਬੰਦਗੀ ਕਰਦਾ ਸੀ ਤਾਂ ਰੱਬ ਦੇ ਦਰਸ਼ਨ ਹੁੰਦੇ ਸਨ। ਕਲਯੁੱਗ ਵਿੱਚ ਇੰਨੇ ਸਾਧ ਸੰਗਤ ਦੀ ਸੌਖਾ ਕੰਮ ਹੈ ਕਿ 24 ਘੰਟੇ 8 ਪਹਿਰ ਸੰਕਲਪ ਵਿਕਲਪ ਤੋਂ ਬਿਨਾਂ ਸਰੀਰ ਇੱਕ ਸੁੰਨ ਹੋ ਜਾਵੇ, ਇੱਕ ਮਨ ਹੋ ਜਾਵੇ, ਅੰਦਰ ਕੋਈ ਸੰਕਲਪ ਵਿਕਲਪ ਨਾ ਆਵੇ, 8 ਪਹਿਰ ਸਰੀਰ ਜਿਹੜਾ ਪਰਮੇਸ਼ੁਰ ਦੀ ਬੰਦਗੀ ਨਾਲ ਜੁੜ ਜਾਵੇ, ਰੱਬ ਸਾਹਮਣੇ ਆ ਕੇ ਖੜ੍ਹਾ ਹੋਵੇ। ਇੰਨਾ ਸੌਖਾ ਕੰਮ ਹੈ ਕਲਯੁੱਗ ਦੇ ਅੰਦਰ। ਪਰ ਅੱਜ ਦੁਨੀਆ ਤੁਰਦੀ ਬਹੁਤ ਘੱਟ ਹੈ। ਜਿਹੜੇ ਲੋਕ ਨੈੱਟ ਵਿੱਚ ਵੜ ਗਏ ਉਹ ਤਾਂ ਨਰਕਾਂ ਦਾ ਵੀਜ਼ਾ ਲੈ ਲਿਆ ਉਹਨਾਂ ਨੇ ਤਾਂ। ਸਾਧ ਸੰਗਤ ਇਸੇ ਕਰਕੇ ਕੰਮ ਔਖਾ ਹੈ ਕਿ ਕਲਯੁੱਗ ਦੇ ਅੰਦਰ ਦੁਨੀਆ ਤੁਰਦੀ ਬਹੁਤ ਘੱਟ ਹੈ, ਗਿਆਨ ਲੈਣ ਵਾਲੇ ਬਹੁਤ ਘੱਟ ਹੈ, ਸ਼ਬਦ ਦੀ ਵਿਚਾਰ ਸੁਣਨ ਵਾਲੇ ਬਹੁਤ ਘੱਟ ਹੈ। ਤਾਂ ਕਲਯੁੱਗ ਹੋਰ ਕਲਯੁੱਗ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੱਡੀ ਕਿਰਪਾ ਕੀਤੀ ਹੈ। ਇਸ ਯੁੱਗ ਦੇ ਅੰਦਰ ਜਿਨ੍ਹਾਂ ਨੂੰ ਪਰਮੇਸ਼ੁਰ ਦੇ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ, ਜਿਹੜੇ ਬਾਣੀ ਪੜ੍ਹਦੇ ਆ, ਸਮਝ ਲਓ ਵੱਡੇ ਭਾਗਾਂ ਵਾਲੇ ਹੈ। ਪਿਛਲੇ ਜਿਹੜੇ 1,000 ਵਰਸ ਤਪੱਸਿਆ ਕਰਦੇ ਸੀ ਉਹਦੇ ਨਾਲੋਂ ਤੁਸੀਂ ਸਾਧ ਸੰਗਤ ਥੋੜ੍ਹੇ ਸਮੇਂ 'ਚ ਹੀ ਉਹ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ ਜਿਹੜੀਆਂ ਪਿਛਲਿਆਂ ਯੁੱਗਾਂ ਵਿੱਚ ਸਹਿਜੇ ਪ੍ਰਾਪਤ ਨਹੀਂ ਹੁੰਦੀਆਂ ਸੀ। ਇਸ ਕਰਕੇ ਜਿਹੜੇ ਜਿਹੜੇ ਗੁਰਮੁਖ ਪਰਮੇਸ਼ੁਰ ਦੇ ਨਾਮ ਦੀ ਵਿਚਾਰ ਨੂੰ ਸੁਣਦੇ ਆ, ਤਾਂ ਸਤਿਗੁਰੂ ਜੀ ਨੇ ਕਿਹਾ ਸਭ ਤੋਂ ਪਹਿਲਾਂ ਸੱਚ ਹੈ। ਜਿਹੜਾ ਮਨੁੱਖ ਝੂਠ ਬੋਲਦਾ ਉਹ ਪਹਿਲੀ ਪੌੜੀ 'ਤੇ ਹੀ, ਨਾਮ ਜਪਣ ਦੀਆਂ 3 ਪੌੜੀਆਂ ਨੇ, 3 ਪੌੜੀਆਂ 'ਤੇ ਪਹਿਲੀ ਪੌੜੀ 'ਤੇ ਮਨੁੱਖ ਫੇਲ ਹੈ ਅਗਰ ਸੱਚ ਨਹੀਂ ਬੋਲਦਾ। ਮਿੱਥਿਆ ਨਾਹੀਂ ਰਸਨਾ ਪਰਸ, ਜੀਵ ਝੂਠ ਨਾਲ ਸਪਰਸ਼ ਨਾ ਕਰੀ ਕਰਦਾ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ, ਜਿਸ ਤੋਂ ਦੇਹ ਤਿਸ ਮਿਲੇ ਸੱਚ, ਤਾਂ ਤਿੰਨੀ ਸੱਚ ਕਮਾਇਆ। ਸਤਿਗੁਰ ਮਿਲੀਏ ਸੱਚ ਪਾਇਆ, ਜਿਨ ਕੇ ਹਿਰਦੇ ਸੱਚ ਵਸਾਇਆ। ਮੂਰਖ ਸੱਚ ਨਾ ਜਾਣਨੀ, ਮਨ ਮੁੱਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਕਹੇ ਨਾਨਕ ਜਿਨੀ ਸੱਚ ਤਜਿਆ, ਕੂੜੇ ਲਾਗੇ ਤਿੰਨੀ ਜਨਮ ਜੂਏ ਹਾਰਿਆ। ਤਾਂ ਸਤਿਗੁਰੂ ਜੀ ਕਹਿੰਦੇ ਸਤਿਗੁਰ ਅੰਦਰ ਪਰਮੇਸ਼ੁਰ ਦੇ ਜਿਹੜਾ ਸਤਿਗੁਰ ਹੈ ਉਹਦੇ ਅੰਦਰ ਸੱਚ ਹੈ। ਜੇ ਸੱਚ ਦੀ ਪ੍ਰਾਪਤੀ ਕਰਨੀ ਤਾਂ ਸਤਿਗੁਰ ਦੇ ਨਾਲ ਜੁੜਨਾ ਪਊ। ਜਿਹੜਾ ਝੂਠ ਬੋਲਦਾ, ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾਵੇ, ਕੋਈ ਖੰਡ ਖਾਈ ਜਾਵੇ, ਜਿੰਨੀ ਮਰਜ਼ੀ ਤਾਂ ਸ਼ੂਗਰ ਦੀਆਂ ਦਵਾਈਆਂ ਖਾਈ ਜਾਵੇ, ਬਿਮਾਰੀ ਨੂੰ ਕਦੀ ਫਰਕ ਨਹੀਂ ਪੈਂਦਾ। ਇਸੇ ਤਰ੍ਹਾਂ ਬਾਣੀ ਭਾਵੇਂ ਥੋੜ੍ਹੀ ਪੜ੍ਹ ਲਵੇ, ਪਹਿਲਾਂ ਜੀਵ ਨੂੰ ਝੂਠ 'ਤੇ ਸੰਕੋਚ ਕਰੇ। ਝੂਠ ਭਾਵੇਂ ਹਾਸੇ ਭਾਣੇ ਬੋਲ ਦੇਈਏ,
ਚਾਹੇ ਝੂਠ ਜਿਹੜਾ ਹੈ ਜਾਣ ਬੁੱਝ ਕੇ ਬੋਲ ਦੇਈਏ, ਜਿੱਦਾਂ ਜ਼ਹਿਰ ਹੈ ਕਿਸੇ ਨੂੰ ਠਾਸੇ ਭਾਣੇ ਖਾ ਲਵੇ ਉਨਾ ਹੀ ਅਸਰ ਕਰਦੀ ਹੈ, ਜ਼ਹਿਰ ਧੱਕੇ ਨਾ ਕਿਸੇ ਦੇ ਅੰਦਰ ਸੁੱਟ ਦੇਈਏ ਤਾਂ ਵੀ ਉਨਾ ਅਸਰ ਕਰਦੀ ਹੈ, ਝੂਠ ਠਾਸੇ ਭਾਣੇ ਬੋਲ ਦੇਈਏ ਤਾਂ ਵੀ ਉਨਾ ਅਸਰ ਕਰਦਾ, ਜਾਣ ਬੁੱਝ ਕੇ ਝੂਠ ਬੋਲ ਦੇਈਏ ਤਾਂ ਵੀ ਉਨਾ ਹੀ ਅਸਰ ਕਰਦਾ। ਸਭ ਤੋਂ ਪਹਿਲਾਂ ਜਿਹੜੇ ਨਾਮ ਨਾਲ ਜੁੜਨ ਵਾਲੇ ਪੁਰਖ ਹੈ ਉਹਨਾਂ ਵਾਸਤੇ ਪਹਿਲੀ ਪੌੜੀ ਹੈ, ਜੋ ਅੰਨ ਦਿਨ ਹਿਰਦੇ ਨਾਮ 'ਤੇ ਆਵੇ ਸਫਲ ਤਿਨ੍ਹਾਂ ਕਾ ਜਨਮ ਪਿਆ। ਉਹ ਆਪ ਤਰੇ ਸ੍ਰਿਸ਼ਟ ਸਭ ਤਾਰੀ ਕੁੱਲ ਵੀ ਪਾਰ ਪਿਆ। ਨਾਮ ਜਪਣ ਵਾਸਤੇ ਜਿਹੜੀਆਂ ਰਸਤੇ ਦੀਆਂ ਰੁਕਾਵਟਾਂ ਨੇ ਉਹਨਾਂ ਨੂੰ ਮਹਾਂਪੁਰਸ਼ ਦੱਸਦੇ, ਤੇਰੇ ਜਿਹੜੀ ਸੁਰਤ ਹੈ ਸ਼ਬਦ ਨੂੰ ਕਿਉਂ ਨਹੀਂ ਫੜਦੀ, ਇਹਦੇ ਵਿੱਚ ਰੁਕਾਵਟ ਕੀ ਆ, ਉਹ ਦੱਸਦੇ ਆ ਇਹਦੇ ਵਿੱਚ ਰੁਕਾਵਟ ਹੈ ਕਿ ਤੂੰ ਸੱਚ ਦੇ ਨਾਲ ਜੁੜੇਗਾ ਅਤੇ ਸੱਚੇ ਪਰਮੇਸ਼ਰ ਨਾਲ ਜੁੜ ਜਾਵੇਂਗਾ। ਦੁਆਪਰ ਵਿੱਚ ਪਾਂਡਵਾਂ ਦੇ ਵਿੱਚੋਂ ਯੁਧਿਸ਼ਠਰ ਜਿਹੜਾ ਸੀ ਉਹਨੇ ਸਾਰੀ ਜ਼ਿੰਦਗੀ ਦੇ ਵਿੱਚ ਝੂਠ ਨਹੀਂ ਬੋਲਿਆ, ਔਰ ਇੱਕ ਵਾਰੀ ਝੂਠ ਬੁਲਾਇਆ ਗਿਆ ਉਹ ਵੀ ਧੋਖੇ ਦੇ ਨਾਲ ਉਹਦੇ ਤੋਂ ਬੁਲਾ ਦਿੱਤਾ। ਤੁਸੀਂ ਜਿਨ੍ਹਾਂ ਨੇ ਸ਼ਾਇਦ ਮਹਾਂਭਾਰਤ ਦੇਖਿਆ ਹੋਵੇ, ਕਿਉਂਕਿ ਸਾਰਾ ਹਿੰਦੂ ਇਤਿਹਾਸ ਪੜ੍ਹਨਾ ਪਵੇਗਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਕਰੀਏ, ਅਤੇ ਸਾਰਾ ਹਿੰਦੂ ਇਤਿਹਾਸ ਹੈ ਉਹਦੇ ਤੋਂ ਬਿਨਾਂ ਕਥਾ ਨਹੀਂ ਹੋ ਸਕਦੀ। ਜਿਹੜਾ ਕੌਰਵਾਂ ਦੇ ਪਾਂਡਵਾਂ ਦਾ ਇੱਕ ਹਾਥੀ ਸੀ ਉਹਦਾ ਨਾਮ ਸੀ ਅਸ਼ਵਥਾਮਾ, ਜਿਹੜਾ ਦਰੋਣਾਚਾਰਜ ਦਾ ਪੁੱਤਰ ਸੀ ਉਹਦਾ ਨਾਮ ਵੀ ਅਸ਼ਵਥਾਮਾ ਸੀ। ਦਰੋਣਾਚਾਰਜ ਜਦੋਂ ਚੜ੍ਹਿਆ ਜੰਗ ਨੂੰ ਪਾਂਡਵਾਂ ਦੇ ਨਾਲ ਜੰਗ ਕਰਨ ਵਾਸਤੇ, ਪਾਂਡਵਾਂ ਨੇ ਕਿਹਾ ਵੀ ਸਾਡਾ ਗੁਰੂ ਹੈ, ਸਾਡੀ ਇਹਦੇ ਮੂਹਰੇ ਪੇਸ਼ ਜਾਣੀ ਨਹੀਂ ਹੈ। ਉਹਨਾਂ ਨੇ ਰੌਲੀ ਪਾ ਦਿੱਤੀ ਕਿ ਅਸ਼ਵਥਾਮਾ ਮਰ ਗਿਆ। ਸਾਧ ਸੰਗਤ ਜੀ ਦੇਖੋ ਵੱਡੀ ਹੈਰਾਨੀ ਦੀ ਗੱਲ ਹੈ, ਪੁੱਤਰ ਮਰਿਆ ਹੋਇਆ ਦੇਖਿਆ ਨਹੀਂ ਹੈ, ਕੇਵਲ ਮਰੇ ਹੋਏ ਪੁੱਤਰ ਦੀ ਮੌਤ ਸੁਣ ਕੇ ਹੀ ਮੋਹ ਦੀ ਤੰਦ ਵਿੱਚ ਫਸ ਕੇ ਦਰੋਣਾਚਾਰਜ ਜੰਗ ਛੱਡ ਗਏ। ਐਡੇ ਐਡੇ ਮਹਾਰਥੀ ਸੁਣ ਕੇ ਮੋਹ ਦੀ ਤੰਦ ਵਿੱਚ ਫਸੇ, ਉਹਨਾਂ ਨੇ ਕਿਹਾ ਵੀ ਅਸ਼ਵਥਾਮਾ ਮਰ ਗਿਆ। ਉਹ ਕਹਿਣ ਲੱਗਿਆ ਮੈਂ ਤੁਹਾਡਾ ਸੱਚ ਨਹੀਂ ਮੰਨਦਾ, ਯੁਧਿਸ਼ਠਰ ਕਹਿ ਦੇਵੇ। ਯੁਧਿਸ਼ਠਰ ਨੂੰ ਲਿਆਂਦਾ, ਉਹਨੇ ਕਿਹਾ ਵੀ ਅਸ਼ਵਥਾਮਾ ਹੋਤੋ ਨਰੋ ਕੁੰਚਰੋ, ਪਤਾ ਨਹੀਂ ਅਸ਼ਵਥਾਮਾ ਤਾਂ ਮਰ ਗਿਆ, ਇਹਨਾਂ ਦਾ ਹਾਥੀ ਮਰ ਗਿਆ ਸੀ, ਇਹ ਨਹੀਂ ਮੈਨੂੰ ਪਤਾ ਹਾਥੀ ਹੈ ਕਿ ਬੰਦਾ, ਇਹ ਨਹੀਂ ਮੈਨੂੰ ਪਤਾ। ਦਰੋਣਾਚਾਰਜ ਨੇ ਜੰਗ ਛੱਡ ਦਿੱਤਾ ਸੀ, ਇੱਕ ਵਾਰ ਝੂਠ ਯੁਧਿਸ਼ਠਰ ਨੇ ਬੋਲਿਆ ਅਤੇ ਸਾਧ ਸੰਗਤ ਉਹਦਾ ਸੱਜਾ ਗੂਠਾ ਗਲ ਗਿਆ ਸੀ, ਬਾਕੀ ਪਾਂਡਵ ਸਾਰੇ ਬਰਫ਼ ਦੇ ਵਿੱਚ ਗਲ ਗਏ। ਜਿਹੜੇ ਸੱਚ ਦੇ ਨਾਲ ਜੁੜ ਜਾਂਦੇ ਹੈ ਉਹਨਾਂ ਨੂੰ ਪਾਣੀ ਡੋਬਦਾ ਨਹੀਂ ਹੈ, ਅੱਗ ਸਾੜਦੀ ਨਹੀਂ ਹੈ, ਬਰਫ਼ ਉਹਨਾਂ ਨੂੰ ਗਾਲਦੀ ਨਹੀਂ ਹੈ, ਉਹਦਾ ਸਰੀਰ ਸਾਰਾ ਜੀਵਨ ਉਹਨੇ ਸੱਚ ਬੋਲਿਆ। ਤਾਂ ਸਤਿਗੁਰੂ ਕਹਿੰਦੇ, ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜਿਹੜੇ ਸੱਚ ਨੂੰ ਛੱਡ ਗਏ, ਜਿਹੜੇ ਸੰਸਾਰ ਨਾਲ ਜੁੜ ਗਏ, ਇਹ ਕਹਿੰਦੇ ਜੂਹੇ ਵਿੱਚ ਜਨਮ ਹਾਰ ਗਏ। ਕਹੇ ਨਾਨਕ ਜਿਨੀ ਸੱਚ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਤਾਂ ਪਹਿਲੀ ਪੌੜੀ ਹੈ, ਸਾਲ ਵਿੱਚ ਤਿੰਨ ਵਸਤੂ ਪਈਏ ਪਈਓ ਸੱਤ ਸੰਤੋਖ ਵਿਚਾਰੋ। ਪਹਿਲਾਂ ਸਭ ਤੋਂ ਸੱਚ ਦੀ ਪੌੜੀ ਹੈ, ਸੱਚ 'ਤੇ ਸੰਕੋਚ ਕਰੇ। ਕਲਯੁੱਗ ਦੇ ਅੰਦਰ ਹੁਣ ਫੋਨ ਤਾਂ ਸਾਰਿਆਂ ਦੀ ਜੇਬ 'ਚ ਹੀ ਹੈ, ਸਭ ਤੋਂ ਵੱਡਾ ਝੂਠ ਤਾਂ ਇਹੀ ਹੈ। ਸੰਕੋਚ ਕਰਿਆ ਕਰੋ ਜੀਭ ਦੇ ਨਾਲ, ਜੇ ਬਾਣੀ ਪੜ੍ਹਨੀ ਹੈ ਸੰਕੋਚ ਕਰਿਆ ਕਰੋ ਝੂਠ ਬੋਲਣ 'ਤੇ। ਮਹਾਂਪੁਰਖ ਕਹਿੰਦੇ ਹੁੰਦੇ ਸੀ ਕਿਸੇ ਦੀ ਜਾਨ ਬਚ ਜਾਵੇ ਤਾਂ ਭਾਵੇਂ ਝੂਠ ਬੋਲ ਦੇਵੇ ਤਾਂ ਵੱਖਰੀ ਗੱਲ ਹੈ, ਕਿਸੇ ਦੀ ਜਾਨ ਬਚਦੀ ਹੈ। ਜੇ ਝੂਠ ਬੋਲ ਕੇ ਕਿਸੇ ਦੀ ਜਾਨ ਜਾਂਦੀ ਹੋਵੇ ਤਾਂ ਫਿਰ ਉਹ ਵੱਡਾ ਪਾਪ ਹੋ ਜਾਂਦਾ। ਕਹਿਣ ਲੱਗੇ ਕਿਸੇ ਦੀ ਜਾਨ ਹੀ ਜਾਂਦੀ ਹੋਵੇ ਤਾਂ ਝੂਠ ਬੋਲ ਦੇਵੇ, ਜੇ ਆਪਣੇ ਰੁਜ਼ਗਾਰ ਵਾਸਤੇ, ਆਪਣੇ ਸੁੱਖ ਵਾਸਤੇ, ਆਪਣੇ ਸਰੀਰ ਦੇ ਸੁੱਖਾਂ ਸੁੱਖ ਦੇਣ ਵਾਸਤੇ, ਧੀਆਂ ਪੁੱਤਰਾਂ ਪਰਿਵਾਰਕ ਮੋਹ ਦੇ ਸੁੱਖ ਵਾਸਤੇ ਮਨੁੱਖ ਝੂਠ ਦਾ ਆਸਰਾ ਲੈ ਲਵੇ ਤਾਂ ਪਹਿਲੀ ਪੌੜੀ 'ਤੇ ਫੇਲ ਹੈ, ਨਾਮ ਨਹੀਂ ਜਪਿਆ ਜਾ ਸਕਦਾ ਉਹਦੇ ਕੋਲੋਂ। ਨਾਮ ਤਾਂ ਸੱਚ ਦੇ ਨਾਲ ਜੁੜਨਾ, ਅਗਰ ਸੱਚ ਨਾਲ ਜੁੜਨਾ ਤਾਂ ਝੂਠ ਦੀ ਪੌੜੀ ਛੱਡਣੀ ਪਵੇਗੀ। ਸਤ ਸੰਤੋਖ ਵਿਚਾਰੋ, ਦੂਜਾ ਹੈ ਸੰਤੋਖ। ਜਿਹੜਾ ਮਨੁੱਖ ਸੱਚ ਨਾਲ ਜੁੜ ਜਾਂਦਾ ਕੁਦਰਤੀ ਗੱਲ ਹੈ ਸੰਤੋਖੀ ਹੋ ਜਾਵੇ, ਜਿਹੜਾ ਸੱਚ ਨਾਲ ਜੁੜਿਆ ਉਹ ਸੰਤੋਖੀ ਹੋਵੇਗਾ। ਉਹ ਵਿਹਾਰ ਵਿੱਚ ਝੂਠ ਬੋਲਦਾ ਹੀ ਨਹੀਂ ਹੈ, ਉਹ ਵਿਹਾਰ ਵਿੱਚ ਝੂਠ ਬੋਲਦਾ ਨਹੀਂ। ਸੰਤੋਖੀ ਬੰਦੇ ਬੜੇ ਹੋਏ ਨੇ ਸਾਧ ਸੰਗਤ, ਤੁਸੀਂ ਕਦੀ ਦਰਬਾਰ ਸਾਹਿਬ ਜਾਓ, ਉੱਥੇ ਇੱਕ ਮਨਸਾ ਸਿੰਘ ਰਾਗੀ ਦੀ ਫੋਟੋ ਲੱਗੀ ਹੈ, ਸ਼ਾਇਦ ਹੁਣ ਉੱਥੇ ਅਜਾਇਬ ਘਰ ਵਿੱਚ ਲੱਗੀ ਹੋਵੇਗੀ, ਅੱਗੇ ਤਾਂ ਲੱਗੀ ਹੋਈ ਸੀ। ਮਨਸਾ ਸਿੰਘ ਰਾਗੀ ਦਰਬਾਰ ਸਾਹਿਬ ਕੀਰਤਨ ਕਰਦਾ ਹੁੰਦਾ ਸੀ, ਮਹਾਰਾਜਾ ਰਣਜੀਤ ਸਿੰਘ ਗਿਆ ਦਰਸ਼ਨ ਕਰਨ ਵਾਸਤੇ, ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਿਆ, ਔਰ ਮੱਥਾ ਟੇਕ ਕੇ ਮਹਾਰਾਜਾ ਰਣਜੀਤ ਸਿੰਘ ਨੇ ਆ ਬਾਕੀ ਸੇਵਾਦਾਰਾਂ ਨੂੰ, ਪ੍ਰਬੰਧਕਾਂ ਨੂੰ ਪੁੱਛਿਆ ਵੀ ਮੇਰੇ ਲਾਇਕ ਕੋਈ ਸੇਵਾ ਦੱਸੋ ਜਿਹੜੀ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਅਸਥਾਨ ਦੀ ਕਰ ਸਕਾਂ।
ਉਸ ਵੇਲੇ 16 ਕੁਇੰਟਲ 64 ਕਿਲੋ ਸੋਨਾ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ 'ਤੇ ਲਾਇਆ ਸੀ। ਜਿਹੜੀ ਚੰਗੀ ਕੋਈ ਚੀਜ਼ ਉਹਨੂੰ ਦਿਖਦੀ ਸੀ ਉਹ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਭੇਜਦਾ ਸੀ। ਇੱਕ ਵਾਰ ਚੰਦੋਆ ਸੀ, 1 ਲੱਖ ਰੁਪਈਏ ਦਾ ਉਸ ਵੇਲੇ ਕੀਮਤ ਸੀ। ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਲੱਗਿਆ, ਉੱਪਰ ਨੂੰ ਨਿਗਾਹ ਮਾਰੀ, ਕਹਿਣ ਲੱਗਿਆ ਵੀ ਐਸਾ ਕੀਮਤੀ ਚੰਦੋਆ ਤਾਂ ਗੁਰੂ ਰਾਮਦਾਸ ਮਹਾਰਾਜ ਦੀ ਸੀਸ 'ਤੇ ਲੱਗਣਾ ਚਾਹੀਦਾ ਸੀ। ਉਹ ਚੰਦੋਆ ਲਾ ਕੇ ਦਰਬਾਰ ਸਾਹਿਬ ਭੇਜ ਦਿੱਤਾ। ਪ੍ਰਬੰਧਕਾਂ ਨੇ ਲਾਇਆ ਨਹੀਂ, ਕਹਿਣ ਲੱਗੇ ਵੀ ਤੇਰੇ ਉੱਪਰ ਇੱਕ ਵਾਰ ਲੱਗ ਚੁੱਕਿਆ ਹੈ, ਗੁਰੂ ਰਾਮਦਾਸ ਮਹਾਰਾਜ 'ਤੇ ਲੱਗੇਗਾ ਨਹੀਂ। ਉਹ ਚੰਦੋਆ ਬਹੁਤ ਸਮਾਂ ਪਿਆ ਰਿਹਾ, ਅਟੈਕ ਵੇਲੇ 84 ਵਿੱਚ ਉਹ ਚੰਦੋਆ ਸੜਿਆ। ਬੜੀਆਂ ਬੜੀਆਂ ਕੀਮਤੀ ਚੀਜ਼ਾਂ ਉਸ ਵੇਲੇ ਖਰਾਬ ਹੋ ਗਈਆਂ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਮੇਰੇ ਲਾਇਕ ਕੋਈ ਸੇਵਾ ਦੱਸੋ। ਪ੍ਰਬੰਧਕਾਂ ਨੇ ਕਿਹਾ ਵੀ ਇੱਕ ਸਾਡਾ ਕੀਰਤਨੀਆ ਮਨਸਾ ਸਿੰਘ ਉਹਦਾ ਨਾਮ ਹੈ, ਉਹਦੀ ਹਾਲਤ ਬਹੁਤ ਮਾੜੀ ਆ, ਬਾਲਣ ਲੱਕੜਾਂ ਦਾ ਭਾਰਾ ਲਿਆਉਂਦਾ ਅਤੇ ਵੇਚ ਕੇ ਆਪਣਾ ਰੋਟੀ ਪਾਣੀ ਦਾ ਗੁਜ਼ਾਰਾ ਕਰਦਾ। ਇੱਥੋਂ ਤੱਕ ਉਹਦੀ ਹਾਲਤ ਮਾੜੀ ਹੈ ਕਿ ਉਹਦੇ ਕੋਲ ਤਵਾ ਵੀ ਹੈ ਨਹੀਂ, ਠੀਕਰੇ 'ਤੇ ਰੋਟੀ ਪਕਾਉਂਦਾ। ਅਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ, ਹੋ ਗਏ ਗੁਰੂ ਰਾਮਦਾਸ ਮਹਾਰਾਜ ਦਾ ਕੀਰਤਨੀਆ ਔਰ ਉਹਦੀ ਹਾਲਤ ਇਹ ਹੋਵੇ। ਉਹਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ, ਉਹਨੂੰ 1 ਲੱਖ ਰੁਪਈਏ ਦੀ ਥੈਲੀ ਮੇਰੇ ਖਜ਼ਾਨੇ ਵਿੱਚੋਂ ਦੇ ਦਿੱਤੀ ਜਾਵੇ। ਉਹ ਪ੍ਰਬੰਧਕ ਕਹਿਣ ਲੱਗੇ, ਮਹਾਰਾਜ ਸੰਤੋਖੀ ਬੜਾ, ਉਹ ਸੰਤੋਖੀ ਬੜਾ ਉਹਨੇ ਲੈਣੀ ਨਹੀਂ ਹੈ। ਕਹਿਣ ਲੱਗੇ, ਇੱਦਾਂ ਦਾ ਇੱਕ ਵਿਧੀ ਬਣਾਓ ਕਿ ਉਹਨੂੰ ਤੁਸੀਂ ਪ੍ਰਸ਼ਾਦਾ ਭਰ ਜਾਓ, ਪ੍ਰਸ਼ਾਦਾ ਵੀ ਤੁਸੀਂ ਸਾਡੇ ਘਰ ਪ੍ਰਸ਼ਾਦਾ ਛਕਿਓ, ਜਾਂ ਪ੍ਰਸ਼ਾਦਾ ਛਕਣ ਵਾਸਤੇ ਆਊਗਾ ਅਤੇ ਜਾਣ ਲੱਗੇ ਇਹਨੂੰ ਸਨਮਾਨਿਤ ਕਰ ਦੇਵਾਂਗੇ। ਅਤੇ ਗੁਰੂ ਰਾਮਦਾਸ ਮਹਾਰਾਜ ਦਾ ਕੀਰਤਨੀਆ ਹੈ ਅਤੇ ਸਾਧ ਸੰਗਤ ਉਹਨਾਂ ਨੇ ਪ੍ਰਬੰਧ ਕਰ ਲਿਆ, ਸਮਾਨ ਸਾਰਾ ਤਿਆਰ ਕਰ ਲਿਆ। ਮਾਨਸਾ ਸਿੰਘ ਰਾਗੀ ਨੂੰ ਸੁਨੇਹਾ ਦੇਣ ਵਾਸਤੇ ਇੱਕ ਜਿਨ੍ਹਾਂ ਦੇ ਘਰ ਪ੍ਰਸ਼ਾਦਾ ਸੀ ਉਹਨੇ ਜਾ ਕੇ ਸੁਨੇਹਾ ਦਿੱਤਾ। ਮਾਨਸਾ ਸਿੰਘ ਨੂੰ ਕਹਿਣ ਲੱਗੇ, ਜੀ ਸਾਡੇ ਘਰ ਤੁਸੀਂ ਪ੍ਰਸ਼ਾਦਾ ਛਕਣਾ। ਉਹ ਮਾਨਸਾ ਸਿੰਘ ਕਹਿਣ ਲੱਗਿਆ, ਜੀ ਮੈਂ ਤਾਂ ਕਿਸੇ ਦੇ ਪ੍ਰਸ਼ਾਦਾ ਛਕਦਾ ਨਹੀਂ, ਮੈਂ ਤਾਂ ਆਪਣੇ ਹੱਥਾਂ ਨਾਲ ਪ੍ਰਸ਼ਾਦਾ ਬਣਾ ਕੇ ਛਕਦਾ। ਅਤੇ ਜਦੋਂ ਉਹਨੇ ਪ੍ਰਸ਼ਾਦਾ ਨਾ ਮਨਜ਼ੂਰ ਕੀਤਾ ਤਾਂ ਮਾਨਸਾ ਸਿੰਘ ਨੂੰ ਪਤਾ ਲੱਗਿਆ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਉਹਨੇ ਸਾਰੀ ਖਬਰ ਮਿਲ ਗਈ, 1 ਲੱਖ ਰੁਪਈਆ ਤੈਨੂੰ ਉਹ ਦਿੰਦਾ ਸੀ, ਹੁਣ ਵਿਧੀ ਬਣਾਈ ਹੈ ਕਿ ਤੈਨੂੰ 1 ਲੱਖ ਰੁਪਈਆ ਦੇ ਕੇ ਸਨਮਾਨਿਤ ਕਰਨਾ। ਜਦੋਂ ਮਹਾਰਾਜਾ ਰਣਜੀਤ ਸਿੰਘ ਆਇਆ ਆਪਣੇ ਦਿੱਤੇ ਹੋਏ ਸਮੇਂ 'ਤੇ, ਉਹਨਾਂ ਨੇ ਮਾਨਸਾ ਸਿੰਘ ਨੂੰ ਸੁਨੇਹਾ ਦਿੱਤਾ ਅਤੇ ਮਾਨਸਾ ਸਿੰਘ ਨੇ ਸੁਨੇਹਾ ਉਹਨੂੰ ਕਿਹਾ ਵੀ ਮੈਂ ਨਹੀਂ ਆ ਸਕਦਾ, ਮੈਂ ਪ੍ਰਸ਼ਾਦਾ ਕਿਸੇ ਦੇ ਛਕਦਾ ਨਹੀਂ। ਜਦੋਂ ਮਹਾਰਾਜਾ ਰਣਜੀਤ ਸਿੰਘ ਬੈਠਿਆ ਉਹਨੇ ਪੁੱਛਿਆ ਵੀ ਰਾਗੀ ਕਿੱਥੇ ਹੈ? ਉਹ ਕਹਿਣ ਲੱਗੇ, ਜੀ ਉਹ ਆਇਆ ਨਹੀਂ ਹੈ। ਅਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ, ਐਡਾ ਸੰਤੋਖੀ ਬੰਦਾ, ਐਸੇ ਪੁਰਖ ਦੇ ਤਾਂ ਦਰਸ਼ਨ ਕਰਨੇ ਚਾਹੀਦੇ ਆ, ਐਸੇ ਪੁਰਖ ਦੇ ਦਰਸ਼ਨ ਕਰਨੇ ਚਾਹੀਦੇ, ਐਡਾ ਸੰਤੋਖੀ। ਅੱਜ ਕੱਲ੍ਹ ਦੁਨੀਆ ਰਾਜਿਆਂ ਦੇ ਮਗਰ ਨੱਠੀ ਫਿਰਦੀ ਹੈ। ਇਹ ਲੋਕ ਜਿਹੜੇ ਰਾਜੇ ਜਿਨ੍ਹਾਂ ਨੂੰ ਮਿਲਦੇ ਫਿਰ, ਇੱਕ ਇਹਨਾਂ ਨੂੰ ਰਾਜੇ ਲੱਭਦੇ ਫਿਰਦੇ, ਇੱਕ ਰਾਜਿਆਂ ਨੂੰ ਲੱਭਦੇ ਫਿਰਦੇ ਆ। ਜਿਹੜਾ ਸੰਤ ਰਾਜਿਆਂ ਮਗਰ ਫਿਰਦਾ ਉਹਦੇ ਵਿੱਚ ਕਮੀ ਹੈ, ਇੱਕ ਸੰਤ ਦੇ ਮਗਰ ਰਾਜੇ ਫਿਰਦੇ ਆ। ਉਹ ਸੰਤੋਖੀ ਪੁਰਖ ਹੈ, ਉਹਨਾਂ ਨੂੰ ਇੱਛਾ ਹੀ ਕੋਈ ਨਹੀਂ ਹੈ, ਉਹਨਾਂ ਦੇ ਅੰਦਰ ਲੋਭ ਲਾਲਚ ਹੀ ਨਹੀਂ ਹੈ, ਸੰਤੋਖ ਹੈ ਜੋ ਪਰਮੇਸ਼ਰ ਨੇ ਦਿੱਤਾ ਉਹਦੇ 'ਤੇ ਸੰਤੋਖ ਕਰਕੇ ਬੈਠ ਗਏ। ਅਤੇ ਸਾਧ ਸੰਗਤ ਉਹਨੂੰ ਪਤਾ ਲੱਗਿਆ, ਮਹਾਰਾਜਾ ਰਣਜੀਤ ਸਿੰਘ ਮੇਰੇ ਘਰ ਨੂੰ ਆ ਰਿਹਾ। ਉਹਦੇ ਦਰਵਾਜ਼ੇ ਦੇ ਜਿਹੜੇ ਦਰਵਾਜ਼ਾ ਸੀ ਉਹਨਾਂ ਵਿੱਚ ਬਿਰਲ ਸੀ, ਚੀਤਾਂ ਸਨ। ਉਹਨੇ ਦਰਵਾਜ਼ੇ ਵੱਲ ਨੂੰ ਪਿੱਠ ਕਰਕੇ ਦੂਜੇ ਪਾਸੇ ਨੂੰ ਮੂੰਹ ਕਰਕੇ ਬੈਠ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਕੁੰਡਾ ਖੜਕਾਇਆ, ਉਹਨੇ ਕੁੰਡਾ ਨਹੀਂ ਖੋਲ੍ਹਿਆ। 2 ਵਾਰ ਆਵਾਜ਼ ਮਾਰੀ, ਕੁੰਡਾ ਨਹੀਂ ਖੋਲ੍ਹਿਆ। 3ਵੀ ਵਾਰ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ, ਉਹ ਤੇਰੇ ਗੁਰੂ ਦਾ ਵਾਸਤਾ, ਕੁੰਡਾ ਤਾਂ ਖੋਲ੍ਹ। ਉਹਨੇ ਉੱਠ ਕੇ ਕੁੰਡਾ ਖੋਲ੍ਹਿਆ ਅਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ, ਕੀ ਤੂੰ ਮੈਨੂੰ ਮਿਲਣਾ ਨਹੀਂ ਚਾਹੁੰਦਾ ਸੀ? ਉਹ ਅੱਗਿਓਂ ਮਾਨਸਾ ਸਿੰਘ ਬੋਲਿਆ, ਮੈਂ ਤਾਂ ਤੇਰੇ ਦਰਸ਼ਨ ਵੀ ਨਹੀਂ ਸੀ ਕਰਨੇ ਚਾਹੁੰਦਾ, ਮੈਂ ਤਾਂ ਪਿੱਠ ਕਰਕੇ ਬੈਠਾ ਸੀ ਚੀਤਾਂ ਵਿੱਚ ਵੀ ਤੇਰੇ ਦਰਸ਼ਨ ਨਾ ਹੋ ਜਾਣ। ਉਹ ਕਹਿਣ ਲੱਗਿਆ, ਕੀ ਗੱਲ, ਤੂੰ ਮੇਰੇ ਦਰਸ਼ਨ ਕਿਉਂ ਨਹੀਂ ਕਰਨੇ ਚਾਹੁੰਦਾ ਸੀ? ਮਾਨਸਾ ਸਿੰਘ ਬੋਲਿਆ, ਤੂੰ ਗੁਰੂ ਦਾ ਸ਼ਰੀਕ ਬਣ ਕੇ ਮੈਨੂੰ ਅਮੀਰ ਬਣਾਉਣ ਵਾਸਤੇ ਆਇਆ। ਜਿਸ ਗੁਰੂ ਰਾਮਦਾਸ ਮਹਾਰਾਜ ਦਾ ਮੈਂ ਕੀਰਤਨੀ ਹਾਂ, ਉਹਨੂੰ ਮੇਰੀ ਹਾਲਤ ਦਾ ਕੋਈ ਗਿਆਨ ਨਹੀਂ ਹੈ, ਉਹ ਮੇਰੇ ਹਾਲਾਤ ਤੋਂ ਜਾਣੂ ਨਹੀਂ ਹੈ, ਉਹ ਨਹੀਂ ਜਾਣਦਾ ਮੇਰੇ ਕੋਲ ਪਦਾਰਥ ਨਹੀਂ ਹੈ, ਮੇਰੇ ਕੋਲ ਰੋਟੀ ਨਹੀਂ ਹੈ, ਗੁਰੂ ਰਾਮਦਾਸ ਨੂੰ ਨਹੀਂ ਪਤਾ। ਇਸ ਕਰਕੇ ਤੂੰ ਮੈਨੂੰ ਅਮੀਰ ਬਣਾਉਣ ਵਾਸਤੇ ਆ ਗਿਆ, ਮੈਂ ਤਾਂ ਤੇਰੇ ਦਰਸ਼ਨ ਨਹੀਂ ਕਰਨੇ ਸੀ, ਜਾ ਚੱਲਿਆ ਗਿਆ। ਦੁਆਪਰ ਯੁੱਗ ਦੇ ਇਤਿਹਾਸ ਦਾ ਭਗਵਾਨ ਕ੍ਰਿਸ਼ਨ ਦਾ ਸੁਦਾਮੇ ਦਾ ਜ਼ਿਕਰ ਆਉਂਦਾ, ਸਤਿਗੁਰੂ ਜੀ ਬਾਣੀ ਵਿੱਚ ਉਹਦਾ ਜ਼ਿਕਰ ਕੀਤਾ, ਜੈ ਦਿਓ ਨਾਮਾ ਬਿਪ ਸੁਦਾਮਾ, ਤਿੰਨ ਕੋ ਕਿਰਪਾ ਪਈ ਹੈ ਅਪਾਰ, ਕਹੇ ਕਬੀਰ ਤੁਮ ਸਮਰੱਥ ਦਾਤੇ ਚਾਰ ਪਦਾਰਥ ਦੇਤ ਨਾ ਬਾਹ। ਭਾਈ ਗੁਰਦਾਸ ਜੀ ਨੇ ਜ਼ਿਕਰ ਕਰਕੇ ਸੁਦਾਮੇ ਦਾ
ਉਹਦੇ ਆਪਣੀ ਬਾਣੀ ਵਿੱਚ ਭਾਈ ਗੁਰਦਾਸ ਜੀ ਨੇ ਲਿਖਿਆ ਬਿਪ ਸੁਧਾਮਾ ਦਲ ਦੀ ਬਾਲ ਸਿਖਾਈ ਮਿੱਤਰ ਸਦਾਏ। ਦਲਿੱਦਰੀ ਬ੍ਰਾਹਮਣ ਦਲਿੱਦਰ ਪਿਆ ਹੋਇਆ ਸੀ, ਦਲਿੱਦਰ ਹੁੰਦਾ ਜਦ ਕੋਈ ਖਾਣ ਨੂੰ ਨਾ ਹੋਵੇ, ਪਹਿਨਣ ਨੂੰ ਨਾ ਹੋਵੇ, ਕੁਛ ਟਾਈਮ ਦੀ ਰੋਟੀ ਦਾ ਫਿਕਰ ਹੈ, ਸ਼ਾਮ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਕਹਿੰਦੇ ਉਹ ਮਹਾਰਾਜ ਦੇ ਬਚਨ ਨਾਲ ਹੀ ਦਲਿੱਦਰ ਪੈ ਗਿਆ ਸੀ ਅਤੇ ਉਹ ਦਲਿੱਦਰ ਵਿਚਾਰਾ ਪੈਂਦਾ ਹੀ ਚਲੇ ਗਿਆ, ਪੈਂਦਾ ਹੀ ਚਲੇ ਗਿਆ। ਘਰਵਾਲੀ ਨੂੰ ਕਹਿੰਦਾ ਹੁੰਦਾ ਸੀ, ਭਗਵਾਨ ਕ੍ਰਿਸ਼ਨ ਮੇਰੇ ਮਿੱਤਰ ਆ, ਅਸੀਂ ਇਕੱਠੇ ਹੀ ਪੜ੍ਹਦੇ ਰਹੇ ਹਾਂ। ਲਾਗੂ ਹੋਈ ਬ੍ਰਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਉਹਦੀ ਘਰਵਾਲੀ ਕਹਿੰਦੀ ਤੂੰ ਜਾ ਕੇ ਭਗਵਾਨ ਤੁਹਾਡੇ ਮਿੱਤਰ ਆ, ਆਪਣਾ ਦਲਿੱਦਰ ਗਵਾ ਲਵੋ, ਉਹ ਰਾਜੇ ਆ, ਆਪਾਂ ਨੂੰ ਥੋੜ੍ਹਾ ਬਹੁਤਾ ਧਨ ਦੇ ਦੇਣਗੇ, ਸਾਡੇ ਮਕਾਨ ਮਕੂਨ ਬਣਾ ਦੇਣਗੇ, ਸਾਡਾ ਦਲਿੱਦਰ ਤਾਂ ਕੱਟਿਆ ਜਾਵੇ, ਰਾਜਿਆਂ ਨੂੰ ਕੀ ਕਮੀ ਹੈ, ਥੋੜ੍ਹਾ ਬਹੁਤਾ ਦੇ ਤਾਂ ਸਾਡਾ ਦਲਿੱਦਰ ਕੱਟਿਆ ਜਾਣਾ। ਸੁਧਾਮਾ ਨਹੀਂ ਮੰਨਿਆ, ਸੁਧਾਮਾ ਕਹਿਣ ਲੱਗਾ ਠੀਕ ਹੈ ਮੈਂ ਜਾਣਾ ਤਾਂ ਨਹੀਂ ਹਾਂ। ਪਰ ਲਾਗੂ ਹੋਈ ਬ੍ਰਾਹਮਣੀ ਜਦੋਂ ਹਟੀ ਨਾ, ਉਹ ਆਪਣੀ ਬ੍ਰਾਹਮਣੀ ਘਰਵਾਲੀ ਨੂੰ ਕਹਿਣ ਲੱਗਾ ਮੈਂ ਚਲੇ ਜਾਂਦਾ ਪਰ ਮੈਂ ਮੰਗਣਾ ਕੁਛ ਨਹੀਂ ਹੈ। ਉਹ ਕਹਿੰਦੀ ਮੰਗਣਾ ਕਿਉਂ ਨਹੀਂ ਹੈ? ਉਹ ਕਹਿਣ ਲੱਗਾ ਜੇ ਤਾਂ ਉਹ ਭਗਵਾਨ ਆ ਫਿਰ ਤਾਂ ਉਹਨੂੰ ਮੇਰੀ ਹਾਲਤ ਬਾਰੇ ਗਿਆਨ ਹੈ ਸਾਰਾ, ਉਹ ਮੈਨੂੰ ਜਾਣਦਾ, ਇਹਦੇ ਕੋਲ ਕੁਛ ਵੀ ਨਹੀਂ ਹੈ, ਇਹਦੇ ਡੰਗ ਦੀ ਰੋਟੀ ਵੀ ਹੈ ਨਹੀਂ, ਉਹ ਮੈਨੂੰ ਜਾਣਦਾ। ਜੇ ਭਗਵਾਨ ਹੈ ਨਹੀਂ ਫਿਰ ਮੈਂ ਮੰਗਣ ਦਾ ਫਾਇਦਾ ਹੀ ਨਹੀਂ ਹੈ, ਕਿਉਂਕਿ ਉਹ ਦੇ ਹੀ ਨਹੀਂ ਸਕਦਾ ਕੁਛ ਵੀ। ਜੇ ਭਗਵਾਨ ਆ ਤਾਂ ਫਿਰ ਉਹਨੂੰ ਮੇਰੀ ਹਾਲਤ ਦਾ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਅੱਗੇ ਕੀ ਝੇ ਅਰਦਾਸ। ਸੰਤ ਮਹਾਰਾਜ ਜੀ ਹਰਖੋਵਾਲੀਏ ਜਿਹੜਾ ਵੀ ਜਾ ਕੇ ਬਹਿੰਦਾ ਸੀ ਉਹਨੂੰ ਬਚਨ ਕਰਨ ਦੀ ਲੋੜ ਹੀ ਨਾ ਸੀ, ਆਪੇ ਕਰ ਦਿੰਦੇ ਸੀ, ਉਹਦਾ ਫੁਰਨਾ ਉਸੇ ਵੇਲੇ ਕੱਢ ਦਿੰਦੇ ਸੀ। ਜਿਹੜਾ ਬਿਨ ਬੋਲਿਆਂ ਕਹਿਣ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਜਗਿਆਸੂ ਦੇ ਅੰਦਰ ਦੀ ਗੱਲ ਨਾ ਬੁੱਝੇ ਸਤਿਗੁਰ ਕਾਹਦਾ, ਬਾਹਰ ਦੀ ਗੱਲ ਕੋਈ ਰਹਿੰਦੀ ਰਹਿ ਜਾਵੇ। ਅਤੇ ਸੁਧਾਮਾ ਉਹਦਾ ਕਿਹਾ ਮੰਨ ਕੇ ਫਿਰ ਵੀ ਸਾਧ ਸੰਗਤ, ਉਹ ਕਹਿੰਦਾ ਮੈਂ ਮੰਗਣਾ ਕੁਛ ਨਹੀਂ ਆ, ਚਲੇ ਜਾਂਦਾ ਮੈਂ ਤੇਰੇ ਕਹੇ 'ਤੇ, ਤੁਰਦਾ ਗਿਣਦਾ ਗਿੱਟੀਆਂ, ਕਿਉਂ ਕਰ ਮਿਲੀਏ ਕੌਣ ਮਿਲਾਏ, ਕੌਣ ਰਾਜਿਆਂ ਦੇ ਨੇੜੇ ਜਾਣ ਦਿੰਦਾ ਗਰੀਬਾਂ ਨੂੰ, ਇੱਕ ਧੋਤੀ ਇਕੱਲੀ ਲਾਈ ਹੋਈ, ਸਰੀਰ 'ਤੇ ਕੱਪੜਾ ਕੋਈ ਨਹੀਂ ਆ, ਗਰੀਬਾਂ ਨੂੰ ਨੇੜੇ ਕੌਣ ਜਾ ਦਿੰਦਾ ਰਾਜਿਆਂ ਦੇ, ਤੁਰਦਾ ਸਲਾਹਾਂ ਕਰਦਾ ਕੌਣ ਨੇੜੇ ਜਾਣ ਦੇਵੂਗਾ, ਕਿੱਦਾਂ ਪਹੁੰਚਾਂਗੇ, ਕਿੱਦਾਂ ਉਹਨੂੰ ਮਿਲਾਂਗੇ, ਤੁਰਦਾ ਗਿਣਦਾ ਗਿੱਟੀਆਂ, ਕਿਉਂ ਕਰ ਮਿਲੀਏ ਕੌਣ ਮਿਲਾਏ, ਕਿੱਦਾਂ ਮਿਲਾਂਗੇ, ਕਿਹੜਾ ਮੈਨੂੰ ਉੱਥੇ ਮਿਲਾਊਗਾ, ਉੱਥੇ ਰਾਜਿਆਂ ਦੇ ਪਹਿਰੇ ਲੱਗੇ ਆ। ਪਹੁੰਚਾ ਨਗਰ ਦੁਆਰਕਾ, ਸਿੰਘ ਦੁਆਰ ਖਲੋਤਾ ਜਾਏ, ਦੁਆਰਕਾ ਪਹੁੰਚ ਗਿਆ, ਭਗਵਾਨ ਕ੍ਰਿਸ਼ਨ ਦੇ ਪਹਿਰੇਦਾਰ ਖੜ੍ਹੇ ਆ, ਉਹਦੀ ਹਿੰਮਤ ਨਹੀਂ ਪੈਂਦੀ ਮੈਂ ਕਿਹਨੂੰ ਪੁੱਛਾਂ, ਗਰੀਬ ਆਦਮੀ ਹੈ, ਇਕੱਲੀ ਧੋਤੀ ਹੈ, ਸਰੀਰ 'ਤੇ ਮਿੱਟੀ ਜੰਮੀ ਹੋਈ ਹੈ, ਬੜੀ ਮਾੜੀ ਹਾਲਤ ਹੈ। ਫਿਰ ਵੀ ਉਹਨੇ ਹੌਸਲਾ ਕਰਕੇ ਦਵਾਰਪਾਲ ਨੂੰ ਪੁੱਛਿਆ, ਕਹਿੰਦਾ ਮੈਂ ਭਗਵਾਨ ਨੂੰ ਮਿਲਣਾ। ਉਹ ਕਹਿਣ ਲੱਗੇ ਭਗਵਾਨ ਨਾਲ ਤੈਨੂੰ ਕੀ ਕੰਮ ਹੈ? ਕਹਿੰਦਾ ਭਗਵਾਨ ਮੇਰੇ ਮਿੱਤਰ ਹੈ। ਉਹਨੇ ਜਾ ਕੇ ਭਗਵਾਨ ਕ੍ਰਿਸ਼ਨ ਰੁਕਮਣੀ ਚਰਨ ਘੁੱਟਦੀ ਸੀ ਮਹਾਰਾਜ ਦੇ, ਭਗਵਾਨ ਬੈਠੇ ਸੀ, ਅਤੇ ਜਾ ਕੇ ਉਹਨੇ ਕਿਹਾ ਮਹਾਰਾਜ ਇੱਕ ਬ੍ਰਾਹਮਣ ਹੈ, ਸਿਰ 'ਤੇ ਬੋਧੀ ਹੈ, ਸਰੀਰ 'ਤੇ ਕੱਪੜਾ ਕੋਈ ਨਹੀਂ, ਇਕੱਲੀ ਧੋਤੀ ਹੈ, ਬਹੁਤ ਮਾੜੀ ਹਾਲਤ ਹੈ। ਅਤੇ ਉਹ ਮਾਂ ਕਹਿੰਦਾ ਭਗਵਾਨ ਮੇਰੇ ਮਿੱਤਰ ਹੈ। ਭਗਵਾਨ ਕਹਿੰਦੇ ਕੀ ਨਾਮ ਕੀ ਦੱਸਦਾ? ਕਹਿੰਦਾ ਜੀ ਉਹਨੂੰ ਸੁਧਾਮਾ ਨਾਮ ਦੱਸਿਆ। ਦੂਰੋਂ ਦੇਖ ਡੰਡੌਤ ਕਰ ਹਰ ਜੀ ਛੱਡ ਸੁਗਾਸਣ ਆਏ, ਭਗਵਾਨ ਛੱਡ ਕੇ ਸੁਗਾਸਣ ਦੂਰੋਂ ਦੇਖ ਕੇ ਨੰਗੇ ਪੈਰੀਂ ਸੁਧਾਮੇ ਨੂੰ ਮਿਲਣ ਵਾਸਤੇ ਗਏ। ਰੱਬ ਦੇ ਪਿਆਰਿਆਂ ਦੀ ਗੱਲ ਹੈ, ਗੱਲ ਤਾਂ ਅੰਦਰ ਪਿਆਰ ਦੀ ਹੈ ਸਾਧ ਸੰਗਤ, ਬੜਾ ਲੰਮਾ ਪ੍ਰਸੰਗ ਹੈ, ਪਰ ਸੁਧਾਮੇ ਨੇ ਮੰਗਿਆ ਫਿਰ ਵੀ ਕੁਛ ਨਹੀਂ, ਵਾਪਸ ਇੱਦਾਂ ਹੀ ਤੁਰਿਆ। ਭਗਵਾਨ ਕ੍ਰਿਸ਼ਨ ਕਹਿਣ ਲੱਗੇ ਸੁਧਾਮਿਆ ਫਿਰ ਵੀ ਕਿਤੇ ਕਿਤੇ ਮਿਲ ਜਾਇਆ ਕਰੀਂ। ਕਹਿਣ ਲੱਗਾ ਮਹਾਰਾਜ ਸਤਿ ਬਚਨ ਜੀ, ਸੁਧਾਮੇ ਨੇ ਮਨ ਸੋਚਿਆ ਜੇ ਮੈਂ ਨਹੀਂ ਮੰਗਿਆ ਤਾਂ ਦਿੱਤਾ ਉਹਨੇ ਵੀ ਕੁਛ ਨਹੀਂ ਆ, ਉਹੀ ਕਹਿ ਦਿੰਦਾ ਸੁਧਾਮਿਆ ਪੈਸੇ ਲੈ ਜਾ, ਕੱਪੜੇ ਲੈ ਜਾ, ਤੇਰੇ ਨਿਆਣੇ ਭੁੱਖੇ ਹੋਣੇ ਆ, ਪੈਸੇ ਲੈ ਜਾ, ਕੋਈ ਅੰਨ ਖਰੀਦ ਲਈ, ਕੋਈ ਹੋਰ ਪਦਾਰਥ ਖਰੀਦ ਲਈ। ਜਦੋਂ ਸੁਧਾਮਾ ਆਇਆ ਤਾਂ ਸਾਧ ਸੰਗਤ ਉੱਥੇ ਉਹਦੇ ਮਹਿਲ ਬਣੇ ਹੋਏ, ਚਾਰ ਪਦਾਰਥ ਸੁਕੁੱਚ ਪਹੁੰਚਾਏ। ਮਹਾਰਾਜ ਤੁਸੀਂ ਚਾਰ ਪਦਾਰਥ ਦੇਣ ਲੱਗੇ ਦੇਰ ਨਹੀਂ ਲਾਉਂਦੇ, ਸੰਤੋਖੀ ਪੁਰਸ਼ਾਂ ਦੇ ਤਾਂ ਅੱਗੇ ਪਿੱਛੇ ਪਦਾਰਥ ਨੱਠੇ ਫਿਰਦੇ ਆ, ਸੰਤੋਖੀ ਪੁਰਸ਼ਾਂ ਦੇ ਅੱਗੇ ਪਿੱਛੇ ਪਦਾਰਥਾਂ ਦੀ ਘਾਟ ਨਹੀਂ ਹੈ। ਅਤੇ ਮਨਸਾ ਸਿੰਘ ਰਾਗੀ ਕਹਿਣ ਲੱਗਿਆ ਜਾ ਤੇਰੇ ਤਾਂ ਮੈਂ ਦਰਸ਼ਨ ਨਹੀਂ ਕਰਨੇ ਸੀ। ਉਹ ਫਿਰ ਸਾਧ ਸੰਗਤ ਜੀ ਥੈਲੀ 6 ਮਹੀਨੇ ਦਰਬਾਰ ਸਾਹਿਬ ਪਈ ਰਹੀ, ਉਸ ਸਮੇਂ ਦੇ 1 ਲੱਖ ਰੁਪਈਆ, ਅੱਜ ਕੱਲ੍ਹ ਤਾਂ ਬਹੁਤ ਹੋਜੂਗਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ 1 ਲੱਖ ਰੁਪਈਆ। 6 ਮਹੀਨੇ ਦਰਬਾਰ ਸਾਹਿਬ ਪਈ ਰਹੀ, 6 ਮਹੀਨੇ ਤੋਂ ਬਾਅਦ ਮੁੜ ਕੇ ਲਾਹੌਰ ਦਰਬਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਈ। ਸੰਤੋਖੀ ਪੁਰਸ਼ ਮਹਾਂਪੁਰਸ਼ ਦੱਸਦੇ ਹੁੰਦੇ ਭਾਈ ਪ੍ਰਸ਼ਾਦਾ ਛਕਦਾ ਸੀ ਲੰਗਰ ਵਿੱਚ, ਬੰਦਾ ਇੱਕ ਬੰਦਾ ਛਕਾਉਂਦਾ ਸੀ, ਉਹ ਛਕਣ ਵਾਲਾ ਕਹਿਣ ਲੱਗਾ ਅਚਾਰ ਲਿਆਇਓ ਜੀ। ਕਹਿੰਦਾ ਅਚਾਰ ਤਾਂ ਹੈ ਨਹੀਂ। ਕਹਿੰਦਾ ਅਚਾਰ ਹੈ ਨਹੀਂ, ਲੂਣ ਦੇ ਦਿਓ। ਕਹਿੰਦੇ ਲੂਣ ਵੀ ਹੈ ਨਹੀਂ।
ਉਹਨੇ ਪ੍ਰਸ਼ਾਦਾ ਛਕ ਲਿਆ ਅਤੇ ਜਦੋਂ ਅਰਦਾਸ ਕਰਨ ਲੱਗਿਆ, ਕਹਿਣ ਲੱਗਾ ਸਤੀ ਦੇ ਸੰਤੋਖੀ ਖਾਇਓ। ਕਹਿਣ ਲੱਗਾ ਰੁੱਕ ਜਾ, ਜਿਹੜਾ ਸਿਖਾਉਂਦਾ ਸੀ ਕਹਿੰਦਾ ਰੁੱਕ ਜਾ, ਗੱਲ ਸੁਣ, ਇਹ ਪੰਗਤੀ ਨਾ ਬੋਲ। ਸਤੀ ਮੈਂ ਵੀ ਨਹੀਂ, ਜਾਂ ਤਾਂ ਮੇਰੇ ਕੋਲੋਂ ਨਿਕਲ ਆਉਂਦਾ ਸਮਾਨ, ਅਤੇ ਸੰਤੋਖੀ ਤੂੰ ਵੀ ਹੈ ਨਹੀਂ। ਤੂੰ ਲੰਗਰ 'ਚ ਮੰਗਣ ਲੱਗਾ ਚੀਜ਼ਾਂ, ਤੂੰ ਸੰਤੋਖੀ ਤੂੰ ਵੀ ਹੈ ਨਹੀਂ। ਜੋ ਆ ਗਿਆ ਲੈ ਲਾ, ਰੌਲਾ ਪਾ ਕੇ ਨਾ ਚੀਜ਼ਾਂ ਮੰਗ। ਕਹਿੰਦੇ ਸੰਤੋਖੀ ਤੂੰ ਵੀ ਹੈ ਨਹੀਂ ਅਤੇ ਸਤੀ ਮੈਂ ਵੀ ਹੈ ਨਹੀਂ। ਸਤੀ ਦੇ ਸੰਤੋਖੀ ਖਾਏ, ਸੰਤੋਖੀ ਹੈ ਜੋ ਆ ਗਿਆ ਲੈ ਲਿਆ, ਜੇ ਬਾਜਾਂ ਮਾਰੇ ਉਹ ਦਾਲ ਵਾਲੇ ਆ, ਉਹ ਚਾਰ ਵਾਲੇ ਆ, ਇਹਨੂੰ ਸੰਤੋਖੀ ਤਾਂ ਹੋਈ ਨਹੀਂ, ਉਹਦੀ ਇੱਛਾ ਬਣੀ ਹੋਈ ਹੈ। ਦੂਜੇ ਨੰਬਰ 'ਤੇ ਹੈ ਸੰਤੋਖ, ਪਹਿਲੇ ਨੰਬਰ 'ਤੇ ਸੱਚ, ਦੂਜੇ ਨੰਬਰ 'ਤੇ ਸੰਤੋਖ। ਜੋ ਪਰਮੇਸ਼ੁਰ ਨੇ ਦਿੱਤਾ ਤਾਂ ਸੰਤੋਖ ਕਰਕੇ ਬੈਠ ਗਏ, ਕਿਸੇ ਦੇ ਪਦਾਰਥਾਂ ਨੂੰ ਦੇਖਿਆ ਨਹੀਂ। ਭਗਤਾਂ ਦਾ ਇਤਿਹਾਸ ਪੜ੍ਹ ਕੇ ਦੇਖੋ, ਭਗਵਾਨ ਕ੍ਰਿਸ਼ਨ ਨੂੰ ਪੁੱਛਿਆ ਮਹਾਰਾਜ ਇਹ ਤੁਹਾਡੇ ਭਗਤ ਗਰੀਬੀ 'ਚ ਹੈ, ਤੁਸੀਂ ਮਹਾਰਾਜ ਇਹਨਾਂ ਨੂੰ ਦਿੰਦੇ ਕੁਛ ਨਹੀਂ ਹੈ। ਉਹ ਕਹਿੰਦੇ ਮੈਂ ਤਾਂ ਇਹਨਾਂ ਦੇ ਮਗਰ ਲਈ ਫਿਰਦਾ, ਇਹ ਲੈਂਦੇ ਹੀ ਨਹੀਂ ਹੈ, ਮੈਂ ਤਾਂ ਇਹਨਾਂ ਦੇ ਮਗਰ ਲਈ ਫਿਰਦਾ। ਭਗਵਾਨ ਨੇ ਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਲਿਖੇ, ਜਿਹੜੇ ਮੰਗ ਲੈਂਦੇ ਉਸ ਤਾਂ ਕਹਿੰਦੇ ਭਗਵਾਨ ਤਾਂ ਉੱਤੇ ਖੁਸ਼ ਹੈ, ਜੋ ਮੰਗੇ ਠਾਕੁਰ ਆਪਣੇ 'ਤੇ, ਸੋਈ ਸੋਈ ਦੇਵ ਹੈ, ਜਿਹੜਾ ਮੰਗ ਕੇ ਲੈ ਲਵੇ ਕਹਿੰਦੇ ਉਹਦੇ 'ਤੇ ਤਾਂ ਅਸੀਂ ਖੁਸ਼ ਹਾਂ, ਉਹ ਆਪਣੀ ਇੱਛਾ ਪੂਰੀ ਕਰ ਲੈਂਦਾ, ਜਿਹੜੀ ਉਹਨੂੰ ਚੀਜ਼ ਦੀ ਜ਼ਰੂਰਤ ਉਹ ਲੈ ਲੈਂਦਾ। ਪਰ ਜਿਹੜੇ ਮੰਗਦੇ ਨਹੀਂ ਕਹਿੰਦੇ ਚਿੰਤਾ ਤਾਂ ਮੈਨੂੰ ਇਹਨਾਂ ਦੀ ਪਈ ਹੋਈ ਹੈ। ਜਿਹੜੇ ਨਿਆਣੇ ਮੰਗ ਮੰਗ ਕੇ ਖਾ ਲੈਂਦੇ, ਮਾਂ ਕਹਿੰਦੀ ਅਦਾ ਨਹੀਂ ਮੈਨੂੰ ਚਿੰਤਾ ਹੈ, ਜਿਹੜਾ ਮੰਗਦਾ ਹੀ ਨਹੀਂ ਹੈ, ਪਾਲੇ ਨਾ ਠਰ ਜਾਵੇ, ਕੱਪੜੇ ਵੀ ਨਹੀਂ ਪਾਉਂਦਾ ਹੈ, ਨਾ ਇਹ ਕੱਪੜਾ ਲੈਂਦਾ, ਨਾ ਇਹ ਰੋਟੀ ਖਾਂਦਾ, ਮਾਂ ਰੋਟੀ ਲੈ ਕੇ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਹੈ। ਜਿਹੜੇ ਮਹਾਤਮਾ ਲੋਕ ਬੰਦਗੀ ਕਰਨ ਵਾਲੇ ਜੰਗਲਾਂ ਵਿੱਚ ਬੈਠ ਗਏ, ਭਗਵਾਨ ਪਿੱਛੇ ਪਿੱਛੇ ਰੋਟੀ ਲੈ ਕੇ ਤੁਰਿਆ ਫਿਰਦਾ। ਨਾਮਦੇਵ ਦੀ ਛੰਨ ਬੰਨ ਦਿੱਤੀ, ਤੰਨੇ ਜੱਟ ਦੀਆਂ ਗਊਆਂ ਚਾਰ ਦਿੱਤੀਆਂ, ਉਹਦੇ ਖੂਹ ਵਾਹਿਆ, ਪਾਣੀ ਲਾਇਆ ਭਗਵਾਨ ਨੇ। ਰੱਬ ਦੇ ਬੰਦਗੀ ਕਰਨ ਵਾਲੇ ਪੁਰਸ਼, ਜਿਹੜੇ ਸੰਤੋਖੀ ਪੁਰਸ਼ ਸਨ, ਰੱਬ ਉਹਨਾਂ ਦੇ ਅੱਗੇ ਪਿੱਛੇ ਨੱਠਾ ਫਿਰਦਾ ਰਿਹਾ, ਕਿਤੇ ਭੁੱਖੇ ਨਾ ਰਹਿ ਜਾਣ, ਕਿਤੇ ਧੁੱਪੇ ਨਾ ਬੈਠੇ ਰਹਿ ਜਾਣ, ਕਿਤੇ ਇਹਨਾਂ ਨੂੰ ਕਿਸੇ ਚੀਜ਼ ਦੀ ਤੰਗੀ ਨਾ ਹੋ ਜਾਵੇ। ਉਹ ਮਾਂ ਫਿਰ ਪੁੱਤ ਦੇ ਮਗਰ ਮਗਰ ਰੋਟੀ ਲੈ ਕੇ ਨੱਠੀ ਫਿਰਦੀ ਆ, ਇਹ ਭੁੱਖਾ ਨਾ ਰਹਿ ਜਾਵੇ, ਬਾਕੀ ਤਾਂ ਖਾ ਲੈਂਦੇ, ਉਹਨਾਂ 'ਚ ਤਾਂ ਕਹਿੰਦੀ ਮੈਨੂੰ ਚਿੰਤਾ ਨਹੀਂ ਹੈ। ਇਹ ਜਿਹੜਾ ਮੰਗਦਾ ਕੁਛ ਨਹੀਂ, ਸਾਰੀ ਸਾਰੀ ਦਿਹਾੜੀ ਭੁੱਖਾ ਹੀ ਬੈਠਾ ਰਹਿੰਦਾ, ਉਹਦੇ ਅੱਗੇ ਲੱਗੇ ਲਿਆ ਲਿਆ ਕੇ ਉਹਦੀ ਮਾਤਾ ਰੱਖਦੀ ਹੈ। ਇਹ ਕੱਪੜੇ ਵੀ ਮੰਗਦਾ ਨਹੀਂ ਹੈ, ਉਹ ਮਗਰ ਲੈ ਕੇ ਸਿਆਲ ਦੇ ਕੱਪੜੇ ਪਹਿਲੇ ਗਰਮੀਆਂ ਨੂੰ ਲੈ ਕੇ ਆ ਜਾਂਦੀ, ਇਹ ਕੱਪੜੇ ਪਾ ਲਵੇ, ਕਿਤੇ ਐਵੇਂ ਹੀ ਨਾ ਰਹਿ ਜਾਵੇ ਉਹਦੇ ਮਗਰ ਮਗਰ। ਇਸ ਤਰ੍ਹਾਂ ਭਗਵਾਨ ਵੀ ਜਿਹੜੇ ਸੰਤੋਖੀ ਪੁਰਖ ਹੈ, ਉਹਨਾਂ ਪੁਰਖਾਂ ਦੇ ਅੱਗੇ ਪਿੱਛੇ ਪਦਾਰਥ ਲੈ ਕੇ ਨੱਠਾ ਫਿਰਦਾ, ਜਿਹੜੇ ਭਗਵਾਨ ਤੋਂ ਮੰਗਦੇ ਹੀ ਕੁਛ ਨਹੀਂ, ਅਤੇ ਭਾਵੇਂ ਮੰਗਣ 'ਤੇ ਪਰਮੇਸ਼ੁਰ ਦੇ ਦਿੰਦਾ, ਪਰ ਸੰਤੋਖੀ ਪੁਰਸ਼ ਹੋਣਾ ਵੱਡੀ ਮੁਸ਼ਕਲ ਗੱਲ ਹੈ। ਸੰਤ ਮਹਾਰਾਜ ਜੀ ਹਰਖੋਵਾਲੀਏ, ਆਹ ਜੈਣ ਪਿੰਡ ਹੈ, ਜਦੋਂ ਤੁਸੀਂ ਮਾਲਪੁਰ ਤੋਂ ਜਾਓ ਹੁਸ਼ਿਆਰਪੁਰ ਨੂੰ, ਰਸਤੇ ਵਿੱਚ ਜੈਣ ਹੈ ਇੱਕ ਮਹਾਂਪੁਰਸ਼, ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਸੇਵਕ ਹੋਏ ਆ, ਉਹਨਾਂ ਨੂੰ ਹਰ ਰੋਜ਼ ਮਿਲਣ ਵਾਸਤੇ ਸੰਤ ਮਹਾਰਾਜ ਜੀ ਹਰਖੋਵਾਲੀਏ, ਤਕਰੀਬਨ 15 ਕੁ ਕਿਲੋਮੀਟਰ ਦੀ ਬਾਟ ਪੈਂਦੀ ਹੈ ਜੈਣ ਦੀ ਅਤੇ ਹਰਖੋਵਾਲ ਦੀ, ਪੈਦਲ ਤੁਰ ਕੇ ਆਉਣਾ ਹਰ ਰੋਜ਼। ਸੰਤ ਮਹਾਰਾਜ ਜੀ ਨੇ ਰੋਜ਼ ਖੇਤਾਂ ਦੇ ਵਿੱਚ ਦੀ ਪੈਦਲ ਤੁਰ ਕੇ ਰੋਜ਼ ਆਉਣਾ ਅਤੇ ਰੋਜ਼ ਹਰਖੋਵਾਲ ਨੂੰ ਜਾਣਾ। ਇੱਕ ਵਾਰ ਭਜਨ ਬੰਦਗੀ ਕਰਨ ਬੈਠ ਗਏ ਦੋਵੇਂ ਮਹਾਂਪੁਰਸ਼, 7 ਦਿਨ ਕੁਛ ਨਹੀਂ ਆਇਆ, 7 ਦਿਨ ਬੈਠੇ ਰਹੇ। 7 ਦਿਨਾਂ ਬਾਅਦ ਕੋਈ ਬੰਦਾ ਛਲੀਆਂ ਚਾੜ ਗਿਆ, ਕੱਚੀਆਂ ਛਲੀਆਂ ਆਪਣੇ ਖੇਤ ਵਿੱਚ ਤੋੜ ਕੇ ਮਹਾਂਪੁਰਸ਼ਾਂ ਦੇ ਚੜ੍ਹਾ ਗਿਆ, ਅਤੇ 7 ਦਿਨਾਂ ਬਾਅਦ ਫਿਰ ਬਾਬਾ ਹਰਨਾਮ ਸਿੰਘ ਜੀ ਸੰਤ ਮਹਾਰਾਜ ਜੀ ਹਰਖੋਵਾਲੀਆਂ ਨੂੰ ਮਸਤ ਸਾਦੇ ਹੁੰਦੇ ਸੀ, ਕਹਿੰਦੇ ਮਸਤਾ ਛਲੀਆਂ ਭੁੰਨ ਲਾ, ਛੱਬ ਲਈ ਅੱਜ ਰੱਬ ਨੇ ਸਾਡੀ ਸਾਰ ਲਈ ਆ। ਅੱਗੇ ਮਹਾਂਪੁਰਸ਼ ਬੱਲੇ ਕਹਿੰਦੇ ਮਹਾਰਾਜ 7 ਦਿਨ ਹੋ ਗਏ ਭੁੱਜਦੀਆਂ ਨੂੰ, ਇੱਦਾਂ ਨਾ ਚੱਬ ਲਈਏ। ਕਹਿੰਦੇ ਚੱਲ ਤੇਰੀ ਮਰਜ਼ੀ ਆ। ਦੋਵੇਂ ਕੱਚੀਆਂ ਚਰੂੰਡ ਕੇ ਖਾ ਗਏ। 7 ਸੰਤੋਖ ਵਿਚਾਰੋ, ਜਿਹੜੇ ਪੁਰਸ਼ ਦੇ ਅੰਦਰ ਸੰਤੋਖ ਹੈ ਉਹਦੇ ਵਿਚਾਰ ਉਹਦੇ ਵਧੀਆ ਹੋ ਜਾਂਦੇ, ਉਹਦੀ ਅੰਦਰ ਦੀ ਸੋਚ ਵਧੀਆ ਹੋ ਜਾਂਦੀ, ਉਹ ਲੋਭੀ ਨਹੀਂ ਹੈ, ਉਹ ਕਿਸੇ ਨਾਲ ਵਾਧੀ ਨਹੀਂ ਕਰਦਾ, ਕਿਸੇ ਤੋਂ ਮੰਗਦਾ ਕੁਛ ਨਹੀਂ ਹੈ, ਉਹ ਪੁਰਸ਼ ਦੇ ਵਿਚਾਰ ਕੁਦਰਤੀ ਗੱਲ ਹੈ ਵਧੀਆ ਹੋ ਜਾਂਦੇ। ਇਹ 3 ਚੀਜ਼ਾਂ ਕਿਸੇ ਮਨੁੱਖ ਦੇ ਅੰਦਰ ਆ ਜਾਣ, 4ਥੀ ਚੀਜ਼ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸਧਾਰੋ, 4ਥੀ ਚੀਜ਼ ਉਸ ਪੁਰਖ ਦੇ ਅੰਦਰ ਵਾਸਾ ਕਰਦੀ ਹੈ ਜਿਹਦੇ ਅੰਦਰ 3 ਪਹਿਲਾਂ ਹੋਣੇ, ਜੇ ਕੋ ਖਾਵੇ ਜੇ ਕੋ ਪਹੁੰਚੇ ਤਿਸ ਕਾ ਹੋਏ ਅਧਾਰੋ, ਜੇ ਫੇਰ ਵੀ ਖਾ ਕੇ ਪਚਾ ਜਾਵੇ, ਰੌਲੀ ਨਾ ਪਾਵੇ, ਦੱਸੇ ਨਾ ਕਿਸੇ ਨੂੰ, ਤਿਸ ਕਾ ਹੋਏ ਅਧਾਰੋ, ਇਹ ਬਸਤ ਤਜੀ ਨਾ ਜਾਈ ਨਿਤ ਨਿਤ ਰੱਖ ਅਰਧਾਰੋ, ਤਮ ਸੰਸਾਰ ਚਰਨ ਲਗ ਤਰੀਏ, ਇਹ ਤਮਾਂ ਦਾ ਭਰਿਆ ਹੋਇਆ ਸੰਸਾਰ, ਇਹ ਚਰਨਾਂ ਨਾਲ ਲੱਗ ਕੇ ਹੀ ਤਰਿਆ ਜਾ ਸਕਦਾ, ਸਭ ਨਾਨਕ ਬ੍ਰਹਮ ਪਸਾਰ, ਇਹ ਬ੍ਰਹਮ ਦਾ ਪਸਾਰਾ ਹੈ। ਇਹਦੇ ਵਿੱਚ ਜਿਹੜਾ ਜੀਵ ਹੈ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਕੇ ਹੀ
ਪਵ ਸਾਗਰ ਨੂੰ ਤਰ ਸਕਦਾ। ਪਿਛਲਿਆਂ ਯੁੱਗਾਂ ਵਿੱਚ ਸਤਯੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਪਿਛਲਿਆਂ ਯੁੱਗਾਂ ਵਿੱਚ ਜੱਗ ਕਰਕੇ ਰਾਜੇ ਬਲ ਵਰਗੇ ਜੱਗ ਕਰਕੇ ਹੀ ਇੰਦਰ ਵਰਗੀਆਂ ਪਦਵੀਆਂ ਖੋਹ ਲੈਂਦੇ ਸੀ। ਕਈ ਫਿਰ ਪੂਜਾ ਕਰਨੀ, ਕਈ ਪੱਥਰ ਦੀ ਪੂਜਾ, ਬਹੁਤ ਸਾਰੇ ਹਿੰਦੂ ਧਰਮ ਦੇ ਅੰਦਰ ਬਹੁਤ ਸਾਰੇ ਲੋਕ ਪੂਜਾ ਕਰਦੇ ਆ, ਮੰਦਰਾਂ ਦੇ ਅੰਦਰ ਪੂਜਾ ਕਰਦੇ ਆ। ਬਹੁਤ ਸਾਰੇ ਭਗਤਾਂ ਦਾ ਜਿਨ੍ਹਾਂ ਦਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਵਿੱਚ ਆ, ਉਹਨਾਂ ਨੇ ਪੱਥਰ ਪੂਜਕ ਹੋਏ, ਧੰਨੇ ਵਰਗੇ, ਨਾਮਦੇਵ ਜੀ ਵਰਗੇ, ਹੋਰ ਵੱਡੇ ਵੱਡੇ ਜਿਨ੍ਹਾਂ ਵਿੱਚ ਮਹਾਂਪੁਰਖ ਭਗਤਾਂ ਦੀ ਗਿਣਤੀ ਹੈ, ਪੱਥਰ ਪੂਜਕ ਹੋਏ ਆ। ਸਤਯੁਗ ਸੱਚ, ਸਤਯੁਗ ਵਿੱਚ ਸਾਰੀ ਦੁਨੀਆ ਸੱਚ ਬੋਲਦੀ ਸੀ। ਸਤਯੁਗ ਸੱਚ ਕਹੇ ਸਭ ਕੋਈ, ਘਰ ਘਰ ਗੁਰਮੁਖ ਭਗਤ ਹੋਈ। ਗੁਰਮੁਖ ਅਤੇ ਭਗਤਾਂ ਦਾ ਘਾਟਾ ਨਹੀਂ ਸੀ, ਘਰ ਘਰ ਵਿੱਚ ਗੁਰਮੁਖ ਸਨ। ਤ੍ਰੇਤੇ ਕਾਲੇ ਕਿੰਨੀ ਦੂਰ, ਪਖੰਡ ਵਰਤਿਆ ਹਰ ਜਾਣਨ ਦੂਰ। ਇੱਕ ਲੱਤ ਟੁੱਟ ਗਈ, ਤ੍ਰੇਤਾ ਆ ਗਿਆ, ਪਖੰਡ ਵਰਤ ਗਿਆ, ਕਹਿੰਦੇ ਰੱਬ ਦੂਰ ਹੈ। ਉਹਦੇ ਤੋਂ ਬਾਅਦ ਦੁਆਪਰ ਆ ਗਿਆ, ਕਲਯੁੱਗ ਆ ਗਿਆ। ਕਲਯੁੱਗ ਤਾਂ ਦੁਨੀਆ ਪਰਮੇਸ਼ੁਰ ਨੂੰ ਦੂਰੇ ਸਮਝਣ ਲੱਗ ਗਈ, ਕਲਯੁੱਗ ਵਿੱਚ ਤਾਂ ਕਹਿੰਦੇ ਰੱਬ ਨੇੜੇ ਹੈ ਹੀ ਨਹੀਂ। ਔਰ ਜਿਨ੍ਹਾਂ ਦੇ ਕੋਲ ਨੈੱਟ ਆ ਗਿਆ, ਫੋਨ ਆ ਗਿਆ, ਉਹ ਰੱਬ ਨੂੰ ਤਾਂ ਨੇੜੇ ਸਮਝਦੇ ਨਹੀਂ। ਤਾਂ ਸਤਿਗੁਰੂ ਜੀ ਕਹਿੰਦੇ ਚੌਥੀ ਚੀਜ਼ ਅੰਮ੍ਰਿਤ ਰੂਪੀ ਪਰਮੇਸ਼ੁਰ ਦਾ ਨਾਮ ਜਿਨ੍ਹਾਂ ਪੁਰਸ਼ਾਂ ਦੇ ਅੰਦਰ ਹੈ, ਉਹਨਾਂ ਨੇ ਜਿੱਥੇ ਪੈਰ ਰੱਖਿਆ ਉੱਥੇ ਤੀਰਥ ਬਣ ਗਿਆ। ਨਾਮ ਦੀ ਮਹਾਨਤਾ ਹੀ ਗੁਰਬਾਣੀ ਤੀਜੇ ਪਹਿਲੇ ਪਾਤਸ਼ਾਹ ਜੀ ਨੇ ਦੱਸੀ ਹੈ, ਅੰਤਰ ਗੁਰ ਗਿਆਨ ਸਾਚਾ ਥਾਨ ਤੀਰਥ। ਜਿਹੜਾ ਜਿਹਦੇ ਅੰਦਰ ਗਿਆਨ, ਗੁਰੂ ਦਾ ਗਿਆਨ ਸੱਚਾ ਅੰਦਰ ਹੈ, ਉਹਦਾ ਸਰੀਰ ਤੀਰਥ ਬਣ ਗਿਆ। ਉਹ ਸਰੀਰ ਨੂੰ ਦੁਨੀਆ ਮੱਥੇ ਟੇਕਣ ਲੱਗ ਗਈ। ਇਹ ਜਿੱਥੇ ਤੁਸੀਂ ਬੈਠੇ ਹੋ, ਬਾਬਾ ਜੀ ਦਾ ਨਾਮ ਵੀ ਤੀਰਥ ਸਿੰਘ ਹੀ ਆ, ਤਾਂ ਬਣ ਵੀ ਤਾਂ ਤੀਰਥ ਹੀ ਗਿਆ ਏ। ਜੇ ਇੱਥੇ ਨਾ ਮਹਾਂਪੁਰਸ਼ ਹੁੰਦੇ, ਤੁਸੀਂ ਕੀ ਕਰਨ ਆਉਣਾ ਸੀ ਇੱਥੇ? ਅਸੀਂ ਕੀ ਕਰਨ ਆਉਣਾ ਸੀ? ਹੋਰ ਬਥੇਰੀ ਦੁਨੀਆ, ਬੜਬੜੇ ਮਹੱਲ ਆ, ਰਸਤੇ ਵਿੱਚ ਬੜੇ ਦੁਆਬੇ 'ਚ ਮਹੱਲ ਖਾਲੀ ਪਏ ਆ। ਇਹ ਤੋਂ ਵੀ ਬੜੀਆਂ ਬੜੀਆਂ ਲੋਕਾਂ ਨੇ ਕੋਠੀਆਂ ਬਣਾਈਆਂ, ਖਾਲੀ ਪਏ ਆ। ਇੱਥੇ ਆ ਕੇ ਤੁਸੀਂ ਮੱਥਾ ਟੇਕਣ ਕਿਉਂ ਆਏ ਆ? ਨਾਮ ਦੀ ਮਹਾਨਤਾ ਹੈ। ਜਿਨ੍ਹਾਂ ਮਹਾਂਪੁਰਖਾਂ ਨੇ ਨਾਮ ਦੇ ਨਾਲ ਕਿਸੇ ਗੁਰਮੁਖ ਨੂੰ ਜੋੜ ਦਿੱਤਾ, ਉਹ ਗੁਰਮੁਖ ਵੀ ਅੱਗੇ ਥਾਨ, ਉਹਦਾ ਸਰੀਰ ਥਾਨ ਕਹਿੰਦੇ ਸਰੀਰ ਨੂੰ, ਥਾਨ ਤੀਰਥ। ਦਸ ਪੁਰਬ ਸਦਾ ਦਸਹਿਰਾ, ਇਹ 10 ਦਿਨ ਗਿਣੇ ਗਏ ਆ। ਬਹੁਤ ਸਾਰੇ ਕੱਟੜ ਲੋਕ ਕਹਿੰਦੇ ਵੀ ਸੰਗਰਾਂਦ, ਮੱਸਿਆ, ਪੁੰਨਿਆ, ਇਹ ਨਹੀਂ, ਇਹ ਪਵਿੱਤਰ ਦਿਨ ਗਿਣੇ ਗਏ। ਸੰਗਰਾਂਦ, ਮੱਸਿਆ, ਪੁੰਨਿਆ, ਅਕਾਦਸ਼ੀ, ਪੰਚਮੀ, ਦਸਵੀਂ, ਇਹ 10 ਦਿਨ ਨੇ ਪਵਿੱਤਰ ਨੇ। ਇਹ ਦਸਾਂ ਦਿਨਾਂ ਵਿੱਚ ਪਵਿੱਤਰ ਜਿਹੜੇ ਆਮ ਤੌਰ 'ਤੇ ਦੁਨੀਆ ਬਾਣੀ ਪੜ੍ਹਦੀ ਆ, ਨਾਮ ਜਪਦੀ ਆ, ਸ਼ੁੱਭ ਕਰਮ ਇਹਨਾਂ ਦਿਨਾਂ 'ਚ ਕੀਤੇ ਜਾਂਦੇ ਆ। ਬਹੁਤ ਸਾਰੇ ਮਹਾਂਪੁਰਸ਼ ਦਸਵੀਂ ਮਨਾਉਂਦੇ ਆ, ਬਹੁਤ ਸਾਰੇ ਪੰਚਮੀ ਮਨਾਉਂਦੇ ਆ, ਬਹੁਤ ਸਾਰੇ ਮੱਸਿਆ ਪੁੰਨਿਆ ਮਨਾਉਂਦੇ ਆ। ਦਸ ਪੁਰਬ ਸਦਾ ਦਸਹਿਰਾ, ਉਹ ਨਾਮ ਹਰ ਕਾ ਸਦਾ ਜਾਂਚੋ, ਦੇਹੋ ਪ੍ਰਭ ਧਰਨੀ ਤਰ੍ਹਾਂ। ਮਹਾਰਾਜ ਸੱਚੇ ਪਾਤਸ਼ਾਹ, ਪਰਮੇਸ਼ੁਰ ਦੇ ਨਾਮ ਦੀ ਜਾਂਚਨਾ ਮੈਂ ਕਰਦਾ, ਕਿਰਪਾ ਕਰਕੇ ਮਹਾਰਾਜ। ਦੇਹੋ ਪ੍ਰਭ ਧਰਨੀ ਤਰ੍ਹਾਂ, ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਸੱਚ ਜਿਹੜੇ ਮੰਨਦੇ ਛੱਡ ਜਾਂਦੇ, ਮੈਲ ਉਹਨਾਂ ਨੂੰ ਲੱਗਦੀ ਹੈ, ਝੂਠ ਤੋਂ ਦੀ ਮੈਲ ਹੀ ਆ। ਕਬੀਰ ਸਾਹਿਬ ਦੀ ਬਾਣੀ ਪੜ੍ਹੋ, ਕਬੀਰ, ਜਹਾਂ ਗਿਆਨ ਤੈਂ ਧਰਮ ਹੈ, ਜਹਾਂ ਝੂਠ ਤੈਂ ਪਾਪ, ਜਹਾਂ ਲੋਭ ਤੈਂ ਕਾਲ ਹੈ, ਜਹਾਂ ਖਿਮਾ ਤੈਂ ਆਪ। ਜਿਹੜਾ ਝੂਠ ਹੈ ਪਾਪ ਹੀ ਹੈ, ਜਿਹੜਾ ਮਨੁੱਖ ਝੂਠ ਦੇ ਨਾਲ ਜੁੜ ਗਿਆ, ਪਾਪ ਕਰਮ ਇਕੱਠਾ ਹੋ ਗਿਆ, ਸਰੀਰ ਨੂੰ ਦੁੱਖ ਸ਼ੁਰੂ ਹੋ ਗਿਆ। ਜਿਹੜਾ ਮਨੁੱਖ ਸੱਚ ਦੇ ਨਾਲ ਜੁੜ ਗਿਆ, ਸੰਸਾਰ ਰੋਗੀ ਨਾਮ ਦਾਰੂ, ਸੰਸਾਰ ਸਾਰਾ ਰੋਗੀ ਹੈ, ਹੋਮੇ ਦਾ ਰੋਗੀ ਹੈ, ਤ੍ਰਿਸ਼ਨਾ ਦਾ ਰੋਗੀ ਹੈ। ਸਰੀਰ ਨੂੰ ਰੋਗ ਛੱਡੋ, ਮਨ ਦੇ ਰੋਗ ਬੜੇ ਨੇ, ਇਹ ਨਾਮ ਤੋਂ ਬਿਨਾਂ ਮਨ ਦੇ ਰੋਗ ਖਤਮ ਨਹੀਂ ਹੁੰਦੇ। ਤੁਸੀਂ ਨਾਮ ਨੂੰ ਅੰਦਰ ਲੈ ਜਾਓ, ਹੋਮੇ ਆਪਣੇ ਆਪ ਹੀ ਬਾਹਰ ਨਿਕਲ ਜਾਣੀ। ਤੁਸੀਂ ਲਾਈਟ ਕਿਸੇ ਕਮਰੇ 'ਚ ਮਾਰ ਦਿਓ, ਹਨੇਰਾ ਆਪ ਹੀ ਚੱਲ ਜਾਂਦਾ, ਤਾਂ ਹਨੇਰੇ ਨੂੰ ਬਾਹਰ ਕੱਢਣ ਦੀ ਜ਼ਰੂਰਤ ਥੋੜ੍ਹੋ ਆ। ਇਹ ਕਮਰਾ ਹਨੇਰਾ, ਅੰਦਰ ਦਿਸਦਾ ਕੁਛ ਨਹੀਂ ਹੈ। ਤੁਸੀਂ ਤੇਜ਼ ਲਾਈਟ ਮਾਰੋ, ਹਨੇਰੇ ਨੂੰ ਦੌੜਾਉਣ ਦੀ ਜ਼ਰੂਰਤ ਨਹੀਂ ਹੈ, ਲਾਈਟ ਆ ਗਈ, ਹਨੇਰਾ ਆਪ ਹੀ ਨੱਠ ਜਾਂਦਾ। ਜਿਸ ਮਨੁੱਖ ਦੇ ਅੰਦਰ ਗਿਆਨ ਆ ਗਿਆ, ਗਿਆਨ ਤਾਂ ਉਹਦੀ ਆਪਣੇ ਆਪ ਹੀ ਚਲੀ ਜਾਣੀ ਹੈ, ਦੂਰ ਦੌੜਾਉਣ ਦੀ ਜ਼ਰੂਰਤ ਨਹੀਂ ਪੈਂਦੀ। ਹੋਮੇ ਨਾਵੇਂ ਦਾ ਵਿਰੋਧ ਹੈ, ਸੰਸਾਰ ਰੋਗੀ ਨਾਮ ਦਾਰੂ। ਜਦ ਤੁਸੀਂ ਨਾਮ ਨੂੰ ਅੰਦਰ ਵਾੜੋਂਗੇ, ਤਾਂ ਹੋਮੇ ਆਪਣੇ ਆਪ ਹੀ ਬਾਹਰ ਚਲੇ ਜਾਣੇ। ਹੋਮੇ ਜਿਹੜਾ ਬੰਦਾ ਸੰਸਾਰ ਦੇ ਅੰਦਰ ਇਹ ਜਾਬੇ ਜਾਣੇ, ਮੈਂ ਕਿਛ ਕਰਤਾ ਤਬਕ ਲਓ, ਗਰਭ ਜੋਨ ਮੈਂ ਫਿਰਤਾ, ਜਬ ਤਾਰੀ ਕੂ ਬੈਰੀ ਮੀਤ, ਆਪਸ ਕੋ ਕਰਮ ਬੰਤ ਕਹਾਵੇ, ਜਨਮ ਮਰੇ ਬਹੁ ਜੋਨ ਪਰਮਾਵੇ। ਜਿੰਨੇ ਵੀ ਕਰਮ ਕਰਨ ਜੇ ਕਰਮ ਕਰਦੇ ਹਾਂ, ਮਨੁੱਖ ਦੇ ਅੰਦਰ ਹੋਮੇ ਆ, ਸਤਿਗੁਰੂ ਜੀ ਕਹਿੰਦੇ ਸਾਰੇ ਬਿਰਥ ਬਿਰਥੇ ਚਲੇ ਜਾਣਗੇ। ਕੋਟ ਕਰਮ ਕਰੇ ਹੋਂ ਤਾਰੇ, ਸ਼ਰਮ ਪਾਵੇ ਸਕਦੇ ਬਰਥਾਰੇ। ਕਰੋੜਾਂ ਹੀ ਕਰਮ ਕਰਕੇ ਅੰਦਰ ਹੋਮੇ ਆ ਜਾਵੇ, ਤਾਂ ਕਹਿੰਦੇ ਬਿਰਥੇ ਹੀ ਚਲੇ ਜਾਣਗੇ। ਅਨਕ ਤਪੱਸਿਆ ਕਰੇ ਹੰਕਾਰ,
ਨਰਕ ਸੁਰਗ ਫਿਰ ਫਿਰੇ ਅਵਤਾਰ। ਕਹਿੰਦੇ ਤਪੱਸਿਆ ਕਰਕੇ ਮਨ ਦੇ ਅੰਦਰ ਹੰਕਾਰ ਬਿਰਤੀ ਆਈ ਅਤੇ ਨਿਕਲ ਗਿਆ ਸਾਰਾ ਕੁਛ। ਨਾਮ ਨੂੰ ਅੰਦਰ ਵੜੋਂਗੇ ਹਉਮੈ ਆਪਣੀ ਆਪ ਬਾਹਰ ਨਿਕਲ ਜਾਣੀ ਹੈ, ਜੇ ਨਾਮ ਨੂੰ ਅੰਦਰ ਵੜੋਂਗੇ ਤ੍ਰਿਸ਼ਨਾ ਆਪਣੇ ਆਪ ਹੀ ਖਤਮ ਹੋ ਜਾਣੀ। ਤ੍ਰਿਸ਼ਨਾ ਵੱਡਾ ਜਾਂ ਸੰਤੋਖੀ ਬੰਦਾ ਹੋ ਗਿਆ, ਤ੍ਰਿਸ਼ਨਾ ਆਪ ਹੀ ਬਾਹਰ ਚਲੀ ਗਈ। ਜਾਂ ਮਨੁੱਖ ਸੰਤੋਖ ਨੂੰ ਗ੍ਰਹਿਣ ਕਰ ਗਿਆ, ਤ੍ਰਿਸ਼ਨਾ ਆਪ ਹੀ ਬਾਹਰ ਚਲੀ ਜਾਣੀ। ਜਾਂ ਤੁਸੀਂ ਇੱਕ ਚੀਜ਼ ਨੂੰ ਅੰਦਰ ਵਾੜ ਦੇਣਾ, ਦੂਜੀ ਨੇ ਬਾਹਰ ਚਲੇ ਜਾਣਾ। ਤੁਸੀਂ ਦੇਖੋ ਜਿਹੜੇ ਜ਼ਿਮੀਂਦਾਰ ਤੁਹਾਡੇ ਵਿੱਚ ਬੈਠੇ ਹੋਣਗੇ, ਜੇ ਤਾਂ ਫਸਲ ਭਾਰੀ ਹੋ ਜਾਵੇ ਤਾਂ ਘਾਹ ਨੂੰ ਦੱਬ ਜਾਂਦੀ ਹੈ, ਜੇ ਘਾਹ ਵੱਡਾ ਹੋਵੇ ਫਸਲ ਮਾੜੀ ਹੋਵੇ ਤਾਂ ਘਾਹ ਭਾਰੂ ਹੋ ਜਾਂਦਾ। ਇੱਦਾਂ ਜਿਹੜੇ ਮਨੁੱਖਾਂ ਦੇ ਅੰਦਰ ਤ੍ਰਿਸ਼ਨਾ ਭਾਰੂ ਹੈ ਉਹਨਾਂ ਦੇ ਅੰਦਰੋਂ ਸੰਤੋਖ ਨਿਕਲ ਜਾਂਦਾ, ਜਿਨ੍ਹਾਂ ਦੇ ਅੰਦਰ ਸੰਤੋਖ ਭਾਰੂ ਹੋ ਜਾਂਦਾ ਤ੍ਰਿਸ਼ਨਾ ਆਪਣੇ ਆਪ ਹੀ ਬਾਹਰ ਨਿਕਲ ਜਾਂਦੀ ਹੈ, ਅਤੇ ਜਿਨ੍ਹਾਂ ਦੇ ਅੰਦਰ ਹਉਮੈ ਨਿਕਲ ਜਾਂਦੀ ਹੈ ਉਹਨਾਂ ਦੇ ਅੰਦਰ ਨਾਮ ਦਾ ਵਾਸਾ ਹੋ ਜਾਂਦਾ। ਇੱਕ ਚੀਜ਼ ਨੇ ਵਾਸਾ ਕਰ ਜਾਣਾ, ਕਮਰੇ 'ਚ ਪ੍ਰਕਾਸ਼ ਹੋ ਗਿਆ, ਹਨੇਰਾ ਖਤਮ ਹੋ ਗਿਆ, ਅਤੇ ਹਨੇਰਾ ਕਰ ਦਿੱਤਾ ਅਤੇ ਪ੍ਰਕਾਸ਼ ਆਪਣੇ ਆਪ ਹੀ ਬਾਹਰ ਨਿਕਲ ਗਿਆ। ਦੂਰ ਕਰਨ ਦੀ ਜ਼ਰੂਰਤ ਥੋੜ੍ਹੋ ਹੈ, ਜਿਹੜੀ ਚੀਜ਼ ਅੰਦਰ ਇੱਕ ਵਾਰ ਵੜ ਗਈ ਅਤੇ ਦੂਜੀ ਨੂੰ ਉਹਨੇ ਕੱਢ ਦਿੱਤਾ। ਸੰਸਾਰ ਰੋਗੀ ਨਾਮਦਾਰੂ ਮੈਲ ਸਾਗੇ ਸੱਚ ਬਿਨਾਂ ਗੁਰਬਾਕ ਨਿਰਮਲ ਸਦਾ ਚਾਨਣ। ਆਹ ਜਿਹੜੇ ਗੁਰੂ ਨੇ ਬਚਨ ਕੀਤੇ ਆ, ਚਾਨਣੇ ਚਾਨਣਾ, ਜਿਹੜਾ ਮਨੁੱਖ ਇਹਨਾਂ ਨੂੰ ਮੰਨ ਲਵੇ, ਇਹਨਾਂ ਨੂੰ ਗ੍ਰਹਿਣ ਕਰ ਲਵੇ। ਨਿਤ ਸਾਚ ਤੀਰਥ ਮਜਨਾ, ਸਾਚ ਨਾ ਲੱਗੇ ਮੈਲ ਕਿਆ ਮਲ ਧੋਈਏ। ਕਹਿੰਦੇ ਸੱਚ ਨੂੰ ਮੈਲ ਲੱਗਦੀ ਨਹੀਂ ਹੈ, ਹਜ਼ਾਰ ਵਾਰ ਵੀ ਸੱਚ ਬੋਲੋ ਉਹ ਸੱਚ ਦਾ ਕੋਈ ਗੁਨਾਹ ਨਹੀਂ ਹੈ, ਝੂਠ ਇੱਕ ਵਾਰੀ ਬੋਲ ਦਿਓ। ਤੀਲ ਇੱਕੋ ਹੀ ਹੁੰਦੀ ਆ, ਹਜ਼ਾਰਾਂ ਮਣ ਬਾਲਣ ਨੂੰ ਸਾੜ ਦਿੰਦੀ ਹੈ, ਛੋਟੀ ਜਿਹੀ ਤੀਲ ਹੈ। ਝੂਠ ਛੋਟਾ ਜਿਹਾ ਇੱਕੋ ਵਾਰੀ ਬੋਲਿਆ ਯੁਧਿਸ਼ਟਰ ਨੇ, ਉਹਦਾ ਨਾਂ ਅੱਜ ਤੱਕ ਦੁਨੀਆਂ ਵਿੱਚ ਰਹਿ ਗਿਆ, ਯੁਧਿਸ਼ਟਰ ਨੇ ਝੂਠ ਬੋਲਿਆ। ਰਾਜੇ ਬਲ ਨੇ ਢਾਈ ਕਰਮਾ ਧਰਤੀ, ਜਦੋਂ ਬਾਵਨ ਅਵਤਾਰ ਨੂੰ ਦੇਣ ਵਾਸਤੇ ਬਚਨ ਕਰ ਲਿਆ, ਅਤੇ ਸ਼ੁੱਕਰ ਉਹਦਾ ਰਾਜਾ, ਸ਼ੁੱਕਰ ਉਹਦਾ ਗੁਰੂ ਸੀ ਸ਼ੁੱਕਰ, ਅਤੇ ਸ਼ੁੱਕਰ ਨੇ ਜਾ ਕੇ ਬਲ ਰਾਜੇ ਨੂੰ ਕਿਹਾ ਵੀ ਇਹਦੇ ਪੰਜ ਹਿੱਸੇਦਾਰ ਹੁੰਦੇ ਆ, ਜਿਹੜੀ ਤੂੰ ਦਾਨ ਕੀਤੀ ਹੈ ਧਰਤੀ, ਇਹ ਰਾਜ ਦੇ ਹਿੱਸੇਦਾਰ ਪੰਜ ਹੁੰਦੇ ਆ, ਤੂੰ ਇਕੱਲਾ ਨਹੀਂ ਦਾਨ ਕਰ ਸਕਦਾ। ਤੂੰ ਹੁਣ ਬ੍ਰਾਹਮਣ ਨੂੰ ਦਾਨ ਕਰ ਦਿੱਤੀ, ਇਹਨੇ ਤੈਨੂੰ ਛੜ ਕੇ ਤੇਰਾ ਸਾਰਾ ਰਾਜ ਕਾਬੂ ਕਰ ਲੈਣਾ ਅਤੇ ਦੇਵਤਿਆਂ ਨੂੰ ਦੇ ਦੇਣਾ। ਬਲ ਰਾਜੇ ਨੇ ਇੱਕ ਗੱਲ ਕਹੀ, ਤੁਸੀਂ ਭਾਗਵਤ ਪੁਰਾਣ ਪੜ੍ਹ ਕੇ ਦੇਖਿਓ, ਉਹਦੇ ਵਿੱਚ ਸਾਰੀ ਕਥਾ ਲਿਖੀ ਹੈ। ਬਲ ਰਾਜੇ ਨੇ ਇੱਕ ਗੱਲ ਫਿਰ ਆਪਣੇ ਸ਼ੁੱਕਰ ਗੁਰੂ ਨੂੰ ਗੱਲ ਕਹੀ, ਕਹਿਣ ਲੱਗਿਆ ਅਗਰ ਮੈਂ ਹੁਣ ਸੱਚ ਛੱਡ ਜਾਂਦਾ, ਝੂਠ ਬੋਲ ਕੇ ਉਹਨੂੰ ਬ੍ਰਾਹਮਣ ਨੂੰ ਜ਼ਮੀਨ ਤੋਂ ਮੁੱਕਰ ਜਾਂਦਾ, ਰਹਿੰਦੀ ਦੁਨੀਆਂ ਤੱਕ ਮੇਰਾ ਨਾਂ ਰਹੂਗਾ ਕਿ ਬਚਨ ਕਰਕੇ ਬਲ ਰਾਜਾ ਮੁੱਕਰ ਗਿਆ ਸੀ, ਸੌ ਜੱਗ ਕਰਕੇ ਮੇਰਾ ਰਾਜ ਜਾਂਦਾ ਚਲੇ ਜਾਵੇ। ਵੱਡੇ ਵੱਡੇ ਹਰਨਾਕਸ਼ ਵਰਗੇ ਮੇਰੇ ਕਹਿੰਦਾ ਪਿਤਾ ਪੜਦਾਦੇ ਬਾਪ ਦਾਦੇ ਹੋਏ ਆ, ਪ੍ਰਹਲਾਦ ਦਾ ਪੋਤਾ ਹੋਇਆ ਬਲ ਰਾਜਾ, ਕਹਿੰਦਾ ਉਹ ਵੀ ਚਲੇ ਗਏ, ਰਾਜ ਛੱਡ ਕੇ ਚਲੇ ਗਏ, ਬੜੇ ਬੜੀਆਂ ਹਸਤੀਆਂ ਦੁਨੀਆਂ ਵਿੱਚ ਆਈਆਂ, ਰਾਜ ਛੱਡ ਕੇ ਚਲੇ ਗਈਆਂ। ਰਹਿੰਦਾ ਕਹਿਣਾ ਕਹਿੰਦਾ ਮੈਂ ਵੀ ਨਹੀਂ ਹਾਂ, ਅਗਰ ਮੈਂ ਝੂਠ ਬੋਲ ਕੇ ਬ੍ਰਾਹਮਣ ਨੂੰ ਜਵਾਬ ਦੇ ਦਿੱਤਾ ਮੁੱਕਰ ਗਿਆ, ਤਾਂ ਕਹਿੰਦੇ ਦੁਨੀਆਂ ਰਹਿੰਦੀ ਦੁਨੀਆਂ ਜਦ ਤੱਕ ਮਾਂਹ ਪਰਲੋ ਆਉਣੀ, ਮੇਰਾ ਨਾਂ ਲੋਕਾਂ ਨੇ ਕਹਿਣਾ ਬਲ ਰਾਜਾ ਮੁੱਕਰ ਗਿਆ ਸੀ ਜ਼ਮੀਨ ਦਾ ਬਚਨ ਕਰਕੇ ਬ੍ਰਾਹਮਣ ਨਾਲ। ਅਗਰ ਕਹਿੰਦਾ ਮੈਂ ਹੁਣ ਸੱਚ ਬੋਲ ਗਿਆ, ਰਹਿੰਦੀ ਦੁਨੀਆਂ ਤੱਕ ਦੁਨੀਆਂ ਮੇਰਾ ਜਸ ਕਰੂਗੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਲ ਰਾਜੇ ਦਾ ਨਾਮ ਆਉਂਦਾ, ਨਾਮਾ ਕਹੇ ਭਗਤ ਬਸ ਕੇਸਵ, ਅਜੂ ਬਲ ਕੇ ਦੁਆਰ ਖਰੋ, ਹਾਲੇ ਤੱਕ ਬਲ ਰਾਜੇ ਦਰਵਾਜ਼ੇ 'ਤੇ ਭਗਵਾਨ ਪਹਿਰਾ ਦੇ ਰਹੇ ਆ। ਉਸ ਵੇਲੇ ਬਲ ਰਾਜੇ ਨੇ ਨਾਂ ਨਹੀਂ ਕੀਤੀ, ਢਾਈ ਕਰਮਾਂ ਧਰਤੀ ਦਾਨ ਕਰ ਦਿੱਤੀ। ਬੜਾ ਲੰਮਾ ਚੌੜਾ ਪ੍ਰਸੰਗ ਹੈ, ਜਿਹੜੇ ਝੂਠ ਨਹੀਂ ਬੋਲਦੇ ਸੱਚ ਦੇ ਨਾਲ ਜੁੜੇ ਆ ਉਹ ਪੁਰਖ ਸੰਸਾਰ ਨੂੰ ਤਰਦੇ ਆ। ਕੋਸ਼ਿਸ਼ ਕਰਿਆ ਕਰੋ ਝੂਠ ਨਾ ਹੀ ਬੋਲਿਆ ਜਾਵੇ, ਜੇ ਨਾਮ ਦੇ ਨਾਮ ਨੂੰ ਮਨ ਅੰਦਰ ਵਸਾਉਣਾ ਤਾਂ ਫਿਰ ਝੂਠ ਨਾ ਬੋਲਿਆ ਕਰੋ, ਜੇ ਨਹੀਂ ਨਾਮ ਦੀ ਮਨ ਦੀ ਇੱਛਾ ਤਾਂ ਫਿਰ ਝੂਠ ਜਿੰਨਾ ਮਰਜ਼ੀ ਬੋਲ ਲਵੇ। ਜੇ ਮਹਾਂਪੁਰਸ਼ਾਂ ਦੇ ਨਾਲ ਜੁੜਨਾ, ਬਾਣੀ ਦੇ ਨਾਲ ਜੁੜਨਾ, ਸਾਧ ਸੰਗਤ ਜੀ ਮਿਹਨਤ ਕਰਨੀ ਪਊਗੀ। ਉੱਚੇ ਪਾਸੇ ਨੂੰ ਤੁਸੀਂ ਪਾਣੀ ਲਿਜਾਣਾ ਹੋਵੇ, ਉੱਚੇ ਪਾਸੇ ਨੂੰ ਪਾਣੀ ਲਿਜਾਣਾ ਹੋਵੇ ਤਾਂ ਮਿਹਨਤ ਕਰਨੀ ਪੈਂਦੀ ਆ। ਛੱਪੜ ਨੂੰ ਪਾਣੀ ਲਿਜਾਣ ਦੀ ਮਿਹਨਤ ਨਹੀਂ ਕਰਨੀ ਪੈਂਦੀ, ਜੇ ਨਰਕਾਂ ਨੂੰ ਜਾਣਾ ਤਾਂ ਮਿਹਨਤ ਤੁਹਾਨੂੰ ਕਰਨੀ ਪੈਣੀ ਨਹੀਂ, ਫਿਰ ਤੁਰੇ ਹੋਈ ਆ। ਅੱਜ ਨਹੀਂ ਕੱਲ੍ਹ ਨੂੰ ਪਾਣੀ ਚੱਲ ਜੂਗਾ, ਛੱਪੜ ਨੂੰ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਚੱਲੇ, ਉਹਨੇ ਜਾਣਾ ਹੀ ਆ। ਉਹ ਨੀਵੇਂ ਪਾਸੇ ਨੂੰ ਪਾਣੀ ਦਾ ਸੁਭਾਅ ਹੈ, ਜਦ ਪਾਣੀ ਉੱਚੇ ਪਾਸੇ ਨੂੰ ਲਿਜਾਣਾ ਨਾ ਫਿਰ ਮਿਹਨਤ ਕਰਨੀ ਪੈਣੀ ਹੈ। ਊਚ ਅਪਾਰ ਬੇਅੰਤ ਸੁਵਾਮੀ ਕੌਣ ਜਾਣੇ ਗੁਣ ਤੇਰੇ, ਇਹ ਦੇਖੋ ਵੀ ਉੱਚੀ ਜਗ੍ਹਾ ਦਿਮਾਗ ਰੱਖਿਆ, ਪਰਮੇਸ਼ੁਰ ਜਿਹੜਾ ਸੁਰਤ ਹੈ ਇੱਥੇ ਹੀ ਹੈ ਸਾਰੀ, ਇਹ ਉੱਪਰ ਹੈ, ਇੱਥੇ ਹੀ ਪਰਮੇਸ਼ੁਰ ਬੈਠਾ, ਇਹ ਥੱਲੇ ਸਾਰੇ ਨੱਕੇ ਲੀਕ ਕਰਨ ਵਾਲੇ ਹੀ ਆ, ਅੱਖਾਂ ਮਾੜਾ ਦੇਖਦੀਆਂ, ਕੰਨ ਮਾੜਾ ਸੁਣਦੇ ਆ, ਜੀਭ ਝੂਠ ਬੋਲਦੀ ਹੈ, ਇਹ ਸਾਰੇ ਇੰਦਰੇ ਸੱਲੇ ਸਾਰੇ ਲੀਕ ਕਰਨ ਵਾਲੇ, ਇਹਨਾਂ 'ਤੇ ਪਹਿਰਾ ਦੇਣਾ ਪਊ। ਸਿਆਣੇ ਜ਼ਿਮੀਂਦਾਰਾਂ ਨੂੰ ਪਤਾ
ਜਦ ਉੱਚੀ ਆੜ ਬੰਨ ਕੇ ਲਿਜਾਈਏ ਨਾ ਪਾਣੀ, ਰਸਤੇ ਦੇ ਵਿੱਚ ਸਾਰੇ ਨੱਕੇ ਲੀਕ ਕਰਦੇ ਆ, ਬੜੀ ਮੋਢੇ 'ਤੇ ਕਹੀ ਰੱਖਣੀ ਪੈਂਦੀ ਹੈ। ਆੜ ਭਰਨੇ ਨੂੰ ਦੇਰ ਲੱਗਦੀ, ਨਿਕਲਣੇ ਨੂੰ ਟਾਈਮ ਨਹੀਂ ਲੱਗਦਾ, ਉਸੇ ਵੇਲੇ ਨਿਕਲ ਜਾਂਦਾ। ਮਿਹਨਤ ਕਰਨੀ ਪਊਗੀ ਗੁਰਮੁਖੋ, ਜੇ ਨਾਮ ਜਪਣਾ ਤਾਂ ਮਿਹਨਤ ਕਰਨੀ ਪਊਗੀ, ਜੇ ਨਹੀਂ ਤਾਂ ਫਿਰ ਤਾਂ ਠੀਕ ਹੀ ਆ, ਰਸਤਾ ਤਾਂ ਸਿੱਧਾ ਹੈਗਾ ਹੀ ਆ, ਨਰਕ ਨੂੰ ਤਾਂ ਕੋਈ ਜਾਣ ਦੀ ਜ਼ਰੂਰਤ ਨਹੀਂ, ਨਾ ਵੀਜ਼ਾ ਲੈਣ ਦੀ, ਸਿੱਧੇ ਤਿਆਰ ਹੀ ਆ। ਇਹ ਰਾਜੇ ਜਨਕ ਨੇ 18 ਵਿਹਲੇ ਕੀਤੇ ਸੀ, ਸੰਤ ਮਹਾਰਾਜ ਹਰਖੋਵਾਲ ਇਹ ਕਹਿੰਦੇ ਹੁਣ ਭਾਵੇਂ 40 ਭਰ ਲਓ, ਕਹਿੰਦੇ ਸਾਰੇ ਨਰਕਾਂ ਨੂੰ ਤੁਰਿਓ ਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬਚਨ ਹੈ ਅਜਿੱਤੇ ਰੰਧਾਵੇ ਦੇ ਨਾਲ, ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਪੜ੍ਹ ਕੇ ਦੇਖਿਓ। ਕਹਿਣ ਲੱਗੇ ਜਿੱਤਿਆ 96 ਕਰੋੜ ਸਿੱਖ ਗੁਰੂ ਦੇ ਮਗਰ ਕਲਯੁੱਗ ਵਿੱਚ ਲੱਗੂਗਾ। ਕਹਿੰਦੇ ਨਰਕਾਂ ਦੇ ਅਧਿਕਾਰੀ ਬਹੁਤੇ ਸਿੱਖ ਹੋਣਗੇ, ਦੇਖਣ ਨੂੰ ਸਿੱਖੀ ਬਹੁਤ ਹੋਊਗੀ। ਉੱਠ ਕੇ ਨਹਾਉਣਾ ਨਹੀਂ, ਮੂੰਹ ਧੋਣਾ ਨਹੀਂ ਆ, ਅਤੇ ਫਤਿਹ ਬੁਲਾ ਦੇਣੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਖਾ, ਫਤਿਹ ਤਾਂ ਖਾਲਸੇ ਦੀ ਹੈ। ਜੇ ਉੱਠ ਕੇ ਮੂੰਹ ਧੋਤਾ ਨਹੀਂ ਹੈ, ਬਾਣੀ ਪੜ੍ਹੀ ਨਹੀਂ, ਉਹ ਫਤਿਹ ਬੁਲਾਈ ਜਾਵੇ, ਉਹਦੀ ਫਤਿਹ ਥੋੜ੍ਹੋ ਆ। ਮੂਹਰੇ ਵੀ ਖਾਲਸਾ ਹੋਵੇ, ਉੱਧਰ ਵੀ ਖਾਲਸਾ ਹੋਵੇ, ਦੋਵੇਂ ਉੱਠ ਕੇ ਇਸ਼ਨਾਨ ਕਰਦੇ ਆ, ਬਾਣੀ ਪੜ੍ਹਦੇ ਆ, ਝੂਠ ਬੋਲਦੇ ਨਹੀਂ ਆ, ਅਤੇ ਉਹ ਖਾਲਸਾ ਹੈ। ਅਤੇ ਹੁਣ ਫਤਿਹ ਖਾਲਸਾ ਸਰੇ ਸਾਰੇ ਬੁਲਾਈ ਜਾਂਦੇ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੱਡੀ ਉੱਚੀ ਅਵਸਥਾ ਦੀ ਫਤਿਹ ਹੈ। ਸੰਤ ਮਹਾਰਾਜ ਕਹਿੰਦੇ ਹੁੰਦੇ ਜੀ ਖਾਲਸਾ ਬ੍ਰਹਮ ਗਿਆਨੀ ਹੁੰਦਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਪੁੱਛੋ ਖਾਲਸਾ ਮਹਾਰਾਜ ਕੌਣ ਹੈ ਜੀ? ਉਹਨਾਂ ਨੇ ਕਿਹਾ ਆਮ ਰਸ ਜੇ ਜਾਣ ਹੀ ਸੋ ਹੈ ਖਾਲਸ ਦੇਵ, ਤਾਸ ਮੈਂ ਮੋਹ ਮੈਂ ਰੰਚਕ ਨਾਹੀਂ ਭੇਦ। ਜਿਨ੍ਹਾਂ ਨੇ ਆਤਮਾ ਦਾ ਆਨੰਦ ਮਾਣਿਆ, ਅੰਦਰ ਵੜ ਕੇ ਆਤਮਾ ਦੇ ਵਿੱਚ ਆਤਮਾ ਨੂੰ ਆਨੰਦ ਲਿਆ ਆਤਮਾ ਦਾ, ਕਹਿੰਦੇ ਉਹ ਖਾਲਸ ਦੇਵ ਹੈ, ਪੂਰੇ ਖਾਲਸੇ ਹੈ। ਮੇਰਾ ਅਤੇ ਉਹਨਾਂ ਦਾ ਰੰਚਕ ਮਾਤਰ ਵੀ ਭੇਦ ਨਹੀਂ ਹੈ, ਇਹ ਮੇਰੇ ਰੂਪ ਹੈ, ਮੈਂ ਇਹਨਾਂ ਦਾ ਰੂਪ ਹੈ, ਖਾਲਸਾ ਮੇਰੋ ਰੂਪ ਹੈ ਖਾਸ। ਇਹ ਥੋੜ੍ਹਾ ਜਿਹਾ ਉੱਠ ਕੇ ਮੂੰਹ ਨਹੀਂ ਧੋਂਦਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਰੂਪ ਹੈ, ਉਹਦੀ ਫਤਿਹ ਉਹਦੀ ਹੈ ਖਾਲਸੇ ਦੀ। ਕਈ ਵਾਰੀ ਦੇਖਿਆ ਉਹ ਮੱਥਾ ਵੀ ਟੇਕ ਦਿੰਦੇ ਆ ਅਤੇ ਫਤਿਹ ਵੀ ਬੁਲਾਉਂਦੇ। ਮੈਂ ਕਿਹਾ ਇੱਕ ਕੰਮ ਕਰਿਆ ਕਰੋ, ਜਾਂ ਫਤਿਹ ਬੁਲਾਇਆ ਕਰੋ ਜਾਂ ਮੱਥਾ ਟੇਕਣ, ਮੱਥਾ ਵੱਡੇ ਨੂੰ ਟੇਕੀ ਦਾ, ਫਤਿਹ ਬਰਾਬਰ ਦੇ ਨੂੰ ਬੁਲਾਈ ਦੀ। ਆਗੇ ਸਿੰਘ ਜੋ ਦੇਖਣ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਦੋਵੇਂ ਖਾਲਸੇ ਹੋਣ, ਇੱਕੋ ਜਿਹੇ ਹੋਣ, ਉਹ ਫਤਿਹ ਬੁਲਾ ਦੇਣ। ਜੇ ਮੱਥਾ ਟੇਕਣਾ ਫਿਰ ਫਤਿਹ ਨਹੀਂ ਬੁਲਾਉਣੀ, ਜੇ ਫਤਿਹ ਬੁਲਾਉਣੀ ਤਾਂ ਮੱਥਾ ਨਹੀਂ ਟੇਕਣਾ। ਉਹ ਗਿਆਨ ਤਾਂ ਹੈ, ਉਹ ਪਤਾ ਹੈ ਨਹੀਂ, ਉਹ ਗਾਹਾਂ 'ਤੇ ਗਾਹਾਂ ਕਈ ਮੋਨੇ ਵੀ ਫਤਿਹ ਬੁਲਾਈ ਜਾਂਦੇ, ਫਤਿਹ ਉਹਨਾਂ ਦੀ ਤਹੀਨ ਜਾਂ ਖਾਲਸੇ ਦੀ ਫਤਿਹ ਹੈ। ਸੋ ਸਤਿਗੁਰੂ ਜੀ ਕਹਿੰਦੇ ਭਾਈ ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾ ਆਵੇ। ਵਿਚਾਰ ਦੇ ਅਨੁਸਾਰ ਮਨ ਨੂੰ ਮਾਰੇ, ਆਪ ਵੀ ਤਰਿਆ ਅਤੇ ਦੁਨੀਆ ਨੂੰ ਵੀ ਤਾਰੂਗਾ, ਅਤੇ ਉਲਟ ਜੋਨ ਦੂਜੀਆਂ ਦੂਨਾਂ ਵਿੱਚ ਨਹੀਂ ਜਾਊਗਾ। ਗੁਰੂ ਨਾਨਕ ਸਾਹਿਬ ਦਾ ਇਤਿਹਾਸ ਪੜ੍ਹੋ, ਮੂਲੇ ਨੇ ਇੱਕੋ ਹੀ ਮਾੜੀ ਜਿਹੀ ਗਲਤੀ ਸੀ, ਝੂਠ ਬੋਲਿਆ ਸੀ, ਉਹਦੀ ਘਰਵਾਲੀ ਨੇ ਝੂਠ ਬੋਲਿਆ। ਬਹੁਤਾ ਵੱਡਾ ਗੁਨਾਹ ਤਾਂ ਹੈ ਨਹੀਂ ਸੀ, ਇੱਕੋ ਹੀ ਗੁਨਾਹ ਸੀ, ਮਾਰਾ ਘਰ ਹੈ ਨਹੀਂ ਜੀ। ਮਾਰਾ ਫਿਰ ਕਹਿੰਦੇ ਦੇਖੋ ਇੱਥੇ ਹੀ ਹੋਣਾ, ਕਹਿੰਦੇ ਹੈ ਨਹੀਂ ਜੀ। ਤੀਜੀ ਵਾਰ ਮਾਰਾ ਕਹਿੰਦੇ ਵੀ ਦੇਖ ਲਓ ਇੱਥੇ ਨੇੜੇ ਤੇੜੇ, ਕਹਿੰਦੇ ਮਾਰਾ ਹੈ ਨਹੀਂ ਜੀ। ਤੀਜੀ ਵਾਰ ਝੂਠ ਬੋਲ ਦਿੱਤਾ, ਮਾਰਾ ਕਹਿੰਦੇ ਚਲੋ ਹੈ ਨਹੀਂ ਤਾਂ ਹੈ ਨਹੀਂ, ਚਲੋ ਕਹਿੰਦੇ ਮੋਲਿਆ, ਉਹ ਕਿਤੇ ਸੱਪੇ ਹੀ ਨਾ ਲੜ ਜਾਵੇ, ਤੇਰੇ ਗੁਹੜੀ 'ਚ ਬੜਿਆ। ਉਹਨਾਂ ਦੇ ਬਚਨ ਨਾਲ ਸੱਪ ਲੜ ਗਿਆ, 200 ਸਾਲ ਮੂਲੇ ਨੂੰ ਲੱਗਿਆ, ਝੂਠ ਬੋਲ ਗਿਆ। ਕਹੇ ਨਾਨਕ ਜਿਹਨੇ ਸੱਚ ਤਜਿਆ, ਕੂੜੇ ਲਾਗੇ ਕਿਹਨੀ ਜਨਮ ਜੂਏ ਹਾਰਿਆ। ਬਹੁਤਾ ਵੱਡਾ ਕਸੂਰ ਤਾਂ ਝੂਠੇ ਹੀ ਬੋਲਿਆ ਸੀ, ਉਹ ਜਾ ਕੇ ਕਿਹੜੀਆਂ ਕਿਹੜੀਆਂ ਜੂਨਾਂ 'ਚ, ਸਹਿਜ ਦੀ ਉਮਰ ਤਾਂ ਥੋੜ੍ਹੀ ਹੈ, ਪਤਾ ਨਹੀਂ ਹੋਰ ਕਿਹੜੀ ਕਿਹੜੀ ਜੂਨ 'ਚੋਂ ਆਇਆ ਸੀ। ਬਹਾਦਰ ਸ਼ਾਹ ਨੇ ਬੇਨਤੀ ਕੀਤੀ, ਮਹਾਰਾਜ ਇਹ ਗਰੀਬ ਜਾਨਵਰਾਂ ਦੇ ਕਾਹਨੂੰ ਤੀਰ ਮਾਰ ਦਿੱਤਾ, ਤੁਸੀਂ ਬੜੇ ਦਾ ਸ਼ਿਕਾਰ ਕਰੋ, ਮਹਾਰਾਜ ਤੁਸੀਂ ਤਾਂ ਯੋਧੇ ਸੂਰਮੇ ਆ। ਕਹਿੰਦੇ ਬਹਾਦਰ ਸ਼ਾਹ ਇਹ ਗਰੀਬ ਨਹੀਂ ਆ, ਇਹ ਸਾਡਾ ਪਿਛਲਾ ਸਿੱਖ ਆ, ਵਿਛੜਿਆ ਹੋਇਆ, ਪਿਛਲੇ ਸਿੱਖ ਨਹੀਂ ਕੰਢੇ ਲੱਗੇ ਹਲੇ ਤੱਕ। ਸੰਤ ਮਹਾਰਾਜ ਹਰਖੋਵਾਲੀਆਂ ਨੂੰ ਗਿਆਨੀ ਜੋਧ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਨਵੇਂ ਨਵੇਂ ਸੇਵਾਦਾਰ ਬਣਾਈ ਜਾਂਦੇ, ਸਾਨੂੰ ਤਾਂ ਕੰਢੇ ਲਾ ਲਓ। ਕਹਿੰਦੇ ਜੋਧ ਸਿੰਘ ਨਵਾਂ ਤਾਂ ਮੈਂ ਹਲੇ ਕੋਈ ਬਣਾਇਆ ਹੀ ਨਹੀਂ, ਮੇਰੇ ਪੁਰਾਣੇ ਨਹੀਂ ਕੰਢੇ ਲੱਗਦੇ ਹਲੇ, ਪੁਰਾਣੇ ਹੀ ਤੁਰੇ ਫਿਰਦੇ ਆ, ਪਤਾ ਨਹੀਂ ਕਿੰਨੇ ਜਨਮ ਲੱਗ ਜਾਂਦੇ, ਮੁੜ ਮੁੜ ਕੇ ਮਹਾਂਪੁਰਖ ਫਿਰ ਆਉਂਦੇ ਆ, ਫਿਰ ਉਹਨੂੰ ਕੰਢੇ ਲਾਉਣ ਦੀ ਕੋਸ਼ਿਸ਼ ਕਰਦੇ ਆ। ਕੋਸ਼ਿਸ਼ ਕਰਿਆ ਕਰੋ, ਤਰੱਕੀ ਕਰਿਆ ਕਰੋ, ਝੂਠ 'ਤੇ ਜੀਭ ਨੂੰ ਬੰਨਿਆ ਕਰੋ, ਕੋਸ਼ਿਸ਼ ਕਰਿਆ ਕਰੋ। ਸੰਤੋਖ ਬਿਰਤੀ ਰੱਖਣੀ ਜੋ ਪਰਮੇਸ਼ਰ ਨੇ ਦੇ ਦਿੱਤਾ। ਇੱਕ ਵਾਰ ਸਾਡੇ ਬਜ਼ੁਰਗਾਂ ਨੇ ਹਰਖੋਵਾਲ ਲੰਗਰ ਵਿੱਚ ਅਚਾਰ ਮੰਗ ਲਿਆ, ਸੰਤ ਮਹਾਰਾਜ ਮੱਥਾ ਟੇਕਣ, ਮੱਥਾ ਟਿਕਾਇਆ ਨਹੀਂ, ਕਹਿੰਦੇ ਨਹੀਂ, ਜੋ ਮਿਲ ਜਾਵੇ ਛਕ ਲਓ, ਜੋ ਗੁਰੂ ਨਾਨਕ ਦੇ ਲੰਗਰ 'ਚ ਹੈ ਛਕ ਲਓ, ਜਿੱਦਾਂ ਦਾ ਵੀ ਹੈ ਛਕ ਲਓ, ਉਹ ਹੈ ਸੰਤੋਖੀ।
अपने घर में जिदा मर्जी हो लंगर च बह के फिर संतोख बिरती धारण करनी जो परमेश्वर ने दिता उसे संतोख रखना लोभ की बिरती है जो संतोखी हो जाइए लोभ आपे निकल जाता जो कोई चंगी चीज़ को अंदर जगह दे दी है तो माड़ी आपे बिस्तरा इकट्ठा करके लै जाती है नाम को अंदर तुम जगह दे दो तो हौमे चले जानी है संतोख नूं अंदर जगह दे दो लोभ चले जाना सच नूं अंदर जगह दे दो झूठ ने चले जाना एक ने बिस्तरा बन लैना विरोधी एक दूए दे बैठे ही है सो सारिआं दा धन्नवाद हुक्मनामा लंबा सी साडे रागी सिंह ताज वो मुंडा दिल्ली नूं गया सी इस करके लेट हो गए ये नौजवान नवें अज मैं पहले दिन लियाया इन्हां दा मैं भी कीर्तन पहले दिन सुनिया ये उत्थे साडे स्थान ते ऐतवार नूं आके हाजरी भरदे हुंदे आ नौजवानों ने कीर्तन बहुत सोहना किया हाले चढ़ती उम्र है जे कि चंगी सेहत लै गए तो चंगी गल है इन्होंने पहली बार दर्शन इत्थे कीते है वाडा सारे का धन्यवाद राम नाम जो करे विचार से तनवंत गनी संसार राम दे नाम की विचार सुननी रब की विचार सुननी गुरबाणी की विचार सुननी औखे होके भी सुन लिया करो साध संगत दवाई कौड़ी होंगी आराम कर दिंदी है बैठना भावें औखा कोशिश करिया करो रब दियां विचारां रब दियां गल्लां सुनन दे नाल मनुख दा जीवन बदल जांदा इस करके सारिआं दा धन्नवाद सारी संगत जिन्ने तुसीं बैठे हो सतगुरु जी कृपा करन वड्डे भाग ने कलयुग दे अंदर इन्ने शरीर इकट्ठे हो जाने बहुत वड्डी गल है कईआं पिंडां तां महापुरशां दीआं बरसियां ते भी इन्ने शरीर नहीं हुंदे एवें थोड़े थोड़े शरीर हुंदे आ ये तां महापुरशां दी बख्शिश है इस स्थान ते उहनां दी कमाई है तो तुसी इन्ने शरीर इकट्ठे हुए हो कोशिश करिया करो एक सहज पाठ हो जाए जिदा भी कोई कर सकता एक सहज पाठ कर ले तो भला होजूगा जीव का भला होजूगा सारे का धन्यवाद वाहिगुरु जी का खालसा वाहिगुरु।